Ironjeet podcast ਦੇ ਵਿੱਚ ਤੁਹਾਡਾ ਸਵਾਗਤ ਆ। ਅੱਜ ਦਾ ਜਿਹੜਾ ਗੈਸਟ ਆ ਮੁੰਡਾ, he's gonna grow and he's gonna grow fast because he's a fighter। ਮੁੰਡੇ ਨੂੰ 20 ਸਾਲ ਦੀ ਏਜ ਦੇ ਵਿੱਚ ਕੈਂਸਰ ਹੋ ਗਿਆ ਸੀਗਾ and after fighting with cancer he decided to help others not with cancer but muscle building and all that, ਕਿਉਂਕਿ ਤੁਹਾਡੀ mental ਤੇ physical health 'ਚ ਤੁਹਾਡੇ mind muscle connection ਦਾ ਬਹੁਤ ਜ਼ਿਆਦਾ ਫਰਕ ਪੈਂਦਾ ਵਾ। ਅੱਜ ਦਾ ਮੇਰਾ ਗੈਸਟ ਆ ਜਿਹੜਾ ਉਹ ਆ Gurjap। Welcome to the podcast ਭਾਜੀ। Thank you very much। ਥੋੜੀ ਜਿਹੀ ਇੰਟਰੋਡਕਸ਼ਨ ਦਿਓ ਕਿ ਤੁਸੀਂ ਕੀ ਕਰਦੇ ਹੋ, ਕੀ ਹੁਣ ਤੱਕ ਤੁਹਾਡੀ ਐਜੂਕੇਸ਼ਨ ਕੀ ਆ? ਹਾਂਜੀ absolutely। ਸੋ ਮੈਂ ਆਪਣਾ ਜਿਮ ਖੋਲ੍ਹਿਆ M3 Lab ਤੇ ਇੱਥੇ ਮੈਂ ਪਰਸਨਲ ਟ੍ਰੇਨਿੰਗ ਕਰਦਾ ਤਾਂ ਵਰਕ ਐਜ਼ ਅ ਰਜਿਸਟਰਡ ਮਸਾਜ ਥੈਰੇਪਿਸਟ। ਤਾਂ ਸਕੂਲਿੰਗ ਵਾਈਜ਼ ਮੈਂ ਆਪਣੀ ਕਿਨੇਸੀਓਲੋਜੀ ਡਿਗਰੀ ਕੀਤੀ, ਉਹਦੇ ਨਾਲ ਪਰਸਨਲ ਟ੍ਰੇਨਿੰਗ ਸਰਟੀਫਿਕੇਸ਼ਨ ਕੀਤਾ ਸੀਗਾ ਆਨਲਾਈਨ, ਐਂਡ ਨਾਲ ਦੀ ਨਾਲ ਮਸਾਜ ਥੈਰੇਪੀ ਸਕੂਲ ਜਾ ਕੇ ਤਾਂ ਐਕੂਪੰਕਚਰ ਸਰਟੀਫਿਕੇਸ਼ਨ ਲਾ ਕੇ ਹੁਣ ਉਹ ਪ੍ਰੈਕਟਿਸ ਕਰਦਾ। ਗੁਰਜੱਪ ਕੋਲ ਆਉਂਦੇ ਹੋਏ ਮੈਨੂੰ ਆਲਮੋਸਟ ਮਹੀਨੇ 2 ਹੋ ਗਿਆ ਜਾਂ ਜ਼ਿਆਦਾ ਹੋ ਗਿਆ ਹੋਣਾ ਟਾਈਮ। ਸੋ ਵਨ ਆਫ ਮਾਈ ਕਲਾਇੰਟ ਜਿਹੜਾ ਕਿ ਗੁਰਜੱਪ ਦੇ ਨਾਲ ਰਿਲੇਟਡ ਹੈਗਾ ਵਾ, ਆਈ ਵਾਸ ਟੈਲਿੰਗ ਹਿਮ ਅਬਾਊਟ ਕਿ ਗੁਰਜੱਪ ਕੋ ਜਾਇਆ ਕਰੋ, ਵਧੀਆ ਵਾ, ਐਂਡ ਹੀ ਟੋਲਡ ਮੀ ਕਿ ਉਹਨੂੰ ਕੈਂਸਰ ਹੋ ਗਿਆ ਸੀਗਾ ਜਦੋਂ 20 ਸਾਲਾਂ ਦਾ ਸੀਗਾ। ਹਾਊ ਡਿਡ ਯੂ ਫਾਈਂਡ ਆਊਟ ਅਬਾਊਟ ਕੈਂਸਰ? So honestly it was very random, unique। It was summer of 2018। ਆਮ ਜੀ ਗੱਲ ਸੀਗੀ, like summer time, school ਤੋਂ ਛੁੱਟੀ ਸੀ, went to a wedding in BC, came back, no problem। ਤਾਂ ਫਿਰ end of July, August ਦੇ ਲਾਗੇ flu ਜਿਹਦਾ allergy seasonal ਹੁੰਦੀਆਂ ਉਦਾਂ ਦੇ symptom ਜਿਹੇ ਆਉਣ ਲੱਗ ਪਏ। So I'm like, what, maybe ਉਹੀ ਹੋਣਾ। ਤੇ ਨਾਲ ਦੀ ਨਾਲ ਉਦੋਂ ਮੈਂ airport 'ਚ ਵੀ job ਸ਼ੁਰੂ ਕੀਤੀ ਸੀਗੀ, ਤਾਂ all of a sudden at that point ਉਹ flu ਜਿਹੜਾ ਸੀਗਾ ਉਹ better ਨਹੀਂ ਹੁੰਦਾ ਸੀ। ਮੈਂ ਕਿਹਾ no, maybe ਫਲੂ ਕਰਕੇ ਰੇਸ਼ਾ ਬਣ ਕੇ ਮੇਬੀ ਫਲੂ ਨਮੋਨੀਆ ਹੋਣ ਲੱਗਿਆ ਹੋਵੇ। ਉਹ ਵੱਧ ਜਾਂਦਾ ਹੁੰਦਾ ਫਲੂ, ਕਈ ਵਾਰੀ ਸੈੱਟ ਨਹੀਂ ਹੁੰਦਾ, ਆਪਾਂ ਨੂੰ ਲੱਗਦਾ ਕਿ ਉਹ ਸਾਈਕਲ ਜਿਹੜਾ 7 ਦਿਨਾਂ ਵਾਲਾ ਉਹ ਲੰਬਾ ਹੋ ਗਿਆ, ਜ਼ਿਆਦਾ ਲੰਬਾ ਹੋ ਗਿਆ। ਮੈਂ ਕਿਹਾ ਚਲ ਠੀਕ ਹੈ, ਵਾਇਰਸ ਹੋ ਗਈ ਹੋਣੀ ਆ, ਰਾਈਟ। ਆਮ ਲਾਈਕ ਦੈਟਸ ਫਾਈਨ। ਪਰ ਨਾਲ ਦੀ ਨਾਲ ਕੰਮ ਵੀ ਕਰਦਾ ਗਿਆ, ਜਿਮ ਵੀ ਜਾਂਦਾ ਸੀਗਾ, no restrictions, not like separate ਕੋਈ special symptom ਨਹੀਂ ਸੀਗੇ, just felt like flu ਹੋਇਆ ਹੋਇਆ, right? Nothing। And at the time ਉਦੋਂ ਤਾਂ ਮੈਨੂੰ ਉਦਾਂ ਹੀ ਸੀਗਾ that ਮੈਂ ਕੰਮ 3 AM to 9 AM ਟ੍ਰੇਨਿੰਗ ਹੁੰਦੀ ਸੀ 에ਅਰਪੋਰਟ ਤੇ। ਮੈਂ ਕਿਹਾ ਉਹਦੇ ਕਰਕੇ ਥੋੜਾ ਟਾਇਰਡ ਹੋਣਾ, ਤੇ ਨਾਲ ਫਿਰ ਮੈਂ ਸੌਕਰ ਦੀ ਟ੍ਰੇਨਿੰਗ ਵੀ ਕਰਦਾ ਸੀਗਾ। So a lot of different things which ਕੰਮ ਸੀਗਾ। You're physically active, very active, almost। ਬੰਦੇ ਨੂੰ ਏਦਾਂ ਜਦੋਂ physically active ਹੁੰਦਾ ਕਦੇ ਨਹੀਂ ਹੁੰਦਾ ਕਿ ਮੈਨੂੰ ਆਹ ਚੀਜ਼ ਹੋ ਸਕਦੀ ਹੈ। Exactly, right? I was just like, okay, ਉਦਾਂ ਹੀ ਮਾੜਾ ਜਿਹਾ ਕੋਈ ਨਾ it'll pass। and ਇੱਦਾਂ ਹੋਇਆ that a month passed by, didn't get better। allergy medication ਵੀ try ਕੀਤੀ, went to the doctor, she said ਉਹਨੇ antibiotic ਦਿੱਤਾ। ਤਾਂ by then ਉਦੋਂ 3rd year university ਦਾ ਵੀ ਸ਼ੁਰੂ ਹੋ ਗਿਆ ਸੀਗਾ। and so ਸਕੂਲ ਦੇ ਵਿੱਚ ਸੀਗਾ, and it got to a point where ਹੁਣ ਜਦ ਆਪਾਂ ਦੋਨੇ ਗੱਲ ਕਰਦੇ ਹਾਂ, ਹਰੇਕ ਅੱਖਰ ਬੋਲ ਕਹਿ ਕੇ ਵੀ ਖੰਘ ਆਉਣ ਲੱਗ ਪੈਂਦੀ ਸੀ, ਸਾਹ ਨਹੀਂ ਆਉਂਦਾ ਸੀ ਚੱਜ ਨਾਲ। ਜਦੋਂ ਵੀ ਗੱਲ ਕਰਦੇ ਸੀ ਖਾਰਸ਼ ਦੇ ਨਾਲ ਖੰਘ ਆਉਣ ਲੱਗ ਜਾਂਦੀ ਹੈ, ਰਾਈਟ? ਅੜਦਾ ਸੀ ਕੁਛ, ਪਰ ਕੋਈ ਹੋਰ ਸਿੰਪਟਮ ਨਹੀਂ ਸੀ। ਤਾਂ ਮੈਂ ਕਿਹਾ no, this is not normal। 1 week ਦਾ ਕੋਰਸ ਐਂਟੀਬਾਇਓਟਿਕ ਖਾਧੀ, ਉਹਨਾਂ ਜਿੱਦਾਂ ਰੇਸ਼ਾ ਜੀ ਉਹਦਾ ਫਰਕ ਪੈ ਗਿਆ, ਪਰ ਖੰਘ ਜਿੱਦਾਂ ਕਨਵਰਸੇਸ਼ਨ ਉਹ ਨਹੀਂ ਹੁੰਦੀ। ਤਾਂ ਮੈਨੂੰ ਹੁਣ ਕਲਾਸ 'ਚ ਬੈਠੇ ਨੂੰ ਵੀ ਲੱਗਦਾ ਸੀ, ਮੈਂ ਕਲਾਸ 'ਚ ਬੈਠਾ ਪ੍ਰੋਫੈਸਰ ਲੈਕਚਰ ਦਿੰਦਾ ਤਾਂ ਮੈਂ ਖੰਘੀ ਜਾਂਦਾ। ਇਟਸ ਅਨੋਇੰਗ, ਰਾਈਟ? ਐਂਡ ਕਈ ਵਾਰੀ ਹੋ ਵੀ ਜਾਂਦੀ ਹੈ ਖੰਘ, ਲਾਈਕ ਜਦੋਂ ਬੰਦਾ ਸੋਚਦਾ ਨਹੀਂ ਹੈਗਾ, ਯੂ ਆਰ ਸਟਿਲ ਇਨ ਯੂਰ ਕਨਵਰਸੇਸ਼ਨ, ਬਟ ਉਹ ਟਾਈਮਾਂ ਦੇ ਵਿੱਚ ਤੁਸੀਂ ਆਪਣਾ ਬਲੱਡ ਵਰਕ ਨਾਰਮਲੀ ਕਰਵਾਉਂਦੇ ਹੁੰਦੇ ਸੀਗੇ? not so much। yearly ਜੇ ਕਿਤੇ ਲੱਗਿਆ ਹੋਵੇ ਜਾਂ ਪੇਰੈਂਟਸ ਨੇ ਕਹਿਤਾ ਜਾ ਹੁਣ ਡਾਕਟਰ ਦੇ ਚੈੱਕ ਕਰਾਇਆ, ਉਦਾਂ ਹੀ young, 20 years old, I didn't care। Okay, ਤੁਸੀਂ ਲੈਕਚਰ ਦੇ ਵਿੱਚ ਸੀਗਾ। So going back to the lecture though, but lecture ਦੇ ਵਿੱਚ, so I would just be like, okay, I don't know why I'm coughing। ਸਾਰੇ ਜਾਣੇ ਮੇਰੇ friend ਵੀ ਕਹਿੰਦੇ ਤੂੰ ਕਿਉਂ ਰੌਲਾ ਪਾਈ ਜਾਂਦਾ? It's annoying, so ਮੈਂ ਕਿਹਾ honestly I don't know, because no gym ਚ ਵੀ no issues with strength still going up, and I'm like, okay, you know what, I'm going to go back to the doctor after the antibiotics। and then that day when I went, I remember I was like, okay, I'm just going to go check up, maybe only a core antibiotic de dui, x-ray kara logi, we'll see। and she listened to my breathing, she's like, it's still not better। Like, then she's like, no, let's go do an emergency x-ray। Went to a walk-in clinic, did my x-ray, and I remember when I was standing there, as soon as like I did my x-ray, the x-ray tech was like, are you feeling okay? I was like, yeah, I'm fine, I just a little cough।
And she's like, okay. She's like, I'm going to be sending an urgent report back to your doctor. I'm like, why? What happened? She's like, I can't really tell you. And then with that time, I saw a little glimpse on the machine where I was able to see the image. And I saw the entire left side of the chest was all white. As you're talking about it, I'm feeling a little bit lightheaded because I've been through the same thing. I had typhoid for like 1 year. Yeah. And I know that feeling because ਕਈ ਵਾਰੀ ਜਦੋਂ ਤੁਹਾਨੂੰ ਚੀਜ਼ ਦਾ ਨਹੀਂ ਪਤਾ ਹੁੰਦਾ ਤੁਸੀਂ ਉਹ ਫੀਲ ਨਹੀਂ ਕਰਦੇ ਜਦੋਂ ਤੁਹਾਨੂੰ ਪਤਾ ਲੱਗਦਾ ਜਿਵੇਂ ਕੋਵਿਡ ਹੋਇਆ ਸੀਗਾ ਮੈਨੂੰ ਰਾਈਟ ਪਹਿਲਾ ਦਿਨ ਬਹੁਤ ਖਰਾਬ ਰਿਹਾ ਬਹੁਤ ਜ਼ਿਆਦਾ ਖੰਘ ਹੋਏ ਉਹ ਮੈਂ ਕਿਹਾ ਫਲੂ ਹੋਇਆ ਕੁਛ ਨਹੀਂ the third day I was fine and the fourth day I went to get checkup ਤੇ ਉਹਨਾਂ ਨੇ ਕਿਹਾ ਕਿ ਤੈਨੂੰ ਕੋਵਿਡ ਆ so fifth day I'm okay you're already better I'm okay so ਪੰਜਵੇਂ ਦਿਨ ਮੈਨੂੰ ਕਾਲ ਆਉਂਦੀ ਆ ਉਹ ਜਿਹੜੇ ਡਾਕਟਰ ਜੀ ਹੁੰਦੇ ਆ ਕਹਿੰਦੇ only time you leave the house ਜਦੋਂ ਕਿ ਤੁਹਾਨੂੰ ਸਾਹ ਨਹੀਂ ਆਉਂਦਾ ਮੈਂ ਕਿਹਾ ਮੈਂ ਕਿਉਂ ਜਾਣ ਕੇ ਘਰ ਛੱਡ ਕੇ ਜਾਣਾ ਨਾ ਕਹਿੰਦੇ ਨਹੀਂ ਚਾਂਸਸ ਆ ਕਿ ਤੈਨੂੰ ਸਾਹ ਆਉਣਾ ਬੰਦ ਹੋ ਸਕਦਾ ਰਾਈਟ ਐਟ ਦਾ ਮੂਮੈਂਟ ਆ ਤਾਂ ਮੈਨੂੰ ਇਦਾਂ ਲੱਗਾ ਮੇਰਾ ਸਾਹ ਆਉਣਾ ਬੰਦ ਹੋ ਗਿਆ ਰਾਈਟ ਸੋ ਜਿੰਨਾ ਚਿਰ ਤੁਹਾਨੂੰ ਬਿਮਾਰੀ ਦਾ ਪਤਾ ਨਹੀਂ ਹੁੰਦਾ ਮਾਈਂਡ ਨੂੰ ਨਹੀਂ ਪਤਾ ਹੈਗਾ ਮਾਈਂਡ ਤਾਂ ਕਹਿੰਦਾ ਨੋਰਮਲ ਜੀ ਚੀਜ਼ ਆ ਸੋ ਇੱਥੇ ਇੱਕ ਮਾਈਂਡ ਦੇ ਵੀ ਬਹੁਤ ਜਿੰਨਾ ਚਿਰ ਤੁਹਾਡਾ ਮਾਈਂਡ ਸਟਰੋਂਗ ਹੁੰਦਾ ਨਾ ਚੀਜ਼ਾਂ ਨਹੀਂ ਪਤਾ ਹੁੰਦੀਆਂ ਡਰ ਦਿਮਾਗ 'ਚ ਉਦੋਂ ਵੜਦਾ ਜਦੋਂ ਤੁਸੀਂ ਡਰ ਦਿਮਾਗ 'ਚ ਪਾਉਂਦੇ ਹੋ ਲਾਈਕ ਅ ਨਿਊ ਬੋਰਨ ਬੇਬੀ ਰਾਈਟ ਉਹ ਕੋਈ ਡਰ ਨਹੀਂ ਹੁਣ ਮੇਰੀ ਡਾਟਰ ਆ ਉਹਨੂੰ ਕੋਈ ਡਰ ਨਹੀਂ ਹੈਗਾ ਜਿੱਥੇ ਮਰਜੀ ਯੂ ਨੋ ਉਹਨੂੰ ਜਦੋਂ ਤੁਸੀਂ ਕੰਡੀਸ਼ਨ ਕਰਦੇ ਹੋ ਟਾਈਮ ਟੂ ਟਾਈਮ ਕਿ ਭਾਈ ਆਹ ਚੀਜ਼ ਆ ਜੇ ਤੈਨੂੰ ਕੈਂਸਰ ਦੀ ਨੌਲੇਜ ਨਾ ਹੁੰਦੀ ਆਈ ਡੋਨਟ ਥਿੰਕ ਤੈਨੂੰ ਕੈਂਸਰ ਦਾ ਡਰ ਲੱਗਣਾ ਸੀਗਾ ਇਟਸ ਜਸਟ ਦੈਟ ਵੀ ਨੋ ਅਬਾਊਟ ਕੈਂਸਰ ਮੂਵੀ 'ਚ ਵੀ ਦੇਖਦੇ ਨੇ ਕਿੰਨਾ ਛੇਤੀ ਬੰਦਾ ਡਿਟੀਰੀਏਟ ਹੋ ਜਾਂਦਾ ਇਟਸ ਜਸਟ ਲਾਈਕ ਓ ਮਾਈ ਗॉड ਐਨੀ ਟਾਈਮ ਆਈ ਥਿੰਕ ਅਬਾਊਟ ਕੈਂਸਰ ਮੇਰੇ ਦਿਮਾਗ 'ਚ ਚੀਜ਼ ਆਉਂਦੀ ਹੈ ਕਿ ਬੰਦਾ ਜਿਹਦੇ ਵਾਲ ਨਹੀਂ ਹੈਗੇ ਸਿਰ ਤੇ ਬਿਕਾਜ਼ ਆਫ ਦਾ ਕੀਮੋਥੈਰੇਪੀ ਐਂਡ ਆਲ ਦੈਟ ਰਾਈਟ ਮਾਈ ਗ੍ਰੈਂਡਪਾ ਹੈਡ ਕੈਂਸਰ so you've seen it firsthand so no, I didn't see it. He was in India. I was here. I didn't get a chance to meet him. That's my emotional side. Not going there. But no, back to your story. Yeah. But yeah, no. So literally, like I remember seeing that at that moment, and I'm like, okay, something's not right. But even then, in my head, I remember I had a math assignment due the next day. I'm like, no, I don't really care. I don't have time for this. I have to do my schoolwork because that's so important. I'm like, I got to work out after this. Like, so your mindset right away changed because like, somebody put the seed in cancer. Yeah. Right. And no, even at that point, it wasn't even cancer. At that point, it was like, okay, something's wrong. I was like, okay. So then, same day, the doctor called me back because by 6 o'clock, she called me and she's like, you know what? I need you to go to emergency. So that day, I went to the emergency at Etobicoke Hospital. I waited there for almost 7-8 hours. 78 hours? No, 7 to 8. 7 to 8. Okay, 78 that's too much. तो उत्थे भी like no बैठे waiting room and I was like okay I don't know why I'm here I feel perfectly fine मैंने कोई problem नहीं like I'm healthy I eat properly I work out I've been athletic my entire life पता नहीं why I'm here and then उस रात went to the there they did a CT scan CT scan ਨਾਲ इदां होया they did the CT scan and put us in the waiting room and I waited and then by then ਮੇਰੇ ਆਪ ਹੀ ਮਨ 'ਚ ਗੱਲ ਆਉਣ ਲੱਗ ਪਈ no something is wrong like everything ਹੁਣ ਪਹਿਲਾਂ ਮੈਂ ਸੀਗਾ just a few hours ago I'm like everything's fine environment ਬਹੁਤ ਇਫੈਕਟ ਕਰਦਾ ਇਹਨਾਂ ਚੀਜ਼ਾਂ ਜਦੋਂ ਇੱਕ ਜੇ ਨਾਰਮਲ ਹੈਲਥੀ ਬੰਦੇ ਨੂੰ ਵੀ ਆਪਾਂ ਹਸਪੀਟਲ ਜਾ ਕੇ ਬਿਠਾ ਦਈਏ ਨਾ ਜਸਟ ਉਹਨੂੰ ਕਹਿਣ ਹੀ ਲੱਗ ਜਾਈਏ ਤੈਨੂੰ ਆਹ ਤੁਹਾਡਾ ਬ੍ਰੇਨ ਸਿਗਨਲ ਭੇਜਣ ਲੱਗ ਜਾਂਦਾ ਕਿ ਬਾਈ ਤੂੰ ਆਹ ਚੀਜ਼ 'ਚ ਜਾ ਰਿਹਾ ਵਾ something is wrong and top of that you had it Exactly. Right. And it was sitting in my chest. And I had no idea. But then when something's wrong. Everything that's happened in today, 2 months, I'm not feeling well. It's like okay, something's happening. And then I think it was like 2 a.m. in the morning. And my mummy not gay sige because she's like no whatever it is I'm going to come with you. मैं तो क्या कोई ना मैं 2 मिनट का रहना. You were above 18 कल्ला जा सकता. जा सकता गड्डी चला के but she's like no something might be wrong let's go. This is the good thing about these parents. They always step in ਨਾਲ ਜਾਣਾ right ਇਦਾਂ ਨਹੀਂ ਕਿ कोई ना चल जा like whatever figure it out. The support system was there. And then when I was there I remember I went in and we talked to the main doctor the emergency doctor that night and he's like he told me straight up he's like you have a tumor the size of a water bottle in your chest like literally this water bottle in my chest and I was like okay what does that mean and he's like it could be 3 things one was a thymoma which is just a benign tumor I'm like okay and the other one was a germ cell tumor which once again was a benign and the third one was like he's like it's a lymphoma tumor. Do you know the difference between 3 of them? So one is just
the two of them are benign tumors, non-cancerous. They're just random abnormal growth. Okay. And then the third one was a lymphoma, and that one is cancerous. Okay. And he's like, the chances of that are very unlikely, but we can't rule anything out. We're gonna have to do a biopsy. I'm like, okay. Once again, sent us back, and they're like, okay, we're gonna let you guys know. Biopsy ਕੀ ਹੁੰਦੀ ਹੈ? Biopsy ਤਾਂ ਉਹ ਬੇਸਿਕਲੀ ਜਾਂਦੇ ਆ ਟਿਸ਼ੂ ਦੇ ਵਿੱਚ ਜਾ ਕੇ ਉਹ ਜਿਹੜੇ ਟਿਊਮਰ ਦੇ ਸੈੱਲ ਦਾ ਉਹਨੂੰ ਨੀਡਲ ਦੇ ਨਾਲ ਕੱਢ ਕੇ ਉਹਨੂੰ ਫਿਰ ਟੈਸਟ ਕਰ ਦਿੰਦੇ They put the tube in you? Yeah, so like they literally poked a hole. I was awake, no anesthesia, nothing. ਸਿੱਧੀ ਲਾਈ ਸਾਹ ਇੱਕਦਮ ਉਹਦਾ ਹੋ ਗਿਆ. And literally it was 30 seconds. They took a few pieces out of the tumor. ਉਹਨੇ ਟੈਸਟ ਕੀਤਾ ਤੇ I think ਤੇਰੇ ਕੁਛ ਸੁਣ ਨਹੀਂ ਕੀਤਾ ਉਹਨਾਂ ਨੇ ਸਿੱਧਾ ਟਿਊਬ ਪਾ ਦੀ ਥੋੜਾ ਜਿਹਾ ਕੀਤਾ ਇੱਕ ਮਾੜੇ ਉੱਤੇ ਲਾਇਆ ਕਹਿੰਦੇ ਮਾੜੇ ਜਿਹਾ ਪਿੰਚ ਫੀਲ ਹੋਣਾ ਡਾਕਟਰ ਵੀ ਇਦਾਂ ਦਾ ਸ਼ੌਂਕੀ ਜਿਹਾ ਸੀਗਾ ਹੁੰਦੀ ਹੈ ਟਿਊਬ ਉਹ ਜਾਨੀ ਛੋਟੀ ਹੁੰਦੀ ਹੈ ਨੋ 18 ਗੇਜ ਦੀ ਸੀਗੀ ਉਹ ਸਿੱਧੀ ਛਾਤੀ 'ਚ ਮਾੜੀ ਬੇਸਿਕਲੀ ਓਕੇ ਐਂਡ ਉਹ ਗਾਈਡਡ ਹੁੰਦੀ ਹੈ ਉਹ ਐਕਸਰੇ ਸਾਰਾ ਕੁਝ ਨਾਲ ਸੀ ਉਹਨੇ ਮਾੜਾ ਜਿਹਾ ਲੋਕਲ ਐਨਸਥੀਸੀਆ ਲਾਤਾ ਕਹਿੰਦਾ ਪਲੀਜ਼ ਹੋਲਡ ਨਾ ਯੂ ਸ਼ੁਡਨਟ ਫੀਲ ਐਨੀਥਿੰਗ ਓਕੇ ਜੋ ਨੇ ਇੱਕਦਮ ਇੱਕ ਦੀ ਲਾਈ ਰਾਈਟ ਵੇ I was like that's sharp. So ਫਿਰ ਉਹ ਨਰਸ ਨੂੰ same pain I feel when you do acupuncture when I jump exactly ਹੁਣ ਤੁਹਾਨੂੰ ਮੈਂ ਕਹਿੰਦਾ okay take a deep breath and then I tap it in same but a little bit bigger and deep and ਉਹਨੇ ਫਿਰ ਨਰਸ ਨੂੰ ਕਹਤਾ ਇਹ ਫੈਂਟਨੋਲ ਲਾ ਦੇ ਥੋੜਾ ਜਿਹਾ yeah I didn't feel it didn't make a difference ਦੋਨੋਂ ਜਿੰਨ ਤੱਕ ਫਿਨਿਸ਼ ਹੋਇਆ ਬਾਹਰ ਨਿਕਲੇ ਉਦੋਂ ਫਿਰ 30 ਸੈਕਿੰਡ ਲਈ ਨੀਂਦ ਆਈ ਸੀ didn't do anything it was like it was unnecessary but ਉਹ biopsy ਤੋਂ ਬਾਅਦ almost 2 weeks ਲੱਗ ਗਏ ਸੀਗੇ where they had to test it and finalize everything. And in the meantime, I was just going to school, waiting, living my life normal. So you went back to school the same day? The next day. Next day. Because I was like, I have work to do. Okay. I was like, I can't do this, right? And मैं ਉੱਥੇ ਉਹਦਾ hospital ਰਾਤ ਵੀ ਬਹਿ ਕੇ the professor ਨੂੰ ਕਹਤਾ like ਮੇਰਾ assignment ਨਹੀਂ ਹੋਣੀ like emergency ਸੀਗੀ I'll get it done within the next week. Yeah. ਮੈਂ finish ਕਰਤਾ everything back to normal. School they only puffer data, so I was taking a puffer, and they gave me a medication called prednisone, and they said just take this in the meantime because when I was started getting worse, like pounding headaches and the blood pressure भी बढ़ता सीगा, and I didn't know anything, right? And then so जो result सारे आए, वो दिन मैं class से जाने बैठा सीगा, it was 2:50 सीगा शाम दे, and वो 45 मिनट ਦੀ class ਸੀ, ਤਿੰਨ ਮੇਰੇ friend ਇਦਾਂ ਤੁਸੀਂ ਬੈਠੇ ਤਾਂ ਅਸੀਂ ਇਕੱਠੇ ਬੈਠੇ ਸੀਗੇ, ਜਾਣ ਲੱਗੇ ਸੀ. ਮੈਨੂੰ ਚੇਤਾ ਉਸ ਦਿਨ ਜਦੋਂ ਮੈਂ ਸਕੂਲ ਦੇ ਵੀ ਜਦ ਤੁਰ ਕੇ ਜਾਂਦਾ ਸੀਗਾ ਪਾਰਕਿੰਗ ਲਾਟ ਤੋਂ ਫਿਰ ਵੀ ਸਾਹ ਚੜਦਾ I felt terrible energy ਨਹੀਂ ਸੀਗੀ because only ਤੱਕ progress ਹੋ ਗਿਆ ਤਾਂ ਉਦਾਂ ਵੀ I think mentally I started getting weaker because ਹੁਣ ਮੈਨੂੰ ਪਤਾ something wrong and I started not giving up but I started caving in. This whole story ਜਿਹੜੀ ਮੈਂ ਹਜੇ ਤੱਕ ਸੁਣੀ ਆ I'm just learning a lot about brain. Right? ਕਿ ਜਿੰਨਾ ਚ ਤੁਹਾਨੂੰ ਬ੍ਰੇਨ ਨੂੰ ਆਪਾਂ ਕੋਈ ਸਿਗਨਲ ਨਹੀਂ ਦਿੰਦੇ ਹੈਗੇ ਵੀਕ ਦਾ ਸਟਰੋਂਗ ਦਾ ਉਹਦਾ ਤੁਹਾਡੀ ਬਾਡੀ ਉਦਾਂ ਹੀ ਰਿਐਕਟ ਕਰਦੀ ਹੈ ਜਿੰਨਾ ਚ ਤੁਸੀਂ ਸਟਰੋਂਗ ਕਹੀ ਜਾਂਦੇ ਹੋ ਕਈ ਲੋਕ ਲਾਈਕ ਆਈ ਨੋ ਸਮ ਪੀਪਲ ਹੂ ਫਾਈਟ ਥਰੂ really major diseases right but ਉਹਨਾਂ ਦਾ ਲਾਸਟ ਦਿਨ ਤੱਕ ਉਹਨਾਂ ਨੇ ਕਦੇ ਐਕਸੈਪਟ ਨਹੀਂ ਕੀਤੀ ਉਹ ਚੀਜ਼ ਕਿ ਸਾਡੇ ਨਾਲ ਹੋ ਰਹੀ ਆ ਐਂਡ ਦੇ ਲਿਵਡ fine. I have family members right ਜਿਹੜੇ ਹੁਣ ਨਹੀਂ ਹੈਗੇ they've been through the same thing ਉਹਨਾਂ ਨੂੰ ਜੇ ਪਤਾ ਵੀ ਸੀਗਾ ਕਿ ਉਹਨਾਂ ਨੂੰ ਆ ਚੀਜ਼ ਹੈਗੀ ਆ ਉਹਨਾਂ ਨੇ ਕਦੇ ਐਕਸੈਪਟ ਹੀ ਨਹੀਂ ਕੀਤੀ ਹੋ ਨਹੀਂ ਸਕਦੀ ਰਾਈਟ ਮੈਨੂੰ ਕਿੱਦਾਂ ਹੋਊ ਨਾ ਸਾਡੇ ਡੱਬਲ ਚ ਕਿਸੇ ਨੂੰ ਨਾ ਕੁਝ ਹੋਰ ਲਾਈਕ ਸੋ ਮਾਈਂਡਸੈਟ ਮੈਂ ਇਦਾਂ ਨਹੀਂ ਕਹਿ ਰਿਹਾ ਕਿ ਤੁਹਾਨੂੰ ਕੋਈ ਬਿਮਾਰੀ ਆ ਤੁਸੀਂ ਮੰਨੋ ਨਾ there are people ਮਾਈਂਡਸੈਟ ਜਿਹੜਾ ਸਪੈਸ਼ਲੀ ਆਪਣੇ ਸਿੰਘਾਂ ਚ ਵੀ ਮਾਈਂਡਸੈਟ ਜਿਹੜੇ ਛੋਲੇ ਖਾ ਕੇ ਵੀ ਲੜਦੇ ਰਹੇ ਮੇਨ ਉਹ ਮਾਈਂਡਸੈਟ ਹੀ ਆ ਆਪਣੀ exactly the mentality right so I feel like ਉਹ ਤੁਹਾਡੇ ਚ ਵੀ ਕਿਤੇ ਨਾ ਕਿਤੇ ਉਹ ਬੀਜ ਛੋਟਾ ਜਿਹਾ ਸੀਗਾ because as you said ਤੁਹਾਨੂੰ ਕੈਂਸਰ ਸੀ ਤੁਸੀਂ ਟ੍ਰੀਟਮੈਂਟ ਕਰਕੇ ਆਏ but you are more worried about your assignment the next day right ਮੈਂ the test ਹੀ ਹੋਇਆ ਮੈਂ ਕਿਹਾ I don't care about the test ਜੋ ਆਪਾਂ ਬੈਠੇ I'm like ਮੇਰਾ more important ਕੰਮ ਹੈਗਾ ਜਿਮ ਜਾਣਾ study finish ਕਰਨੀ working towards the future ਪਰ ਫਿਰ ਉਦੋਂ ਜਦੋਂ ਬੈਠੇ ਸੀਗੇ ਫੋਨ ਕਾਲ ਆਈ ਮੈਂ ਡਾਕਟਰ ਨੂੰ ਪੁੱਛਿਆ hey doctor what's the news ਡਾਕਟਰ ਕਹਿੰਦਾ you know like bad news ਕਹਿੰਦਾ ਤੈਨੂੰ out of the 3 worst case scenario ਹੋਇਆ ਤੈਨੂੰ lymphoma ਹੋਇਆ you have cancer and at that moment I'm just sitting there like okay now what ਹੁਣ ਅੱਗੇ ਕੀ like okay ਤੂੰ ਹੁਣ ਦੱਸ ਦੇ ਦੀ news but ਹੁਣ ਗਾਂ ਕੀ ਆ tell me what I have to do so I can get better I'm like I don't care what I have my biggest is how am I going to get past this and go back on my life like life track and then what I did ਉਦੋਂ ਜਦੋਂ ਪਤਾ ਲੱਗਿਆ ਫਰੈਂਡਾਂ ਨੂੰ ਦੱਸਿਆ ਉਹਨਾਂ ਦੇ ਤਾਂ ਸਾਰੇ ਦੇ ਮੂੰਹ ਉੱਡ ਗਏ ਸੀ ਉਹਨਾਂ ਸਰਪ੍ਰਾਈਜ਼ ਸੀਗੇ they're like oh how did that happen I'm like I don't know it's reality and ਉਸ ਤੋਂ ਬਾਅਦ ਫਿਰ ਆਪਾਂ ਜੋ ਕਲਾਸ 'ਚ ਬੈਠਾ ਮੈਸੇਜ ਕੀਤਾ ਸਾਰਿਆਂ ਨੂੰ people picked me up went home told everybody very emotional time for the family it is very big. I can
ਇੱਥੇ ਜਵਾਕ ਇਹ ਕਹਿ ਲਓ ਹਫਤਾ ਠੀਕ ਨਾ ਹੁੰਦਾ ਵੀ ਜ਼ੁਕਾਮ ਤੋਂ ਸਾਰੇ ਹੀ ਲੱਗ ਜਾਂਦੇ ਆ ਕਿ ਲਾਈਕ I can relate, right? ਹਾਂ ਜੇ ਯਾਨੀ ਕਿ 2 ਦਿਨ ਤੁਸੀਂ ਕੰਮ ਮਿਸ ਕਰ ਲਿਆ ਸਿਕਨੈਸ ਕਰਕੇ ਠੀਕ ਨਹੀਂ ਹੋਇਆ ਆਹ ਦੇ ਕੇ ਦੇਖ ਲਓ ਆਹ ਦੇ ਕੇ ਦੇਖ ਲਓ and cancer like depending on how your family is ਕਈ ਤਾਂ I can imagine as you are telling me the story people are crying like especially ladies even men like depending on like how big is your family right? Everybody and the thing was everybody came in that day like my taya chacha everybody came no family history. No, nothing. Yeah. And even so I did a genetic test once. I went through everything. They said just autoimmune, you just got unlucky. I'm like, okay, chalda theek hai. So this happens like ਇਦਾਂ ਨਹੀਂ ਹੁੰਦਾ ਕਿ ਜੇ genetic ਚ ਚੱਲਦਾ ਹੋਵੇ ਤਾਂ ਹੀ ਤੁਹਾਨੂੰ ਅੱਗੇ ਪਾਸ ਹੋਣ ਹੁੰਦੀ ਹੈ Exactly. ਕਿਸੇ ਨੂੰ ਵੀ ਹੋ ਸਕਦਾ anything randomly, right? Yeah. And then so like everything it was emotional and the biggest thing to me ਜਦੋਂ ਮੈਨੂੰ ਪਤਾ ਲੱਗਿਆ ਸੀ ਹੁਣ ਮੈਂ ਬਾਕੀਆਂ ਨੂੰ ਕਿੱਦਾਂ ਦੱਸਣਾ ਤਾਂ I'm like ਮੈਂ ਤਾਂ ਜਿੱਦਾਂ ਹੈਗਾ ਮੈਂ ਸਹਿ ਲੂੰਗਾ I'll be fine. Yeah. I know I can go to treatments. I'll be a soldier. I'll figure it out. Because family the older ਹੁੰਦੇ ਆ than younger, everyone, right? And they start imagining stuff. Exactly. Because they relate with certain stories. Exactly. X, Y, Z ਨੂੰ ਹੋਇਆ ਸੀਗਾ. What happened after? Yeah. Right? Or maybe they start relating to movies. Yeah. Right. You see how fast somebody deteriorates. Yeah. ਹੁਣ ਇੱਕਦਮ ਜਦੋਂ ਤੁਸੀਂ ਮੂਵੀ ਚ ਦੇਖੋ ਬੰਦੇ ਨੂੰ ਕਈ ਦੇਖਦੇ ਆ cancer the diagnosis and a couple months later they were gone. Right, so that's my biggest thought was like okay hun main kar ja ke dasna how are they going to react, how are they going to handle the stress. That worried me more than me worrying about how I had to go through chemotherapy and radiation. I didn't care about that. I'm like, you know what, it was tough but mentally I'm like the best thing I could do is keep my head up and work through it because the worst thing I could do is give up because if I give up karta phir kar dena bhi na give up karna auna bhi man chhad dena and there if something happens to them that's going to be even harder for me. So being strong for them and that was very big. And throughout all of it like my mom and dad like both of them like even remember when I told my mom when I first told her she was emotional, she cried but within like 5 minutes she was like no okay what's next even she toughened herself up because you know this is a really strong thing. Crying bande ਆਪਾਂ ਰੋਂਦੇ ਨਹੀਂ ਹੈਗੇ and we get weaker. Recently I started crying a lot after you're getting a little emotional after my daughter right ਜਦੋਂ ਜਾਤੀ ਉਹ ਹੋਈ ਆ I cry and I feel so relieved. It releases cortisol. Right. ਲੇਡੀਜ਼ ਦਾ ਮੈਨੂੰ ਬਹੁਤ ਸਟਰੋਂਗ ਪੁਆਇੰਟ ਲੱਗਦਾ ਜਦੋਂ ਵੀ ਕੋਈ ਚੀਜ਼ ਹੁੰਦੀ ਹੈ ਨਾ ਉਹ ਰੋ ਲੈਂਦੀਆਂ ਨੇ ਰਾਈਟ ਆਪਾਂ ਬੰਦਾ ਕਿੱਦਾਂ ਰੋਲੂਗਾ ਇਦਾਂ ਨਹੀਂ ਹੁੰਦਾ I cry now and I feel so good afterwards. No, and the big thing right when the cortisol level up and drop on that and you think clearly right and it once again comes back to the mindset. I personally myself, I remember when I was in class, I held my tears that day when I found out. But as soon as I left school, I remember my cousin and brother-in-law picked me up. One of the gaddi ਜਦੋਂ ਬੈਠਾ I cried for maybe 2 minutes because I didn't know how to tell them because I was ashamed. I felt almost like hey ਮੈਨੂੰ ਕਿੱਦਾਂ ਹੋ ਗਿਆ ਯਾਨੀ ਕਿ ਮੈਂ ਕੁਝ you know like ਮੈਂ ਨਾ ਕੁਝ ਸਹੀ ਕਰਦਾ and it still happened. And that was you were physically fit, you were working out, you were dieting. It's not that you were taking drugs or maybe daru bahut peen. Nothing. You used to drink? I did but like I don't drink. I wasn't drinking often. I was 20 years old. Kite je party chale ge mare ja like 2-3 lale but nothing like I'm drinking on a regular basis. In a month maybe I drink once. Oh ta bhang bani legal hoyi honi. Oh no exactly. Well we kitchen right? None of that stuff right? Everything clean and it was like okay like why? So but then I remember that day I left and I'm like I remember I went to the Gurdwara. I told my cousins and I'm like I'm going to go toilet. Once I go there, matha take and I'm like, I asked Baba Ji, I'm like, no, it's simply thing, like whatever it is, just give me the power to push through. That's like, the best thing to ask for. I was posting a story yesterday about how ਆਪਾਂ ਅਰਦਾਸ ਕਰਦੇ ਹਾਂ right ਪਰ ਅਰਦਾਸ 'ਚ ਵਿਸ਼ਵਾਸ ਨਹੀਂ ਰੱਖਦੇ. Exactly, we lose faith in it. Right. ਜਦੋਂ ਤੁਸੀਂ ਬਾਬਾ ਜੀ ਨੂੰ ਮੰਨ ਕੇ ਅਰਦਾਸ ਕਰਦੇ ਹੋ right ਪਰ ਮਟੀਰੀਅਲਿਸਟਿਕ ਚੀਜ਼ਾਂ ਨਹੀਂ ਮੰਗਦੇ. Exactly. You just ask ਬਾਬਾ ਜੀ ਸੁੱਖ ਸ਼ਾਂਤੀ ਰੱਖਿਓ. ਚੜ੍ਹਦੀ ਕਲਾ 'ਚ ਰੱਖਿਓ. Simple. ਬਾਬੇ ਨੂੰ ਪਤਾ ਕਿ ਤੁਹਾਨੂੰ ਕਿੱਦਾਂ ਚੜ੍ਹਦੀ ਕਲਾ 'ਚ ਰੱਖਣਾ. Exactly. Right. You just don't tell him give me Tim Horton coffee. No, I don't. Right. He's not going to do that. He knows ਕਿ ਤੈਨੂੰ ਐਨਰਜੀ ਚਾਹੀਦੀ ਆ ਉਹ ਮੈਂ ਤੈਨੂੰ ਚੱਟੇ ਮਾਰਟਨ ਦੀ ਕਾਫੀ 'ਚ ਦੇਵਾਂ ਭਾਵੇਂ ਰੈਡ ਬੁੱਲ 'ਚ ਦੇਵਾਂ even food 'ਚ ਦੇਵਾਂ right. The thing is energy. The thing is ਸੁੱਖ ਸ਼ਾਂਤੀ ਚੜ੍ਹਦੀ ਕਲਾ. ਸੋ ਅਰਦਾਸ ਜਦੋਂ ਕਰਦੇ ਹਾਂ ਤਾਂ ਆਪਾਂ ਉਹ 'ਚ ਬਲੀਵ ਰੱਖਦੇ ਹਾਂ ਨਾ. I personally believe in that ਕਿ ਉਹ ਸੁਣੀ ਜਾਂਦੀ ਆ 100% right. Any energy ਤੁਸੀਂ ਜਿਹੜੀ ਬਾਹਰ ਦਿੰਦੇ ਆ
you're putting something into the world, it comes back or it's heard. And it makes its time and it will eventually find you. Yes. Right? Yes. Here, right? Jo main udaas kiti, I'm like, no, I don't need to be like, okay, mainu theek kar do. I'm like, okay, I know what I have to do to get better, but mainu tusi shakti de do, give me the power to fight through it. And I went home, did that. And within with एक week बाद पता लगन तो मैं Thursday से जितना पता लग गया अगले week Wednesday थे I already had a doctor's appointment and Thursday सवेरे नू I was on the chair chemoed up everything and it was all of a sudden big shock and I was like okay you know what we have to do it so ਆਪਾਂ जे 6 cycles ਸੀਗੇ ਉਹਦੇ ਹੋਏ and each cycle ਦੇ ਵਿੱਚ ਕੀ ਹੁੰਦਾ cycle ਦੇ ਵਿੱਚ so cycle ਵਿੱਚ ਉਹ medication ਦਿੰਦੇ ਆ ਉਹ ਹੈਗੀ ਉਹਦਾ ਨਾਮ ਹੈਗਾ CHOP R ਉਹ ਲਿੰਫੋਮਾ ਦੀ ਆ ਉਹ ਐਕਰੋਨਿਮ ਆ for the 5 medications ਜਿਹੜੇ ਤੁਹਾਨੂੰ ਦਿੰਦੇ ਆ ਐਂਡ ਜਦੋਂ ਮੈਨੂੰ ਪਹਿਲੀ ਟ੍ਰੀਟਮੈਂਟ ਸੀਗੀ ਉਦੋਂ almost 8 ਤੋਂ 10 ਘੰਟੇ ਸੀਗੇ ਆਈ ਵੀ ਲੱਗੀ ਸੀ ਤਾਂ ਦਵਾਈਆਂ ਚਾੜਦੇ ਸੀ initially I didn't feel anything I'm like oh this is fine ਥੋੜਾ ਜਿਹਾ ਉਹਨਾਂ ਨੇ ਪ੍ਰੀ ਮੈਡੀਕੇਸ਼ਨ ਦਿੱਤੀ ਉਹਨਾਂ ਦਾ ਨਸ਼ਾ ਜਿਹਾ ਹੁੰਦਾ ਅੱਖਾਂ ਨੂੰ ਜਿਹਾ ਚੜਿਆ ਸੀਗਾ and after that I'm like okay didn't feel much and ਉਸ ਪਹਿਲੇ ਦਿਨ 3 ਘੰਟੇ ਬਾਅਦ ਜਦੋਂ ਘਰ ਪਹੁੰਚੇ ਉਸ ਤੋਂ ਬਾਅਦ I took a nap, had food, felt a little bit weaker, but nothing crazy. And ਜਦੋਂ ਉਹ nap ਤੋਂ ਉੱਠਿਆ ਮੈਂ ਘੰਟੇ ਕੇ ਬਾਅਦ everything started. And it was downhill. ਇੱਦਾਂ ਹੁਣ ਮੈਂ almost describe ਕਰਦਾ the bad hangover ਹੁੰਦਾ. That's what it felt like. Yeah, hangovers are bad. No, and it was bad. Yeah, they are bad. Right? And depending on how old you are, it gets worse. They hit you differently. Right? It takes you out. Yeah. And basically all 36 hours ਉਹ ਜਿਹੜੇ ਸਿੰਪਟਮ ਹੁੰਦੇ ਸੀਗੇ ਉਹ ਪੀਕ ਤੇ ਸੀਗੇ ਰਾਤ ਨੂੰ ਸੌ ਨਹੀਂ ਹੋਣਾ ਉਲਟੀਆਂ ਆਉਣੀਆਂ ਘੰਟੇ ਬਾਅਦ can't eat just irritated agitated everything just feels like shit basically and all 36 hours which my mom used to force me a lot to eat even though I didn't want to she made sure and then what my family used to do my taaya chache everybody cousins I used to get my treatment done on Thursday. They used to try to come Friday, Saturday, and Sunday. So they try to spend the weekend with me. So instead, जे मैं room च बड़े रहना सीगा दुखी होना सीगा, वो आके मैंने force करते सी room तो थल्ले आ. तो मैंने आप ही हुंदा सी माने चलो कि हम सारे जन मैंने मिलना है. Even though I don't feel so good, I should go and spend time with them, be in that environment. Family मिलन बहुत होती है जो तुसी सिख हो जाने हो ना. एक बंदा not saying your family overall like कोई बंदा सिख होवे over rest करना चाहता and this is the thing कि नहीं पता लेके आना होता वो ठीक नहीं है sometimes it's not the right time. I feel this really irritating like now my family they understand ਜੇ ਮੈਂ ਸਿੱਖ ਆਂ ਜਾਂ ਕੁਛ ਹੈਗਾ I was like don't ਜਿੱਦਣ ਮੈਂ ਠੀਕ ਹੋ ਗਿਆ ਉਦੋਂ ਆਓ ਪਤਾ ਲਿਆਓ ਆ ਕੇ ਉਹਨਾਂ ਨੇ ਅੱਛਾ ਤੈਨੂੰ ਇਹ ਹੋ ਗਿਆ ਉਹ ਫਲਾਣੇ ਨੂੰ ਵੀ ਇਹ ਚੀਜ਼ ਹੋਈ ਸੀਗੀ ਕੀ ਬਣਿਆ ਉਹਦਾ ਉਹ ਤਾਂ ਮਰ ਗਿਆ mentally like I used to joke around with my supervisor anytime he coughs I was like one of my family member had the same cough right and it's like okay that he मैं कहता मर गए so like some people they come to you and they bring you down and like literally as you're saying like they kind of affect your mindset because you're saying all these negative things making you want to relate to negative things but luckily for me like when my family used to come ਸਾਰੇ ਜਣੇ ਆਉਂਦੇ ਸੀਗੇ why do you think ਆਪਣੇ ਦੇਸੀ ਫੈਮਿਲੀ ਦੇ ਵਿੱਚ ਇਹ ਬਹੁਤ ਆ like when they I would say out of 100 98 ਆਪਣੇ ਇਦਾਂ ਦੇ ਹੁੰਦੇ ਆ ਜਿਹੜੇ ਕਦੇ ਅਫਸੋਸ ਕਰਨ ਆਉਂਦੇ ਆ ਜਾਂ ਫਿਰ ਤੁਹਾਡਾ ਪਤਾ ਲੈਣ ਆਉਂਦੇ ਆ ਪੋਜ਼ਿਟਿਵਿਟੀ ਹੁੰਦੀ ਨਹੀਂ ਬਿਲਕੁਲ ਵੀ ਤੁਹਾਨੂੰ ਜਿਹੜੀ ਬਿਮਾਰੀ ਹੁੰਦੀ ਹੈ ਉਹਨਾਂ ਨੇ ਪਹਿਲਾਂ ਲਿਸਟ ਕੱਢੀ ਹੁੰਦੀ ਹੈ ਕਿ ਆਪਣੇ ਰਿਸ਼ਤੇਦਾਰੀ ਚੋਂ ਫਲਾਣੇ ਨੂੰ ਆ ਹੋ ਗਿਆ ਸੀਗਾ ਉਹਨਾਂ ਨੇ ਇੱਥੋਂ ਇਹਨਾਂ ਨੇ ਕਿ ਆਹ ਕਰਾਇਆ ਸੀ ਇੱਥੋਂ ਆਹ ਫੱਕੀ ਲਈ ਸੀਗੀ ਇੱਥੋਂ ਆਹ ਹੱਥ ਵਾਲਾ ਕਰਾਇਆ ਸੀ ਤੁਸੀਂ ਆਹ ਮੁੰਦੀ ਪਾ ਲਓ ਤੁਸੀਂ ਆਹ ਪਾ ਲਓ ਇਹ ਮੌਕਿਆਂ ਤੇ ਆ ਕੇ ਜਦੋਂ ਬਿਮਾਰੀ ਨਾ ਸੈੱਟ ਹੁੰਦੀ ਹੋਏ ਨਾ this is little bit off topic ਆਪਣੇ ਲੋਕ ਡੇਰਿਆਂ ਵੱਲ ਨੂੰ ਬਹੁਤ ਮੂੰਹ ਕਰਦੇ ਆ they go to the wrong direction right ਉਦੋਂ ਰੱਬ 'ਚ ਵਿਸ਼ਵਾਸ ਆਪਾਂ ਦੇਣਾ ਹਟ ਜਾਂਦੇ ਆ ਆਪਾਂ ਕਹਿੰਦੇ ਆ ਕਿ ਨਹੀਂ ਫਲਾਣਾ ਲਾਈਕ ਮੇਰਾ ਕਨਸੈਪਟ ਇਹ ਮੇਰੀ ਸੋਚਣੀ ਆ ਤੁਸੀਂ ਠੀਕ ਹੋਣ ਦੇ ਨੇੜੇ ਹੀ ਹੁੰਦੇ ਹੋ ਰਾਈਟ there's a 3 feet rule right ਤੁਸੀਂ ਜਦੋਂ ਖੁਦ ਹੀ ਜਾਂਦੇ ਤੁਸੀਂ ਟਾਇਰਡ ਹੋਣੇ ਇੱਕ ਥਾਂ ਤੇ ਆ ਕੇ ਰਾਈਟ ਤੇ 3 ਫੀਟ ਹੀ ਦੂਰ ਹੈਗੇ ਹੁੰਦੇ ਹੋ ਤੁਸੀਂ ਆਪਣੀ ਜੋ ਵੀ ਤੁਸੀਂ ਸੋਨਾ ਕੱਢਣਾ ਕੋਸ਼ਿਸ਼ ਫਿਨਿਸ਼ ਲਾਈਨ ਤੋਂ ਰਾਈਟ ਤੇ ਉਹ 3 ਫੀਟ ਤੇ ਜਾ ਕੇ ਤੁਸੀਂ ਜੋ ਟਾਇਰਡ ਹੋਏ ਨਾ ਤੁਸੀਂ ਕਿਸੇ ਡੇਰੇ ਤੇ ਚਲੇ ਜਾਂਦੇ ਹੋ ਹੱਥ ਪਿੱਛੇ ਕਰ ਲੈਂਦੇ ਤੁਸੀਂ ਡੇਰੇ ਤੇ ਚਲੇ ਜਾਂਦੇ ਹੋ ਕਿਸੇ ਤੇ ਕੋਈ ਜਾਣ ਕੇ ਮੁੰਦੀਆਂ ਮੰਦੀਆਂ ਵਾਲੇ ਚੱਕਰ 'ਚ ਪੈ ਜਾਂਦੇ ਹੋ ਤੇ ਉਹ ਹੁੰਦਾ ਨੇੜੇ ਹੀ ਆ
ਉਹ ਤੁਹਾਨੂੰ ਮਿਲ ਜਾਂਦੇ, ਤੁਹਾਡਾ ਵਿਸ਼ਵਾਸ ਉਹ ਡੇਰੇ 'ਚ ਬਣ ਜਾਂਦਾ। ਖਿੱਚ ਲੈਂਦੇ ਅੰਦਰ। ਉਹ ਕਹਿੰਦੇ ਕਿ ਦੇਖੋ ਆ ਹੋ ਗਿਆ ਇਹਨੂੰ, ਯਾਨੀ ਕਿ ਇੰਨਾ ਇਹਨੇ ਖੋਦਿਆ ਆਪ, ਈਵਨ ਦੋ ਇਹ ਨੇੜੇ ਹੀ ਸੀਗਾ ਸਾਡੇ ਕੋਲ, ਅਸੀਂ ਮਿੰਟਾਂ 'ਚ ਸੈੱਟ ਕਰ ਦਿੱਤਾ। ਸੋ ਜਦੋਂ ਵੀ ਬੰਦਾ ਹਾਰਡ ਟਾਈਮ 'ਚ ਨਿਕਲਦਾ ਨਾ, ਵਿਸ਼ਵਾਸ ਆ ਜਿਹੜਾ ਤੁਹਾਡਾ ਉਸ ਸਮੇਂ ਬਹੁਤ ਡੋਲਦਾ। Exactly. 100%. ਮੈਂ ਕਥਾ ਸੁਣਦਾ ਸੀਗਾ ਜਪਜੀ ਸਾਹਿਬ ਦੀ, ਭਾਈ ਭਿੰਦਰਪਾਲ ਜੀ ਹੁਣਾਂ ਦੀ, ਮੈਂ ਸ਼ੇਅਰ ਵੀ ਕੀਤੀ ਸੀਗੀ। ਭਾਣੇ ਦੀ ਕਸੌਟੀ ਹੁੰਦੀ ਆ। I think I told you about it. I think I remember you told me one day during the treatment. So ਜਦੋਂ ਆਪਾਂ ਕਹਿ ਦਿੰਦੇ ਆ ਕੋਈ ਬੰਦਾ ਮਾੜੀ ਚੀਜ਼ ਚੋਂ ਨਿਕਲਦਾ, ਬਿਮਾਰੀ ਚੋਂ ਨਿਕਲਦਾ, ਡੈਥ ਹੋ ਜਾਂਦੀ ਆ, ਆਪਾਂ ਕਹਿੰਦੇ ਆ ਇਹਦੇ ਮਾੜੇ ਕਦਮ ਕੀਤੇ ਹੋਏ ਸੀਗੇ। ਇਹਦੀ ਯਾਨੀ ਕਿ ਕਹਿ ਲਓ ਕੋਈ ਪਿਛਲੇ ਜਨਮਾਂ ਦਾ ਸਿਸਟਮ ਸੀਗਾ, ਉਹ ਯਾਨੀ ਹੁਣ ਨਿਕਲਿਆ ਵਾ। ਫਿਰ ਬਾਬਾ ਜੀ ਨੇ ਕਿਹਾ ਕਿ ਗੁਰੂ ਗੋਬਿੰਦ ਸਿੰਘ ਜੀ ਦੇ 4 ਪੁੱਤ ਸ਼ਹੀਦ ਹੋਏ, ਪਿਤਾ ਸ਼ਹੀਦ ਹੋਏ, ਸਾਰਾ ਪਰਿਵਾਰ ਸ਼ਹੀਦ ਹੋਇਆ, ਉਹਨਾਂ ਦੇ ਕੋਈ ਮਾੜੇ ਕਦਮ ਕੀਤੇ ਹੋਏ ਸੀ? ਭਾਣੇ ਦੀ ਕਸੌਟੀ ਹੁੰਦੀ ਆ। ਰੱਬ ਤੁਹਾਨੂੰ ਐਗਜ਼ਾਮ ਚੋਂ ਕੱਢਦਾ ਹੁੰਦਾ ਕਿ ਦੇਖਦੇ ਆ ਤੂੰ ਕਿੰਨਾ ਤਗੜਾ। ਸੋ ਉਹਨਾਂ ਦਾ ਦਿੱਤਾ ਹੋਇਆ ਕੁਰਬਾਨੀ, ਉਹਨਾਂ ਦੀ ਦਿੱਤੀ ਹੋਈ ਕੁਰਬਾਨੀ, ਦੇਖੋ ਸਿੱਖ ਕੌਮ ਅੱਜ ਕਿੱਥੇ ਤੱਕ ਪਹੁੰਚੀ ਹੋਈ ਆ। ਰਾਈਟ। ਸੋ ਜਦੋਂ ਰੱਬ ਤੁਹਾਨੂੰ ਔਖੇ ਟਾਈਮ ਚੋਂ ਕੱਢਦਾ ਹੁੰਦਾ, ਲਾਈਕ flex your bicep, right? Look at this guy, right? So ਕੈਂਸਰ ਸੀਗਾ, ਇਹਨੂੰ ਕੀਮੋਥੈਰੇਪੀ ਚੋਂ ਨਿਕਲਿਆ, and today he looks bigger than me. Like if we stand together, like his muscle mass and his strength hone thoda gym cut janda because he's here 7 days in a week, but he recover, and I find it really motivating ਕਿ ਬੰਦਾ ਇੱਕ ਇੰਨੀ ਚੀਜ਼ ਚੋਂ ਨਿਕਲਿਆ ਤੇ ਮੁੜ ਕੇ ਉਹਨੇ ਇੰਨਾ ਕੁਝ establish ਕੀਤਾ। ਉਹਦੇ ਬਾਰੇ ਗੱਲ ਕਰਾਂਗੇ, but I just want to go back to your story ਜਿੱਥੇ ਆਪ। No, definitely. So he right, the family aspect of it too, right? Like the family being there, giving positive vibes was very big. I remember there's one day when I remember it was actually the day I found out. God, I see it. And another family member came, and I remember you were talking, and I think he was trying to be funny. And I remember he said to me, he's like, "Tu na gym karda, adda karda." Or like he gym mein bhi zyada maine target karda, right? I'm like, okay, no, you have your opinion. I'm like, it's not wrong. But I took that personally in the sense like, okay, tusi keh lo jo kehna. I know what the benefits were. Like I'm going to be better faster. Because in my head I'm like, not wishing that person ਉਹਨਾਂ ਨੂੰ ਇਹ ਨਹੀਂ ਆਦਾ, ਉਹਨਾਂ ਨੂੰ ਵੀ ਕੁਝ ਹੋਵੇ। But the way I viewed it was, okay, ਮੈਂ ਜੋ ਕੀਤਾ ਆਪਣੀ ਲਾਈਫ ਦੇ ਵਿੱਚ, ਸਪੋਰਟਸ, ਡਾਈਟਿੰਗ, ਐਕਸਰਸਾਈਜ਼, ਉਹਦੇ ਕਰਕੇ ਮੇਰੀ ਜਿਹੜੀ ਰਿਕਵਰੀ ਹੋਣੀ ਆ ਉਹ ਬੈਟਰ ਹੋਣੀ। ਓਬਲੀਗੇਸ਼ਨ ਮੰਨਦੇ ਆ ਆਪਣੇ ਲੋਕ ਨਾ ਕਿ ਜੇ ਮੈਂ ਚੱਲਾਂ ਵਾਂ ਮਿਲਣ ਜਾਂ ਚੱਲੀਆਂ, ਮੈਂ ਕੁਛ ਨਾ ਕੁਛ ਜ਼ਰੂਰ ਕਹਿਣਾ, ਕੁਛ ਛੱਡ ਕੇ ਹੋਣੀ, ਜਾਂ ਕੁਛ ਨਾ ਕੁਛ ਜ਼ਰੂਰ ਕਹਿਣਾ। ਈਵਨ ਦੋ ਜਾਣ ਕੇ ਦੇ ਵਿਲ ਆਸਕ ਯੂ ਕੀ ਕਰਦਾ ਵਾਂ, ਜਦੋਂ 3 ਚੀਜ਼ਾਂ ਦੱਸੀਆਂ ਉਹਨਾਂ 'ਚ ਇੱਕ ਉਹਨਾਂ ਨੇ ਪੁਆਇੰਟ ਆਊਟ ਕਰ ਦੇਣੇ ਕਿ ਆਹ ਗਲਤ ਆ, ਈਵਨ ਤੋਂ ਨਾ ਹੀ ਪਤਾ ਹੋਵੇ, ਰਾਈਟ? ਤੇ ਮੁੜ ਕੇ ਜੇ ਮੰਨ ਲਓ ਰੱਬ ਕਦੇ ਜੇ ਉਹੀ ਚੀਜ਼ ਗਲਤ ਹੋਵੇ, ਦੇਖਿਆ ਮੈਂ ਕਿਹਾ ਸੀਗਾ, they win. You said all these possibilities, obviously. Then that person become the salah bibi of the family. Exactly. ਇਹ ਤੋਂ ਸਲਾਹ ਲਓ, ਫਲਾਣੇ ਦਾ ਮੁੰਡਾ ਇਹਨੇ ਸੈੱਟ ਕੀਤਾ ਸੀਗਾ। No, exactly, right? ਇੱਦਾਂ ਹੀ, right? So that was the thing. And ਨਾਲ ਦੀ ਨਾਲ as I was going, ਹੁਣ ਉਹ ਟ੍ਰੀਟਮੈਂਟ ਸੀਗੇ ਜਿਹੜੇ ਉਹ 36 hours ਤੋਂ ਬਾਅਦ ਮੇਨ ਹੁੰਦਾ ਸੀਗਾ, 3 week ਬਾਅਦ ਫਿਰ ਦੂਜੀ ਟ੍ਰੀਟਮੈਂਟ ਹੋਣੀ ਸੀਗੀ, ਤਾਂ ਟੋਟਲ 6 ਸੀਗੇ। And ਉਹ ਜੇ ਮੇਰੇ ਤੋਂ ਟਾਈਮ ਹੁੰਦਾ ਸੀ, once I finally started feeling better, sleeping better, ਮੈਂ ਤਾਂ ਬਸ week and a half ਹੁੰਦਾ ਸੀਗਾ। I used to go to the gym as best I can, haath cover karke. Even you're talking about the period when you were getting your chemotherapy. So you were going to the gym as you were getting the chemotherapy. Yes, ਇਹ ਇਦਾਂ ਨਹੀਂ ਹੁੰਦਾ ਇਹਦਾ ਸਿਸਟਮ ਕਿ ਜੇ ਤੁਸੀਂ ਟੱਚ ਕਰਦੇ ਹੋ ਕਿਸੇ ਨੂੰ ਤਾਂ ਇਹ risk? Yes. So risk infection higher ਸੀਗੀ because ਹੁਣ ਕੀਮੋ ਕਰਕੇ ਤੁਹਾਨੂੰ ਜਾਂ ਤੁਹਾਡੇ ਆਲੇ ਦੁਆਲੇ ਵਾਲਿਆਂ? ਮੈਨੂੰ। Okay. Nobody else is at risk for anything, but I'm at risk because ਮੇਰਾ ਕੀਮੋ ਕਰਕੇ immune system weak ਹੋ ਜਾਂਦਾ। Because ਉਹ ਕੀਮੋ, you were losing hair? Oh, I was bald, no beard, lost hair, got skinnier. Even ਪਰਵੱਟੇ ਵੀ? ਪਰਵੱਟੇ ਥੋੜੇ ਜਿਹੇ ਰਹਿ ਗਏ ਸੀਗੇ, a little bit. It wasn't that much. Okay. ਬਚ ਗਿਆ ਸੀਗਾ, ਜ਼ਿਆਦਾ ਵੀ ਨਹੀਂ ਸੀਗਾ। Okay. I always make dark jokes. But literally ਸਾਰਾ ਕੁਝ। And I used to laugh with my family. I'm like, what do you used to do in the gym? Everything, whatever I could. So your strength was still there? Strength was terrible. It went down a lot. Did you take steroids at that time? No, never. No, not like medicinal. I know. Yeah, medicinal. Yeah. The only steroid they used to give me was prednisone, but that was at a very high dose as well. And that was not more so like anabolic; it was more catabolic. Okay. It was more to kind of reduce inflammation, kind of help heal things. But ਉਹਦੇ ਨਾਲ like. ਪਰ ਪਹਿਲੇ ਹੁਣ ਟ੍ਰੀਟਮੈਂਟ ਤੋਂ ਬਾਅਦ ਮੈਨੂੰ ਡਾਕਟਰ ਨੇ ਕਿਹਾ ਤਾਂ at least 1 month, so almost 6 weeks ਮੈਂ ਜਿਮ ਨਹੀਂ ਜਾ ਸਕਦਾ ਸੀਗਾ। So that first 6 weeks was the hardest because ਜਿਹੜਾ ਮੇਰਾ gateway ਸੀਗਾ for my mental clarity, everything, going to the gym,
I lost that. So then I found it in a different way. I used to listen to music. I used to sit outside. I used to watch the Raptors. Although those Raptors jitte sige, so it was the best part. I watched every game throughout the entire season. Dopamine release hoya. Exactly. I used to watch every game. I'm like, let's go. Yeah. Team bhi takadi sige. So it was amazing. Yeah. And so मैं ਉਹਦੇ ਵਿੱਚ ਸੀਗਾ because doctor ਕਹਿੰਦੀ ਸੀ ਜਿਹੜਾ tumor ਸੀ it was so big and in a place that ਉਹ surgery ਕਰਕੇ ਤੇ ਕੱਟ ਨਹੀਂ ਸਕਦੇ ਸੀਗੇ because it was in the chest ਜੇ ਕੱਟਦੇ I could have died on the table and ਉਹ ਟਿਊਮਰ ਇੰਨਾ ਸੀਗਾ ਉਹ ਜਿਹੜੀ ਆਪਣੀ ਪਲਮੋਨਰੀ ਆਰਟਰੀ ਆ ਲੰਗ ਦੀ ਆਰਟਰੀ ਜਿਹੜੀ ਬੋਤਲ ਲਾ ਕੇ ਦੱਸੀ ਛਾਤੀ ਤੇ ਜਿਹੜੀ ਕੱਡਾ ਵੱਡਾ ਸੀਗਾ ਲਾਈਕ that big just sitting inside and ਮੇਰਾ only symptom ਸੀ I couldn't breathe. Wow. So like you had like somebody living in there ਤੇ ਉਹਦਾ ਕਿਰਾਇਆ ਵੀ ਨਹੀਂ ਕੋਈ ਮਿਲਦਾ ਪਿਆ ਕੁਝ sitting there rent free right and ਉਹਦੇ ਕਰਕੇ risk ਸੀਗਾ that I could have had a heart attack and she's like you're like she's like I'm surprised because ਤੂੰ exercise ਵੀ ਕਰਦਾ lifting heavy doing squats she's like nothing happened I'm like but ਜਦੋਂ ਤੁਸੀਂ ਯੰਗ ਹੁੰਦੇ ਹੋ ਤੁਹਾਡੀ ਰਿਕਵਰੀ ਦਾ ਸਿਸਟਮ ਵੀ ਥੋੜਾ ਜਿਹਾ ਫਾਸਟ ਹੁੰਦਾ body adaptability so ਉਹਦੇ ਕਰਕੇ ਥੋੜਾ ਫਰਕ ਸੀ ਪਰ ਉਹੀ ਜਦੋਂ ਮੈਂ ਜਿਮ ਜਾਂਦਾ ਸੀ ਗਲਵ ਪਾ ਕੇ cover up mask ਉਦੋਂ ਹੈ ਕੋਵਿਡ ਤੇ ਨਹੀਂ ਸੀਗਾ so mask ਦਾ ਨਾ ਸੀਗਾ ਨਹੀਂ. Which year was that? This was 2018 September ਸੀਗਾ and then March 2019 ਹੁਣ actually ਅਗਲੇ ਵੀਕ ਹੋਣਾ ਮੇਰੇ 5 ਸਾਲ since I've been cancer free and ਉਦੋਂ so what happened was I would go to the gym ਜਿੰਨਾ ਕਰ ਹੁੰਦਾ 2-3 ਸੈਟ ਵੀ ਲਾ ਦੇ ਹੁੰਦੇ ਕਈ ਮਸ਼ੀਨਾਂ ਦੇ one set ਜਿੰਨਾ ਥੋੜਾ ਵੀ weight ਸੀ I would do it. You used to take pre-workouts and all that? No, nothing. I couldn't take any like vitamin supplements, even like any vitamins or anything. Doctor said no. Protein powder? Nothing. Okay. All I used to eat? So diet was actually honestly very clean. Okay. Doctor said no, like doctor ne kiya ke tum ਆ ਨਹੀਂ ਖਾਣਾ ਜਾਂ ਉਹ ਨਹੀਂ ਖਾਣਾ. They didn't say too much about restrictions like certain ਚੀਜ਼ਾਂ because ਹੁਣ depend ਕਰਦਾ ਤੁਹਾਡੀ chemotherapy ਕਿਹੜੀ ਆ because ਉਹਦੇ ਨਾਲ ਕਈਆਂ ਦੀ restrictions different ਆ. So lymphoma ਦੀ ਜੋ ਡਾਕਟਰ ਨੇ ਮੈਨੂੰ ਦੱਸਿਆ ਸੀ ਉਹਦੇ ਹਿਸਾਬ ਨਾਲ ਮੈਂ ਖਾਦਾ but ਹੁਣ ਕਿਹਾ ਜ਼ਿਆਦਾ ਸਪਾਈਸ ਨਹੀਂ ਖਾਣਾ ਉਹ ਮੈਂ ਉਦਾਂ ਨਹੀਂ ਖਾਂਦਾ ਮਿਰਚ ਨਹੀਂ ਵਧੀਆ ਲੱਗਦੀ ਸਾੜ ਪੈਂਦਾ ਫਿਰ right not going into details but exactly you know what I mean right and then so they just kind of adjust so we basically used to have chicken breast ਜਾਂਦਾ ਜਾਂ soup ਵੀ ਲੈਣਾ ਪਰ ਉਹ ਵੀ ਨਾ chicken soup some type of nutrients ਤਾਂ ਫਿਰ ਇੱਕ beetroot juice ਬਣਾਉਂਦਾ ਹੁੰਦੀ ਸੀਗੀ ਮੰਮੀ ਉਹਦੇ ਵਿੱਚ beets celery oranges ginger turmeric ਸਾਰਾ ਕੁਝ ਪਾ ਕੇ ਸਿਸਟਮ ਕਲੀਨਿਕਲ ਡੀਟੌਕਸ ਜਾਂ ਕਰਨ ਦੇ ਲਈ ਉਹਨਾਂ beets ਦੇ ਨਾਲ red blood cell ਵੱਧਦੇ ਸੀ ਉਹਨਾਂ એનર્ਜੀ ਮਿਲਦੀ ਸੀ so ਉਹ ਜਿੱਦਾਂ ਪੀਂਦਾ ਸੀਗਾ I was able to go to the gym. I used to recommend beetroot juice as a pre-workout. If you are not taking too much powder pre-workout, then beetroot works. If you take a lot of powder pre-workout, then it doesn't. No, then it's not going to do much. But no, it was honestly ballpark by other on and I would used to go gym, do whatever I can, come home, drive myself, whatever I can. And that always ਜਿਹੜਾ ਘੰਟਾ even 45 ਮਿੰਟ ਵੀ ਜੇ gym ਚਲਾ ਸੀਗੇ it was a time for me to mental clarity. Think about what I was going to do. ਹੁਣ ਕੀ ਟ੍ਰੀਟਮੈਂਟ ਚੱਲਦਾ ਹੁਣ ਇੱਕ ਜੋ 2 ਵੀਕਾਂ ਦੇ ਵਿੱਚ ਫੇਰ ਟ੍ਰੀਟਮੈਂਟ ਹੋਣਾ ਮੈਂਟਲੀ ਪ੍ਰਪੇਅਰ ਕਰ ਲੈਣਾ ਆਪਣੇ ਆਪ ਨੂੰ go through treatment come back feel better go to the gym ਇਦਾਂ ਫਿਰ ਆਪਣੇ ਜਿਹੜੇ 6 ਸਾਈਕਲ ਸੀਗੇ ਲੰਘਾਏ and after that ਆਪਣੇ 6 ਸਾਈਕਲ ਜੋ ਮੇਰਾ 6 ਟ੍ਰੀਟਮੈਂਟ ਸੀਗੀ ਡਾਕਟਰ ਕਹਿੰਦੀ ਚਾਂਸ ਆ that 2 ਹੋਰ ਜੇ ਹੋ ਸਕਦੇ ਆ 2 more it turned out didn't have to lucky ਸੀਗਾ because ਉਹਦੇ ਨਾਲ ਫਿਰ ਮੈਂ ਡਾਕਟਰ ਤੋਂ ਰਿਕੁਐਸਟ ਕੀਤਾ ਸੀਗਾ ਪੈਟ ਸਕੈਨ ਕਰਨਾ ਪੈਟ ਸਕੈਨ ਨਾਲ ਪਤਾ ਲੱਗਦਾ ਜੇ ਬੋਡੀ 'ਚ ਹੋਰ ਕਿਤੇ ਵੀ ਹੈਗਾ ਕੈਂਸਰ ਸੋ ਇਨ ਸਾਡੀ ਬੋਡੀ ਫੁੱਲ ਬੋਡੀ ਸਕੈਨ ਉਹ ਕਰਾਇਆ ਸੀਗਾ ਰਿਕੁਐਸਟ ਕਰਕੇ ਤਾਂ ਉਹਨਾਂ ਨੇ ਅਪਰੂਵ ਕਰਤਾ ਸੀ ਸੋ ਉਹ ਕਰਕੇ ਫਿਰ ਉਹਦੇ ਨਾਲ ਟੈਸਟ ਤੋਂ ਬਾਅਦ ਪਤਾ ਲੱਗਿਆ ਓਕੇ ਕੈਂਸਰ ਫ੍ਰੀ ਆ ਬਟ ਬਿਕਾਜ਼ ਟ੍ਰੀਟਮੈਂਟ ਪ੍ਰੋਟੋਕੋਲ ਸੀਗਾ ਉਹਦੇ ਨਾਲ ਹਜੇ 20 ਰੇਡੀਏਸ਼ਨ ਵੀ ਕਰਨੀ ਸੀ ਸੋ 20 ਟ੍ਰੀਟਮੈਂਟ 20 ਰੇਡੀਏਸ਼ਨ 20 ਉਹ ਸਿੱਧੀਆਂ ਚੈਸਟ ਸੀਗੀਆਂ ਪਰ ਉਹ ਲਾਈਕ ਲੇਜ਼ਰਸ ਵੈਰੀ ਹਾਈ ਟੈਕ ਵੈਰੀ ਕੂਲ ਸਿੱਧਾ ਉੱਤੇ ਕਰਦਾ and only there ਉਹਦਾ ਜੋ ਕਰਦੇ radiation like you feel it no or something happens I don't know about it because ਕਹਿੰਦੇ radiation 'ਚ ਜ਼ਿਆਦਾ ਜਾਣਾ ਨਹੀਂ ਚਾਹੀਦਾ I don't know exactly but I know ਕਿ it's a really iffy point ਜੇ ਤੁਸੀਂ radiation ਕਰਦੇ ਹੋ like always ਜੇ ਤੁਹਾਨੂੰ 2 ਆਪਸ਼ਨਾਂ ਹੋਣ ਕਿ radiation ਕਰ ਲਓ ਜਾਂ ਕੁਛ ਹੋਰ ਕਰ ਲਓ people they try to go the other one right no and that's true but ਹੁਣ ਜਿੱਦਾਂ ਮੇਰੇ protocol ਵਿੱਚ ਸੀਗਾ that you should do it they still did say that you can choose not but I'm like no I'm young just do it whatever the side effects are all the chemotherapy there are no side effects on it I'm like there's other million things in the world when you used to go for treatment actual ਕੀ ਹੁੰਦਾ ਸੀ ਉੱਥੇ like treatment the day of so honestly it was like assembly line basically ਹੁਣ ਤਾਂ ਮੈਂ Credit Valley Hospital ਕੀਤਾ ਸੀਗਾ ਉੱਥੇ 3 ਰੂਮ ਹੁੰਦੇ ਸੀਗੇ 3 like subsections and ਤੁਸੀਂ ਸਵੇਰ ਨੂੰ ਜਾਣਾ ਆਪਣਾ ਚੈੱਕ ਇਨ ਕਰਕੇ you go in and
What do you mean check-in? Check-in ਦਾ ਉੱਥੇ the questionnaire ਹੁੰਦਾ ਸੀਗਾ. Okay. Like how do you feel, all this stuff. Yeah. ਉਹਦਾ just metric ਉਹ track ਕਰਦੇ hospital ਦੇ. ਪਰ ਉਹ ਤੋਂ week ਪਹਿਲਾਂ ਤੁਸੀਂ blood work ਵੀ ਕਰਨਾ. ਤਾਂ ਉਹ blood work ਦੇ ਨਾਲ ਜੋ blood work ਨਾ clear ਆਇਆ, then you can't do your treatment. Okay. It's because ਜੇ ਤੁਹਾਡੇ certain levels of iron or not iron but chemistry ਦੇ ਵਿੱਚ ਘੱਟ ਆ, white blood cells whatever. ਉਹਨਾਂ ਉਹ ਲੈਵਲ ਪਹਿਲਾਂ ਥੋੜੇ ਨਿਊਟਰਲ ਤੇ ਲੈ ਕੇ ਆਉਣੇ ਆ ਜਿਹਦੇ ਨਾਲ ਤੁਹਾਨੂੰ ਟ੍ਰੀਟਮੈਂਟ ਦੇ ਸੇ ਤੁਹਾਨੂੰ ਕੋਈ ਸਾਈਡ ਇਫੈਕਟ ਬੈਡ ਤੁਹਾਡੀ ਬੋਡੀ ਸਹਿ ਸਕੇ ਸਹਿ ਸਕਦੇ ਇਹ ਨਾ ਹੋਵੇ ਤੇ ਤੁਹਾਨੂੰ ਹੁਣ ਟ੍ਰੀਟਮੈਂਟ ਦੇਤਾ ਤਾਂ then you have another side effect which is worse. So ਉਹ ਹੁੰਦਾ ਸੀ ਤਾਂ you go in that morning 8 ਵਜੇ ਹੁੰਦੀ ਸੀ ਮੇਰੀ ਸ਼ੁਰੂ and ਹੱਥ ਮੈਂ ਹੱਥ ਚਲਾਉਂਦਾ ਹੁੰਦਾ ਸੀ because I like to see it and I didn't want it in the arm so I used to get it in my hand. IV ਸਿੱਧੀ ਹੱਥ 'ਚ. Okay. No, I let it happen. I'm like, it's buddy, yo. Right? And so they go in and ਪਹਿਲੋਂ pre-medication ਦਿੰਦੇ ਹੁੰਦੇ ਸੀ ਤਾਂ ਉਹਦੇ ਨਾਲ ਫਿਰ ਜਦੋਂ 2 ਦਵਾਈਆਂ ਹੁੰਦੀ ਸੀ Benadryl and something else ਤੇ ਉਹ ਜਦੋਂ ਚੜ੍ਹਦੀ ਸੀਗੀ almost within 20 minutes ਦੇ ਵਿੱਚ like ਜਦੋਂ ਹੁਣ ਆਪਾਂ ਗੱਲ ਕਰਦੇ ਮੇਰਾ ਜੀ ਨਹੀਂ ਕਰਨਾ ਕਦੇ ਨਸ਼ਾ ਜਿਹਾ ਚੜ੍ਹ ਜਾਣਾ I'm just there like frozen and ਜਿਹੜੇ ਹੁਣ ਨਾਲ ਗਏ cousin ਗਏ ਮੰਮੀ ਗਏ ਜੋ ਵੀ ਆ ਉਹਨੂੰ ਪਤਾ ਲੱਗ ਜਾਣਾ he's feeling it now and ਫਿਰ ਉਸ ਤੋਂ ਬਾਅਦ ਦਵਾਈਆਂ ਸ਼ੁਰੂ ਹੁੰਦੀਆਂ ਉਹ ਜਿਹੜੀਆਂ 4-5 ਸੀਗੀਆਂ ਉਹ 8 ਘੰਟੇ ਦੇ ਵਿੱਚ ਯੂਜੂਲੀ ਦਿੰਦੇ ਸੀਗੇ so I be like it is drip ਹੋਈ ਜਾਂਦੀ yeah okay and I'm just sitting there talking whenever I can playing solitaire phone ਤੇ ਗੇਮਾਂ ਖੇਡੀ ਜਾਣੀਆਂ ਕੈਂਡੀ ਖਾ ਲੈਣੀਆਂ because ਉਹਦੇ ਮੂਡ ਵੀ ਕੋੜਾ ਹੋਣ ਲੱਗ ਪੈਂਦਾ ਸੀ ਜਦੋਂ ਦਵਾਈ ਅੰਦਰ ਜਾਣ ਲੱਗ ਪੈਂਦੀ ਸੀ so I used to do that to kind of manage the symptoms ਤਾਂ ਫਿਰ ਜਦੋਂ ਨਾਲੇ ਮੈਂ ਜੈਸੇ ਆਹ ਸੀਟ ਤੇ ਮੈਂ ਬੈਠਾ ਮੇਰੇ ਲਾਈਨ ਦੇ ਵਿੱਚ 4-5 ਹੋਰ ਬੰਦੇ ਹੋਣੇ ਸੀਗੇ ਮੇਰੇ ਸਾਹਮਣੇ ਵੀ 6 ਸੋਫੇ ਹੋਣੇ ਸੀਗੇ ਉੱਥੇ ਵੀ ਬੰਦੇ ਤੇ ਨਰਸਾਂ ਉਹ ਯੂਨਿਟ 'ਚ ਪਰ ਨਾਲ 2 ਹੋਰ ਯੂਨਿਟ ਸੀਗੇ everybody with the same symptoms like same everyone has different type of cancer but ਉਹ ਦਵਾਈਆਂ ਚੜ੍ਹਦੀਆਂ ਸੀ ਉਹਨਾਂ ਨੂੰ yep so like ਹੁਣ ਮੈਂ ਤਾਂ ਚੇਤਾ ਸੀਗਾ ਜਦੋਂ ਮੈਂ ਟ੍ਰੀਟਮੈਂਟ ਕਰਾਉਂਦਾ ਸੀ ਇੱਕ ਦਿਨ ਮੈਨੂੰ ਮਿਲਿਆ ਸੀਗਾ ਬਜ਼ੁਰਗ ਜਿਹਾ and I think maybe 70 years old ਸੀਗੇ ਤਾਂ ਮੈਨੂੰ ਕਹਿੰਦੇ like ਤੂੰ ਇੱਥੇ ਹੀ ਕਰਦਾ and ਮੈਂ ਸੀਗਾ like Guyanese Trinity ਦਾ ਭਾਈ ਸੀਗਾ very nice guy ਤਾਂ ਕਹਿੰਦਾ ਤੂੰ ਇੱਥੇ ਹੀ ਕਰਦਾ ਮੈਂ ਕਿਹਾ honestly ਉਹਨੂੰ ਦੱਸਿਆ ਮੈਂ ਇੱਦਾਂ ਹੋਇਆ what not but ਮੈਂ ਕਿਹਾ it's okay like I'm going to be done soon ਤਾਂ right when ਕਹਿੰਦਾ he's like that's one of the ਕਹਿੰਦਾ you're the first person I met in a long time ਜਿਹਨੇ ਕਿਹਾ that it's okay I'm almost done it'll be better ਕਹਿੰਦਾ ਬਾਕੀ ਸਾਰੇ ਜਾਣੇ ਮੇਰੀ ਏਜ ਦੇ ਇੱਥੇ ਹੈਗੇ ਸਾਰੇ ਕਹਿੰਦੇ ਸਾਰੇ ਦੁਖੀ ਹੋਏ ਫਿਰਦੇ ਆ ਪਰ ਉਹਨਾਂ ਨੂੰ ਪਤਾ that no there's nothing to look forward to ਤਾਂ ਉਹਨੇ ਮੈਨੂੰ ਕਿਹਾ ਸੀਗਾ ਤੂੰ in your future in your life try reading books you should practice building your mindset and growing strong mentally and he's like everything else follows I'm telling you books ਜਿਹੜੀਆਂ ਨੇ ਤੁਹਾਡੀ ਪਰਸਨੈਲਿਟੀ ਨੂੰ ਇੰਨਾ ਕੁ ਜ਼ਿਆਦਾ ਚੇਂਜ ਕਰਦੀਆਂ ਨੇ ਕਿਉਂਕਿ ਲਾਸਟ 2 ਸਾਲਾਂ 'ਚ ਮੈਂ ਪੜ੍ਹੀਆਂ I'm not saying read books to make money ਕਿਉਂਕਿ ਮਨੀ ਦੇ ਨਾਲ ਤੁਸੀਂ ਪੀਸ ਨਹੀਂ ਖਰੀਦ ਸਕਦੇ you won't get peace ਪੈਸੇ ਨਾਲ ਕੁਝ ਨਹੀਂ ਮਿਲਦਾ ਪੀਸ ਜਦੋਂ ਤੁਸੀਂ ਐਜੂਕੇਟ ਕਰਦੇ ਹੋ ਆਪਣੇ ਦਿਮਾਗ ਨੂੰ ਰਾਈਟ ਜਦੋਂ ਤੁਸੀਂ ਜਿਹੜੇ ਬੁੱਧੀਜੀਵੀ ਲੋਕਾਂ ਨੇ ਚੀਜ਼ਾਂ ਕੀਤੀਆਂ ਹੋਈਆਂ ਉਹਨਾਂ ਨੂੰ ਸੁਣਦੇ ਹੋ ਉਹਨਾਂ ਬਾਰੇ ਪੜ੍ਹਦੇ ਹੋ ਜਾਂ ਫਿਰ ਜਿਹੜੇ ਲੋਕ ਐਕਚੁਅਲ 'ਚ ਚੰਗਾ ਕਰਦੇ ਪਏ ਆ ਉਹਨਾਂ ਨੂੰ ਦੇਖਦੇ ਹੋ ਤਾਂ ਤੁਹਾਨੂੰ ਪਤਾ ਲੱਗਦਾ ਕਿ ਦੁਨੀਆ ਬਹੁਤ ਵੱਡੀ ਪਈ ਆ ਆਪਾਂ ਕੇਵਲ ਨਿੱਕੀ ਜਿਹੀ ਕੰਟਰੋਵਰਸੀ ਲੈ ਕੇ ਉਹ ਤੇ ਪੋਸਟਾਂ ਛੱਕੀ ਜਾਵਾਂਗੇ ਇਹ ਕਰ ਦਾਂਗੇ ਬਈ ਜਿਵੇਂ ਬਾਬਾ ਜੀ ਨੇ ਕਿਹਾ ਸੀ ਧਰਤੀ ਖੋਦ ਪਰੇ ਹੋ ਦੁਨੀਆ ਬਹੁਤ ਵੱਡੀ ਆ ਤੇ ਵਿਸ਼ਾਲ ਆ ਆਪਾਂ ਕੱਖ ਨਹੀਂ ਹੈਗੇ ਹੁਣ ਮੈਂ ਕਿਉਂ ਕਹਿੰਦਾ ਕਿਉਂਕਿ ਮੈਂ ਬੁੱਕਾਂ ਪੜ੍ਹਦਾ ਰਾਈਟ ਮੈਂ ਸੁਣਦਾ ਸੱਚ ਮੈਨੂੰ ਪੜ੍ਹਨ ਦਾ ਨਹੀਂ ਟਾਈਮ ਮਿਲਦਾ ਰਾਈਟ ਯਾ ਮੈਂ ਕਥਾ ਸੁਣਦਾ ਰਾਈਟ ਮੈਨੂੰ ਬਹੁਤ ਆਨੰਦ ਆਉਂਦਾ ਸੁਣ ਕੇ ਰਾਈਟ ਤੇ ਮੈਨੂੰ ਕਦੇ ਵੀ ਏਦਾਂ ਲਾਲਸਾ ਹੀ ਨਹੀਂ ਹੁੰਦੀ ਕਿ ਪੈਸੇ ਬਹੁਤ ਆਉਣ ਜਾਂ ਫਿਰ ਹੋਰ ਚੀਜ਼ਾਂ ਬਹੁਤ ਆਉਣ ਕਿਉਂਕਿ ਸਕਸੈਸ ਆ ਜਿਹੜੀ ਉਹ ਪੀਸ ਆਫ ਮਾਈਂਡ ਆ ਸੈਟੀਸਫੈਕਸ਼ਨ ਰਾਈਟ ਬੀਇੰਗ ਸੈਟੀਸਫਾਈਡ ਵਿਦ ਸੈਟੀਸਫੈਕਸ਼ਨ ਆ ਜਿਹੜੀ ਤੁਹਾਡੀ ਉਹ ਸਾਰਿਆਂ ਨਾਲੋਂ ਵੱਡੀ ਚੀਜ਼ ਆ ਕਈ ਲੋਕ ਉਹ ਸੈਟੀਸਫੈਕਸ਼ਨ ਨੂੰ ਇੱਕ ਕੈਪ ਕਰ ਲੈਂਦੇ ਆ ਕਿ ਜਦੋਂ ਆਪਾਂ ਇਸ ਸਰਟਨ ਚੀਜ਼ ਤੇ ਪਹੁੰਚਾਂਗੇ ਉੱਥੇ ਜਾ ਕੇ ਸੈਟੀਸਫੈਕਸ਼ਨ ਮਿਲੂਗੀ ਉੱਥੇ ਹੈਪੀਨੈਸ ਮਿਲਦੀ ਹਾਂ ਹੈਪੀਨੈਸ ਮੇਰੀ ਆ ਨਹੀਂ ਹੈਗੀ ਜਿੱਥੇ ਮੈਂ ਹੁਣ ਬੈਠਾ ਉੱਥੇ ਜਾ ਕੇ ਹਾਂ ਉਹ ਜੇ ਮੈਂ ਹੁਣ ਵੱਡਾ ਜਿਮ ਬਣਾ ਲਿਆ ਜੇ ਮੈਂ ਤਾਂ ਮੇਰੀ ਉੱਥੇ ਜਾ ਕੇ ਸੈਟੀਸਫੈਕਸ਼ਨ ਰਾਈਟ ਸੈਟੀਸਫਾਈਡ ਤੁਸੀਂ ਹੋ ਸਕਦੇ ਹੋ ਐਵਰੀ ਡੇ ਜਿੱਥੇ ਤੁਸੀਂ ਬੈਠੇ ਮੈਂ ਇੱਥੇ ਬੈਠਾ ਇਸ ਸਮੇਂ ਰੱਬ ਜਾਣਦਾ ਮੈਂ ਸੈਟੀਸਫਾਈਡ ਹਾਂ ਸ਼ਾਂਤੀ ਚ ਰਾਈਟ ਕਿਉਂਕਿ ਮੈਨੂੰ ਪਤਾ ਮੈਂ ਕੰਟਰੋਵਰਸੀ ਨਹੀਂ ਕਰਦਾ ਹੈਗਾ ਜ਼ਿਆਦਾ ਰਾਈਟ ਕੰਟਰੋਵਰਸੀ ਵਾਲੀ ਚੀਜ਼ ਹੁੰਦੀ ਹੈ ਮੈਂ ਛੱਡ ਦਿੰਦਾ ਰਾਈਟ ਕਦੇ ਕਦੇ ਮਾੜਾ ਮੋਟਾ ਗੁੱਸਾ ਆ ਜੇ ਰਾਈਟ ਬਟ ਮੈਨੂੰ ਪਤਾ ਕਿ ਮੇਰੀ ਔਕਾਤ ਦਾਣੇ ਤੋਂ ਵੀ ਬਹੁਤ ਥੱਲੇ ਆ ਉਹ ਆਪਣੇ ਆਪ ਨੂੰ ਪਤਾ ਦਾ ਓਕੇ ਜੇ ਮੈਂ ਇਹਦੇ ਵਿੱਚ ਇਨਵੈਸਟ ਕੀਤਾ ਮੈਂ ਆਪਣੇ ਆਪ ਨੂੰ ਹੋਰ ਟਰਬਲ ਕਰੂੰਗਾ ਇਹ 'ਚ ਕੋਈ ਬੈਨੀਫਿਟ ਨਹੀਂ ਹੈਗਾ ਆਪਣੇ ਆਪ ਨੂੰ ਐਂਡ ਐਟ ਦ ਐਂਡ ਆਫ ਦ ਡੇ ਹੁਣ ਜੇ ਆਪਾਂ ਹੋਰ ਕਿਸੇ ਵੱਲ ਦੇਖਦੇ ਹਾਂ ਇਹਨੇ ਜਿਮ ਇੱਡੀ ਖੋਲਦੀ ਇਹਨੇ ਇੱਦਾਂ ਕਰ ਲਿਆ good for them but ਮੈਂ ਜਿੱਥੇ ਹੈਗਾ I'm happy with it because okay I feel
ਕਿ ਹਰੇਕ ਬੰਦਾ every person born with a talent, right? ਆਪਾਂ ਉਹ ਡਿਸਕਵਰ ਨਹੀਂ ਕਰਦੇ। ਆਪਾਂ ਮੈਂ ਕੋਟ ਸੀਗਾ ਇੱਕ ਮੇਰੇ ਹਿਸਾਬ ਨਾਲ I don't know ਲੈਸ ਬਰਾਊਨ ਦਾ ਸੀ, ਪਤਾ ਨਹੀਂ ਕਿਹਦਾ ਸੀਗਾ, ਉਹਦੇ ਵਿੱਚ ਉਹ ਕਹਿੰਦਾ the wealthiest place on the earth is graveyard, ਸਿਵਿਆਂ 'ਚ। ਕਿਉਂਕਿ ਲੋਕੀ ਉੱਥੇ ਤੁਸੀਂ ਦੇਖੋਗੇ ਟੈਲੈਂਟ ਜਿਹੜੇ ਲੋਕੀ ਨਾਲ ਲੈ ਕੇ ਆਏ ਤੇ ਕਦੇ ਡਿਸਕਵਰ ਨਹੀਂ ਕੀਤੇ, ਉਹਨਾਂ ਨੂੰ ਨਾਲ ਹੀ ਲੈ ਗਏ ਵਾਪਸ, ਰਾਈਟ? ਆਪਾਂ ਭੇਡ ਚਾਲ 'ਚ ਬਹੁਤ ਪੈਂਦੇ ਆ, ਰਾਈਟ? ਕਿ ਓਕੇ ਆਮ ਨਾਟ ਸੇਇੰਗ ਕੋਈ ਪ੍ਰੋਫੈਸ਼ਨ ਮਾੜਾ ਵਾ ਜਾਂ ਚੰਗਾ ਵਾ, ਕਿ ਰੀਅਲ estate 'ਚ ਬਹੁਤ ਪੈਸੇ ਆ, ਚਲੋ ਜੀ ਮੌਰਗੇਜ 'ਚ ਬਹੁਤ ਪੈਸੇ ਆ, ਸਾਰੇ ਜੀ ਮੌਰਗੇਜ ਦੇ ਵਿੱਚ, ਇੰਸ਼ੋਰੈਂਸ ਵਾਲੇ ਬਹੁਤ ਕਮਾਉਂਦੇ ਆ, ਚਲੋ ਜੀ ਸਾਰੇ ਇੰਸ਼ੋਰੈਂਸ ਦੇ ਵਿੱਚ। ਬਟ ਆਈ ਫੀਲ ਕਿ ਹਰੇਕ ਬੰਦੇ ਨੂੰ ਰੱਬ ਇੱਕ ਡਿਫਰੈਂਟ ਤੇ ਯੂਨੀਕ ਟੈਲੈਂਟ ਦੇ ਕੇ ਭੇਜਦਾ, ਰਾਈਟ? ਇਟਸ ਅਪ ਟੂ ਯੂ, ਇਟਸ ਅਪ ਟੂ ਯੂ if you want to discover it and find it, or you just want to quote your happiness to the money, to wealth, materialistic right? things. ਮੈਂ ਉਹਦੀ ਹੰਬਲ ਦਾ ਪੋਇਟ ਆ ਜਿਹੜਾ, ਉਹਨੇ ਬੁੱਕ ਦੇ ਵਿੱਚ ਲਿਖਿਆ ਸੀਗਾ, ਉਹਦੀ ਬੁੱਕ ਦੇ ਵਿੱਚ ਕਹਿੰਦਾ, ਬੁੱਕ 'ਚ ਸੀ ਪਤਾ ਨਹੀਂ ਪੋਡਕਾਸਟ ਸੀਗਾ, ਕਹਿੰਦਾ there is a new religion, ਕਹਿੰਦਾ ਬਾਕੀ ਰਿਲੀਜਨ ਤਾਂ ਚੱਲਦੇ ਆ ਆਪਣੇ, ਰਾਈਟ? ਕਹਿੰਦਾ there is a new religion, it's called buy things and be happy. You Amazon ਤੋਂ ਕਿੰਨੀਆਂ ਚੀਜ਼ਾਂ ਬਾਏ ਕਰਦੇ ਆ, every day ਕੋਈ ਡੱਬਾ ਆਇਆ, you will find something ਕਿ ਹਾਂ ਵਧੀਆ, ਹੁਣ ਅਗਲਾ ਕੀ ਬਾਏ ਕਰੀਏ, ਹੁਣ ਅਗਲਾ ਕੀ ਬਾਏ ਕਰੀਏ, ਰਾਈਟ? ਡੋਪਾਮਾਈਨ ਰਿਲੀਜ਼ ਹੋਈ, ਡੋਪਾਮਾਈਨ ਰਿਲੀਜ਼ ਹੁੰਦੀ ਹੈ ਜਦੋਂ ਕੋਈ ਨਵੀਂ ਚੀਜ਼ ਆਉਂਦੀ ਹੈ, ਰਾਈਟ? ਦੈਨ ਬਟ ਜਦੋਂ ਤੁਸੀਂ ਨੈਚੁਰਲੀ ਕੋਈ ਬੁੱਕਾਂ ਪੜ੍ਹਦੇ ਹੋ, ਕੋਲਡ ਸ਼ਾਵਰ ਲੈਂਦੇ ਹੋ, ਰਾਈਟ? ਵਰਕਆਊਟ ਕਰਦੇ ਹੋ, ਉਹ ਜਿਹੜੀ ਡੋਪਾਮਾਈਨ ਰਿਲੀਜ਼ ਹੁੰਦੀ ਹੈ ਨਾ, ਉਹਦੇ ਵਿੱਚ ਤੁਹਾਨੂੰ ਬੋਡੀ ਘਮਾਉਣੀ ਪੈਂਦੀ ਹੈ ਜ਼ਿਆਦਾ, ਜ਼ੋਰ ਲਾਉਣਾ ਪੈਂਦਾ ਵਾ, ਐਫਰਟ ਲਾਉਣਾ ਪੈਂਦਾ। ਐਫਰਟ ਲਾ ਕੇ ਆਪਣੇ ਮੈਜੋਰਟੀ ਆਫ ਬੰਦੇ ਰਾਜੀ ਨਹੀਂ ਹੈਗੇ, ਉਹਨਾਂ ਨੂੰ ਏਦਾਂ ਹੁੰਦਾ ਖਾਣ ਨੂੰ ਦੇ ਦਿਓ ਕੁਛ, ਅਸੀਂ ਸੈੱਟ ਹੋ ਜਾਈਏ। ਕਿਹੜੀ ਗੋਲ ਮੈਨੂੰ ਕੰਮ ਤੇ ਇੱਕ ਅੰਕਲ ਹੈਗੇ ਮੇਰੇ ਨਾਲ, ਉਹ ਕਹਿੰਦੇ ਪੱਟ ਬਣਾਉਣੇ ਆ, ਪੱਟ ਮੈਂ ਕਹਿੰਦਾ ਪੱਟ ਬਣਾਉਣੇ ਆ, ਮੈਂ ਦੱਸ ਕੀ ਖਾਈਏ ਤਾਂ ਪੱਟ ਬਣ ਜਾਣ। ਮੈਂ ਕਿਹਾ ਜੀ ਮੈਨੂੰ ਨਹੀਂ ਲੱਭਿਆ ਹਜੇ ਤੱਕ, ਹਾਲੇ ਕੀ ਖਾਈਏ ਤੇ ਪੱਟ ਬਣ ਜਾਣ। ਬਈ ਏਦਾਂ ਹੀ ਕਈ ਮਿਲ, ਭਾਜੀ ਢਿੱਡ ਨਹੀਂ ਘਟਦਾ, ਕਿਹੜਾ ਸਪਲੀਮੈਂਟ ਲਈਏ ਢਿੱਡ ਘਟ, ਹਾਂ ਕਿਹੜੀ ਗੋਲੀ ਖਾਈਏ, ਹਾਂ। ਤੇ ਲੋਕੀ ਸੋਸ਼ਲ ਮੀਡੀਆ ਤੇ ਆਹ ਚੀਜ਼ ਵੇਚਦੇ ਆ, ਈਜ਼ੀ। ਮੈਂ ਹੁਣ ਸ਼ਿਲਾਜੀਤ ਪ੍ਰਮੋਟ ਕਰਦਾ, ਮੈਂ ਕਹਾਂ ਸ਼ਿਲਾਜੀਤ ਲੋ ਤੁਹਾਡੇ ਪੱਟ ਬਣ ਜਾਣਗੇ, ਯੂ ਕੈਨ ਜੋ ਮਰਜ਼ੀ ਕਰ, ਸ਼ਿਲਾਜੀਤ ਲੋ ਦੇਖੋ। ਹੁਣ ਮੈਂ ਜਦੋਂ ਕਟਿੰਗ ਕਰਨੀ ਸ਼ੁਰੂ ਕਰਨੀ ਹੈ, ਜਦੋਂ ਮੇਰੇ ਮਾੜੇ ਮੋਟੇ ਜਿਹੇ ਐਬਸ ਨਿਕਲ, ਦੇਖੋ ਸ਼ਿਲਾਜੀਤ ਲਈ ਮੇਰੇ ਐਬਸ ਨਿਕਲੇ, ਲੋਕੀ ਮੰਨਦੇ ਆ, ਉਹਦੇ ਵਿੱਚ ਪੈ ਜਾਂਦੇ ਆ, ਈਜ਼ੀ ਟ੍ਰੈਪ। ਕੋਈ ਵੀ ਚੀਜ਼ ਤੁਸੀਂ, ਮੈਂ ਹੁਣ 36 ਚੀਜ਼ਾਂ ਹੋਰ ਕਰਕੇ ਮੈਂ ਆਪਣੀ ਸ਼ੇਪ 'ਚ ਆਇਆ ਹਾਂ, ਕੋਈ ਮੈਂ ਇੱਕ ਚੀਜ਼ ਕਾਫੀ ਚੱਕ ਕੇ ਕਹਾਂ ਜੀ ਟਿਮ ਹਾਰਟਨ ਦੀ ਕਾਫੀ ਪੀਓ ਤੇ ਐਬਸ ਕੱਢੋ, ਚੱਕੋ, ਲੋਕਾਂ ਨੇ ਕਹਿਣਾ ਟਿਮ ਹਾਰਟਨ ਦੀ ਕਿਹੜਾ ਆਰਡਰ ਕਿਹੜਾ ਆਦਾ, ਡਾਰਕ ਰੋਸਟ ਪੀਂਦਾ ਕਿਹੜੀ ਪੀਂਦਾ, ਰਾਈਟ? ਸੋ ਲਾਈਕ ਮਿਹਨਤ ਜਿਹੜੀ ਉਹਨੂੰ ਤੁਸੀਂ ਕਦੇ ਵੀ ਕਿਸੇ ਪਿਲ ਦੇ ਨਾਲ ਜਾਂ ਗੋਲੀ ਜਾਂ ਪਾਊਡਰ ਦੇ ਨਾਲ ਰਿਪਲੇਸ ਨਹੀਂ ਕਰ ਸਕਦੇ। ਉਹੀ ਜਿਹੜਾ ਅੰਦਰੋਂ ਮਾਈਂਡ ਸੈਟ ਬਣਦਾ ਮਿਹਨਤ ਦੇ ਨਾਲ, ਫਿਜ਼ੀਕੈਲਿਟੀ ਬੰਦਾ ਸਟਰੋਂਗ ਹੁੰਦਾ, ਰੀਡਿੰਗ ਬੁੱਕਸ, ਕੋਲਡ ਸ਼ਾਵਰ ਤੁਸੀਂ ਕਹਿੰਦੇ ਸੀ ਕਰਕੇ, ਜਿਮ 'ਚ ਜ਼ੋਰ ਲਾਉਣਾ, ਉਹ ਤੁਸੀਂ ਇੱਕ ਗੋਲੀ ਤੋਂ ਨਹੀਂ ਮਿਲ ਸਕਦਾ। ਗੋਲੀ ਨਾਲ ਤੁਸੀਂ ਚੀਜ਼ਾਂ ਇਨਹੈਂਸ ਕਰ ਸਕਦੇ ਆ, ਪਰ ਉਹਦੇ ਨਾਲ ਤੁਹਾਨੂੰ ਬੈਨੀਫਿਟ ਉਨੀ ਤੱਕ ਨਹੀਂ ਮਿਲਦਾ ਜੇ ਤੁਸੀਂ ਐਫਰਟ ਨਹੀਂ ਪਾਉਂਦੇ। ਐਨੀ ਟਾਈਮ ਜਦੋਂ ਵੀ ਤੁਸੀਂ ਕਿਸੇ ਅਨਕੰਫਰਟੇਬਲ ਚੀਜ਼ ਤੋਂ ਨਿਕਲਦੇ ਹੋ, ਉੱਥੇ ਗਰੋ, ਰਾਈਟ? ਗਰੋਥ ਉੱਥੇ ਹੀ ਆ, ਜਿਵੇਂ ਕਹਿੰਦੇ ਆ ਨਾ ਬੀਜ ਨੂੰ ਵੀ ਫਟਣਾ ਪੈਂਦਾ, ਫਿਰ ਉਹ 'ਚ ਬੂਟਾ ਨਿਕਲਦਾ, ਫੇਰ ਕੁਛ ਬਣਨਾ, ਰਾਈਟ? ਜਿੰਨਾ ਚਿਰ ਤੁਸੀਂ ਫੇਲ ਨਹੀਂ ਹੁੰਦੇ ਕਿਸੇ ਚੀਜ਼ 'ਚ, ਤੁਸੀਂ ਗਰੋ ਨਹੀਂ ਕਰ ਸਕਦੇ। ਬੰਦਾ ਉਹੀ ਫੇਲ ਹੁੰਦਾ ਜਿਹਨੇ ਟਰਾਈ ਕੀਤੀ ਹੋਵੇ। ਜਿਹੜੇ ਬੰਦੇ ਨੇ ਕਦੇ ਫੇਲੀਅਰ ਨਹੀਂ ਨਾ ਫੇਸ ਕੀਤਾ, ਉਹਨੇ ਕਦੇ ਕੁਛ ਟਰਾਈ ਨਹੀਂ ਕੀਤੀ, ਰਾਈਟ? ਦੇ ਆਰ ਕੰਫਰਟੇਬਲ ਵਿਦ ਬੀਇੰਗ ਮੀਡੀਓਕਰ, ਰਾਈਟ? ਸੋ ਹਰੇਕ ਬੰਦੇ ਦਾ ਕਹਿ ਲਓ ਆਪਣਾ ਟੈਲੈਂਟ ਹੁੰਦਾ ਵਾ, ਪਰ ਉਹ ਟੈਲੈਂਟ ਡਿਸਕਵਰ ਕਰਨ ਦੇ ਲਈ ਤੁਹਾਨੂੰ ਬ੍ਰੇਨ ਟ੍ਰੇਨ ਕਰਨਾ ਪੈਂਦਾ ਪਹਿਲਾਂ, ਐਂਡ ਯੂ ਹੈਵ ਟੂ ਟ੍ਰੇਨ ਵੀ ਤੁਹਾਨੂੰ ਉਹ ਤੁਸੀਂ ਕਹਿੰਦੇ ਤਾਂ ਕਿਸੇ ਚੀਜ਼ ਨੂੰ ਗਰੋ ਕਰਨ ਉਹਨੂੰ ਪਹਿਲਾਂ ਫਟਣਾ ਪੈਂਦਾ, ਸੀਕ੍ਰੇਟ ਲਾ ਲਓ। that ਉਹ ਹਰੇਕ ਇੰਡੀਵਿਜੂਅਲ ਨੂੰ ਵੀ ਇੱਦਾਂ ਹੀ ਹੋਣਾ ਚਾਹੀਦਾ, that you have to be put into a situation ਜਿਹਦੇ ਵਿੱਚ ਉਹ ਤੁਹਾਨੂੰ ਉਹ ਜੋ ਵੀ ਤੁਸੀਂ ਸਿੱਖਿਆ, ਸਕਿੱਲਸ ਲਰਨ ਕੀਤੇ, whatever you did to overcome it, ਉਹ ਤੁਸੀਂ ਕਿੱਦਾਂ ਉਹਨੂੰ ਐਡਵਾਂਸ ਕਰਕੇ ਫਿਊਚਰ 'ਚ ਗਰੋ ਕਰ ਸਕਦੇ ਹੋ। Yeah, that's true. So you start listening to books. I try. ਮੈਂ ਕਈ ਵਾਰੀ ਆਪ ਪੜ੍ਹ ਕੇ ਵੀ ਦੇਖ ਲੈਂਦਾ, try whenever I have time. ਹੁਣ ਕਈ ਦਿਨ ਲੰਬੇ ਦਿਨ ਕੰਮ ਦੇ ਲੰਬਾ ਚਿਰ ਹੋ ਜਾਂਦਾ, go home, do a bit more work, ਔਖਾ ਹੋ ਜਾਂਦਾ, but if I can even read 5 pages a day, that's better than nothing. How about that 70 hard challenge? 70 hard challenge? I think 75 hard challenge. ਉਹਦੇ ਵਿੱਚ ਹੁੰਦਾ ਕਿ ਬੁੱਕ ਤੁਸੀਂ ਪੜ੍ਹਨੀ ਆ, cold shower ਲੈਣਾ, you're doing 2 workouts, one out, right? Because I listened to that guy who invented that challenge. I forget his name now, right? I know, but I've been there. A lot of people do it. Yeah, because he has another big challenge. I think that's like 70 hard life or something. Okay. Ode which you are taking 5-minute cold shower every day. Oh yeah. And
they are like, it's like the step up from 70 it's an hertz. advancement, right? Yeah, advancement. And people, they actually see big changes. Yeah. ਹੁਣ ਉਹਨੂੰ ਭਾਵੇਂ ਤੁਸੀਂ ਸੋਸ਼ਲ ਮੀਡੀਆ ਕਹਿ ਲਓ ਕਿ ਸੋਸ਼ਲ ਮੀਡੀਆ ਤੇ ਤੁਹਾਨੂੰ ਪਬਲਿਸਿਟੀ ਉਹਨਾਂ ਜ਼ਿਆਦਾ ਮਿਲੀ ਹੈ ਉਹਦੇ ਕਰਕੇ ਤੁਸੀਂ you kind of more motivated. ਹੁਣ ਸੋਸ਼ਲ ਮੀਡੀਆ ਵੀ ਡੋਪਾਮਾਈਨ ਰਿਲੀਜ਼ ਕਰਦਾ ਬਹੁਤ ਜ਼ਿਆਦਾ instantly ਹੁਣ TikTok ਦੇਖ ਲਓ, you just keep scrolling, you see, you feel good. Yeah, you feel good. And ਜਦੋਂ ਹੁਣ ਮੇਰੇ ਅੱਗੇ ਦੇ ਲਾਈਕ ਚਾਹ ਆਏ ਹੁਣ ਮੈਨੂੰ ਵੀ ਵਧੀਆ ਲੱਗਦਾ ਕਿ ਮੇਰੇ ਲਾਈਕ ਆਏ ਹੋਏ ਆ, I have so many views, ਲੋਕੀ ਮੈਨੂੰ ਦੇਖਦੇ ਪਏ ਆ, ਮੈਂ ਕੁਝ ਚੰਗਾ ਕਰਦਾ ਪਿਆ ਵਾਂ। ਸੋ ਪਰ ਚੰਗੀਆਂ ਚੀਜ਼ਾਂ ਪ੍ਰਮੋਟ ਹੋਣੀਆਂ ਚਾਹੀਦੀਆਂ ਸੋਸ਼ਲ ਮੀਡੀਆ ਤੇ, ਰਾਈਟ? ਹੁਣ ਜਿਵੇਂ ਆਪਾਂ ਪੋਡਕਾਸਟ ਕਰਦੇ ਪਏ ਆ, ਕੋਈ ਕੰਟਰੋਵਰਸੀ ਨਹੀਂ ਹੈਗੀ, ਇਹਦੇ ਇੰਨੇ ਵਿਊ ਨਹੀਂ ਹੋਣੇ। No, that's okay, ਰਾਈਟ? ਕਿਉਂਕਿ ਮੈਨੂੰ ਪਤਾ ਕਿ ਮੈਂ ਜਦੋਂ ਰਾਤੀ ਸੌਣਾ ਹਾਂਜੀ ਮੈਂ ਕੁਝ ਚੰਗਾ ਕੀਤਾ। Exactly. There's another value ਵਾਲੀ ਚੀਜ਼ ਕੱਢੀ ਹੈ ਜਿਹੜਾ ਕੋਈ ਇੱਕ ਵੀ ਸੁਣ ਲੇ, he's gonna learn something. If I want to make it controversial, I can compare you with the therapist ਜਿੰਨਾ ਕੋ ਮੈਂ ਪਹਿਲਾਂ ਜਾਂਦਾ ਹੁੰਦਾ ਸੀਗਾ। I can compare them like, oh, ਇਦਾਂ ਕਰਦਾ। And there are things I can talk about ਕਿ ਭਾਈ ਉਹਨਾਂ ਨੇ ਇਦਾਂ ਕੀਤਾ ਸੀਗਾ ਪਰ you did it differently, ਤੂੰ ਮੈਨੂੰ ਇਦਾਂ ਠੀਕ ਕਰਤਾ, ਉਹ ਫਲਾਣੇ ਬੰਦੇ ਨੇ ਕੀਤਾ ਨਹੀਂ all. But what's the point of that? ਹਰੇਕ ਜੇ ਮੈਂ ਸੋਚਦਾ ਜਦੋਂ ਤੁਸੀਂ ਜ਼ਿੰਦਗੀ 'ਚ ਕਿਸੇ ਮਾੜੇ ਟਾਈਮ 'ਚੋਂ ਨਿਕਲਦੇ ਹੋ, ਹਾਂਜੀ, ਤੁਸੀਂ ਚੰਗੇ ਟਾਈਮ ਨੂੰ ਉਹਨਾਂ ਐਪਰੀਸ਼ੀਏਟ ਕਰਦੇ ਹੋ। You value little things, right? ਜਦੋਂ ਤੁਸੀਂ ਹਮੇਸ਼ਾ ਹੀ ਚੰਗੇ ਟਾਈਮ 'ਚੋਂ ਨਿਕਲ ਜਾਓ, ਜਿਹੜੇ ਜਵਾਕਾਂ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਈਜ਼ੀ ਲਾਈਫ ਮਿਲੇ, ਵਿਗੜਦੇ ਉਹ ਹੁੰਦੇ ਆ। No, it's true. ਜਿਹੜੇ ਮਾੜੇ ਹਾਲਾਤਾਂ 'ਚੋਂ ਨਿਕਲੇ ਹੋਣ ਉਹਨਾਂ ਨੂੰ ਹਰੇਕ ਚੀਜ਼ ਦੀ ਵੈਲਿਊ ਹੁੰਦੀ ਆ, ਰਾਈਟ? ਸੋ ਮੈਂ ਮੋਸਟਲੀ ਕਹਿੰਦਾ ਹੁਣ ਨਾ ਇੱਕ ਥੱਪੜ ਯਾਦ ਰਹਿੰਦਾ, ਸ਼ਾਬਾਸ਼ੀ ਨਹੀਂ ਕਦੇ ਯਾਦ ਰਹਿੰਦੀ ਹੁੰਦੀ। ਹੁਣ ਸਾਡੇ ਟੀਚਰਾਂ ਨੇ ਛੋਟੇ ਹੁੰਦਿਆਂ ਨੂੰ ਜਿੰਨੇ ਥੱਪੜ ਮਾਰੇ ਮੈਨੂੰ ਕੱਲੇ ਟੀਚਰ ਦਾ ਨਾਂ ਪਤਾ ਚੇਤਾ ਹੈ, ਰਾਈਟ? ਤੇ ਹਜੇ ਵੀ ਜਦੋਂ ਅਸੀਂ ਜਾਵਾਂਗੇ ਅਸੀਂ ਪੈਰੀ ਹੱਥ ਲਾਉਂਦੇ ਹਾਂ ਉਹਨਾਂ ਦੇ। The respect is right? It's not ਕਿ I hate them because ਮੈਨੂੰ ਪਤਾ ਉਹ ਥੱਪੜ ਨੇ ਮੇਰੀ ਜ਼ਿੰਦਗੀ 'ਚ ਕੀ ਇਫੈਕਟ ਕੀਤਾ। ਥੱਪੜ ਦਾ ਵੈਲਿਊ ਕੀ ਸੀ? Yeah. So anytime ਜਦੋਂ ਤੁਸੀਂ ਵੀ ਜਿਹੜੇ ਹਾਰਡ ਟਾਈਮ 'ਚੋਂ ਨਿਕਲਦੇ ਹੋ, it makes you a better person. And right? I view like that. I went through my cancer at a young age. And all the things ਜਿਹੜੀ ਮੈਂ within ਆਪਣੇ ਆਪ ਬਾਰੇ learn ਕੀਤਾ, I learned about society, all the experiences and things I learned during that time, that almost like 8 to 9 month span, all ਲੈ ਕੇ is why I've been able to become who I am today. ਉਹ experience ਨੇ kind of mold ਕੀਤਾ ਮੈਨੂੰ into the mindset I have now. ਹੁਣ ਜਿੱਦਾਂ ਹੁਣ gym ਦੇ ਵਿੱਚ personal training ਕਰਦਾ client ਨੂੰ, listen ਕਰਦੇ ਆ their problems, guiding them with certain things, training their mindset along with their body. It's a big thing. And because ਮੈਂ experience ਕੀਤਾ, ਮੈਂ understand ਕਰਦਾ what somebody feels on emotional level, spiritual, physical, all these different aspects. And ਉਹਦੇ ਨਾਲ ਫਿਰ ਮੈਂ better help ਕਰ ਸਕਦਾ। ਤੁਸੀਂ ਵੀ ਐਸੀ ਤੁਹਾਡਾ ਮੋਢਾ ਦੁਖਦਾ ਸੀ। Because I know what it feels like when you're not happy with where you are, and you feel stuck. I know how you feel, so I'm going to do whatever I can to make you feel better. Same thing ਜਦੋਂ ਮੇਰੇ ਕੋਲ ਵੀ client ਆਉਂਦੇ ਆ, right? And they are going through stuff. ਕਿਉਂਕਿ ਜਦੋਂ ਤੁਸੀਂ ਕਹਿੰਦੇ ਹੋ ਕਿ ਡਾਈਟ ਘਟਾਓ, oh I feel lightheaded, the things change. ਹਾਂ ਮੈਨੂੰ ਥੋੜਾ ਜਿਹਾ ਕੁਝ ਖਾਣ ਨੂੰ ਹੋਰ ਦੇ ਦੇ, ਮੈਂ ਥੋੜਾ ਜਿਹਾ ਆਹ ਖਾ ਲਾਂ, ਮੈਂ ਥੋੜਾ ਜਿਹਾ I can relate, I've been through it. Right? You do on an everyday basis. Like ਜਦੋਂ ਕਾਰਡੀਓ ਵਧਾਉਣ ਨੂੰ ਕਹਿੰਦਾ ਮੇਰੀ ਲੱਤਾਂ ਬਹੁਤ ਦੁਖਦੀਆਂ ਨੇ, I was like, do you do stretching? No. Okay. ਮੇਰੇ ਕ੍ਰੈਂਪ ਬਹੁਤ ਪੈਂਦੇ ਆ, ਪਾਣੀ 4 ਲੀਟਰ ਪੀਂਦੇ ਹੋ? ਨਹੀਂ, ਰਾਈਟ? ਸੋ ਲਾਈਕ ਜਦੋਂ ਤੁਸੀਂ ਆਪ ਪੇਨ ਚੋਂ ਨਿਕਲੇ ਹੋਵੇਂ, ਪ੍ਰੋਸੈਸ ਚੋਂ ਨਿਕਲੇ ਹੋਣ ਨਾ, ਇੱਕ ਹੁੰਦਾ ਕਿ ਤੁਸੀਂ ਬੁੱਕਾਂ ਪੜ੍ਹ ਕੇ ਕੁਝ ਕੀਤਾ, ਇੱਕ ਹੁੰਦਾ ਕਿ ਤੁਸੀਂ ਹੱਡੀ ਚੀਜ਼ਾਂ ਹਟਾਈਆਂ ਹੋਈਆਂ, ਐਕਸਪੀਰੀਅੰਸ, ਰਾਈਟ? ਐਕਸਪੀਰੀਅੰਸ ਐਕਚੁਅਲੀ ਲਿਵ ਕੀਤਾ ਉਹਦੇ ਵਿੱਚ, ਹਾਂ, ਫਿਰ ਤੁਸੀਂ ਰਿਲੇਟ ਜ਼ਿਆਦਾ ਕਰਦੇ ਹੋ। ਐਂਡ ਐਕਸ਼ਨ ਸਪੀਕਸ ਲਾਊਡਰ ਦੈਨ ਵਰਡਸ, ਰਾਈਟ? ਤੇ ਲੋਕੀ ਜੋ ਦੇਖਦੇ ਆ, ਵੈਨ ਆਈ ਸਾ ਯੂ, ਜਦੋਂ ਮੈਂ ਪਹਿਲੀ ਵਾਰੀ ਆਇਆ ਸੀਗਾ, ਯੂ ਐਗਜ਼ਾਮਿਨ ਮੀ ਕਿ ਅਸੈਸਮੈਂਟ ਸਾਰਾ ਕੁਝ ਕੀਤਾ, ਰਾਈਟ? ਐਂਡ ਦੈਨ ਈਵਨ ਦੋ ਇਟਸ ਨਾਟ ਕਿ ਹਾਂ ਪਹਿਲੀ ਵਾਰੀ ਕਰ ਲਿਆ ਅਸੈਸਮੈਂਟ ਦੀ ਫੀਸ ਸੀਗੀ, ਔਰ even when I come see you, every time you assess ਕਿ ਇੱਦਾਂ ਨਹੀਂ ਇੱਦਾਂ ਨਹੀਂ ਆਹ ਤੁਹਾਡੀ ਮੋਬਿਲਿਟੀ ਇੰਨੀ ਨਹੀਂ ਹੈਗੀ ਜਾਂ ਇੰਨੀ ਨਹੀਂ ਹੈਗੀ। ਨਾ ਕੁਐਸਚਨ ਵੀ ਉਸ ਸਾਹਮਣੇ ਹੁਣ ਜੇ ਇੱਕ ਦਿਨ ਤੁਹਾਡਾ ਮੋਢਾ ਮੂਵ ਪ੍ਰੋਪਰਲੀ ਕਰਦਾ, ਅਗਲੀ ਦਿਨ ਇਟਸ ਨਾਟ ਮੂਵਿੰਗ ਪ੍ਰੋਪਰਲੀ, ਮੈਂ ਤੁਹਾਨੂੰ ਪੁੱਛਣਾ ਤੁਸੀਂ ਕੀ ਡਿਫਰੈਂਟ ਕੀਤਾ, then ਸਾਨੂੰ ਰਿਸਟ੍ਰਿਕਸ਼ਨ ਦੱਸਦੀ ਹੈ। yeah so anytime ਕਹਿ ਲਓ ਜਿਹੜਾ ਵੀ ਬੰਦਾ ਕਿਸੇ ਚੀਜ਼ ਚੋਂ ਨਿਕਲਿਆ ਹੋਵੇ ਨਾ, ਉਹ ਤੁਹਾਨੂੰ ਵਧੀਆ ਸਲਾਹ ਦਊਗਾ rather than ਜਿਹੜੇ ਬੰਦੇ ਨੇ ਇਕੱਲੀਆਂ ਬੁੱਕਾਂ ਪੜ੍ਹ ਕੇ, ਡਿਗਰੀ ਕਹਿ ਲਓ ਪੇਪਰ ਦਾ, ਇਟਸ ਜਸਟ ਪੇਪਰ, ਰਾਈਟ? ਪਰ ਜੇ ਤੁਹਾਨੂੰ ਐਕਚੁਅਲ 'ਚ ਨਹੀਂ ਪਤਾ ਕਿ ਚੀਜ਼ ਕਰਨੀ ਕਿੱਦਾਂ ਤੇ ਤੁਸੀਂ ਉਹਨੂੰ ਇੰਪਰੂਵ ਕਿੱਦਾਂ ਕਰ ਸਕਦੇ ਹੋ, ਰਾਈਟ? ਉਹਦੀ ਵੈਲਿਊ ਐਜੂਕੇਸ਼ਨ ਦੀ ਉਦੋਂ ਪਤਾ ਲੱਗਦੀ ਜੇ ਤੁਸੀਂ ਜੋ ਬੁੱਕ ਦੇ ਪੜ੍ਹਿਆ ਉਹਨੂੰ ਅਪਲਾਈ ਕਰ ਸਕਦੇ ਹੋ। ਉਹਦੀ ਐਪਲੀਕੇਸ਼ਨ ਤਾਂ ਉਹਦੇ ਨਾਲ ਰਿਜ਼ਲਟ ਪ੍ਰੋਵਾਈਡ ਕਰ ਸਕਦੇ। ਯੂ ਆਰ ਕੈਂਸਰ ਫ੍ਰੀ ਨਾਓ, ਯੂ ਡੋਂਟ ਹੈਵ ਟੂ ਡੂ ਐਨੀ ਟ੍ਰੀਟਮੈਂਟ। ਸੋ ਜਦੋਂ ਤੁਸੀਂ ਹੁਣ ਫਿਟਨੈਸ ਦੇ ਵਿੱਚ ਆਉਣ ਲੱਗੇ, ਰਾਈਟ, ਫੈਮਿਲੀ ਨੇ ਨਹੀਂ ਕਿਹਾ ਕਿ ਕੋਈ ਬਹਿ ਕੇ ਕਰਨ ਵਾਲਾ ਕੰਮ ਕਰਦੇ, you've been through cancer, right? It can come back, because I feel like ਜੜ ਉੱਥੇ ਹੁੰਦੀ ਆ, I feel like ਜੜ ਉੱਥੇ ਹੁੰਦੀ ਆ, ਕਦੇ ਵੀ ਵਾਪਸ ਆ ਸਕਦੀ ਆ। Technically, I've been told that. ਹੁਣ ਏਦਾਂ ਹੁੰਦਾ, ਹੁਣ 5 ਸਾਲ ਦਾ ਯੂਜੂਅਲੀ ਦਿੰਦੇ ਹੁੰਦੇ, every year
after first initially every 6 months got them they test blood work to make sure nothing comes back because the risk of getting cancer again is a lot higher and all test got everything but ਡਾਕਟਰ ਹੁਣ ਜਦੋਂ ਮੈਂ ਰੇਡੀਏਸ਼ਨ ਵੀ ਕਰਦਾ ਸੀ ਡਾਕਟਰ ਤੇ ਮੈਨੂੰ ਕਹਿੰਦੇ ਸੀਗੇ ਤੂੰ ਟੇਕ ਇਟ ਈਜ਼ੀ ਕਰ ਮੈਨੂੰ ਆਈ ਫੈਲਟ ਫਰੀ ਅਗੇਨ ਆਈ ਫੈਲਟ ਲਾਈਕ ਆਈ ਕੈਨ ਲਿਵ ਮਾਈ ਲਾਈਫ ਮੈਂ ਆਪਣੇ ਆਪ ਨੂੰ ਫੇਰ ਗਰੋ ਕਰ ਸਕਦਾ ਗੈਟ ਮਾਈ ਲਾਈਫ ਔਨ ਟਰੈਕ ਸੋ ਐਜ਼ ਆਈ ਵਾਸ ਗੋਇੰਗ ਥਰੂ ਐਵਰੀਥਿੰਗ ਆਈ ਸਟਾਰਟਡ ਗੋਇੰਗ ਟੂ ਜਿਮ ਇਵਨ ਹਾਰਡਰ ਸਟਾਰਟਡ ਈਟਿੰਗ ਮੋਰ ਅਗੇਨ and within a month I put on 20 pounds not a muscle just I put on 20 pounds again that I lost ਇੱਕ ਬੁੱਕ ਮੈਂ ਰੀਡ ਕਰਦਾ ਪਿਆ ਸੀਗਾ ਮੈਂ ਸਾਰੀ ਨਹੀਂ ਪੜ੍ਹੀ ਹੈਗੀ ਉਹਦੇ ਵਿੱਚ ਉਹ ਕਹਿੰਦੇ ਸੀ ਕਿ ਸਕੈਲਟਨ ਮਸਲ ਆ ਜਿੰਨਾ ਤੁਹਾਡਾ ਸਕੈਲਟਨ ਮਸਲ ਸਟਰੋਂਗ ਹੋਊਗਾ ਤੁਹਾਡੇ ਸਿਸਟਮ ਲਈ ਤੁਹਾਡੀ ਲੌਂਗਜੈਵਿਟੀ ਦੇ ਲਈ ਤੁਹਾਡੀ ਲਾਈਫ ਦੇ ਲਈ ਉਹ ਵਧੀਆ ਹੁੰਦਾ ਉਹ ਕੱਲਾ ਲੇਡੀਜ਼ ਲਈ ਨਹੀਂ ਹੋ ਸਕਦਾ ਤੇ ਉਹ ਕੱਲਾ ਮੈਨਸ ਲਈ ਨਹੀਂ ਦੋਹਾਂ ਦੇ ਸਟਰੋਂਗ ਹੋਣੇ ਚਾਹੀਦੇ ਆ everyone needs to be strong ਸਾਰਿਆਂ ਦੀ ਫਾਊਂਡੇਸ਼ਨ ਜਿਹੜੀ ਆ that needs to be strong ਹੁਣ ਇੱਥੇ ਕਈ ਜਾਣੇ ਕਹਿੰਦੇ ਲੇਡੀਜ਼ ਨੂੰ ਵਰਕਆਊਟ ਨਹੀਂ ਕਰਨਾ ਚਾਹੀਦਾ ਜਾਂ ਕੁਛ ਇਦਾਂ ਦਾ ਸਿਸਟਮ ਰਾਈਟ I was thinking about it one time then I was like why my mom is so fit right then I just start going back in time she used to do more than 100 or 200 squats every day there you go but it was an actual squat ਹੁਣ ਉਹਨਾਂ ਨੇ ਥੱਲੇ ਬਹਿ ਕੇ ਪਹਿਲਾਂ ਸਵੇਰੇ ਥਾਪੀ ਦੇ ਨਾਲ ਉਹ ਧੋਣੇ ਕੱਪੜੇ and as she's doing the ਕੱਪੜੇ she's getting up sitting down then ਬਾਅਦ ਚੋਂ ਉਹ ਬਾਲਟੀ ਗਿੱਲੇ ਕੱਪੜਿਆਂ ਵਾਲੀ ਭਰ ਕੇ ਉਹਨਾਂ ਨੇ ਤੀਜੀ ਮੰਜ਼ਿਲ ਦੇ ਉੱਤੇ ਜਾ ਕੇ ਸੁੱਕਣੇ ਪਾਉਣੇ ਰਾਈਟ ਤੇ ਵਿੱਚ ਜੇ ਮੇਰੇ ਵੀ 2-3 ਲਾ ਦੇਣੀਆਂ ਕਿਉਂਕਿ ਮੈਂ ਪੈਸੇ ਮੰਗੇ ਜਾਣੇ ਮੰਮੀ 5 ਰੁਪਏ ਦੇ 10 ਰੁਪਏ ਦੇ ਤੇ ਉਹ ਜਿਹੜੀ ਗਿੱਲੀ ਜੁੱਤੀ ਹੁੰਦੀ ਸੀਗੀ ਜਿਹੜੀ ਵਾਸ਼ਰੂਮ 'ਚ ਜਾਣੀ ਜਾਂ ਉਹੀ ਗਿੱਲੀ ਜੁੱਤੀ ਪਲਾਸਟਿਕ ਵਾਲੀ ਮੇਰੇ ਮੂੰਹ ਤੇ ਪੈਂਦੀ ਹੁੰਦੀ ਸੀਗੀ ਸੋ she used to do a lot of work sit down get up ਆਹ ਸਮਾਨ ਚੱਕ ਕੇ ਉੱਤੇ ਲੈ ਕੇ ਗਏ ਆਹ ਸਮਾਨ ਚੱਕ ਕੇ ਥੱਲੇ ਲੈ ਗਏ so she was using her muscle everything her whole physically she was active ਹਾਂ ਹੁਣ ਜਿੰਨੀਆਂ ਆਪਣੀਆਂ ਫੈਸਿਲਿਟੀਆਂ ਵੱਧ ਗਈਆਂ ਨੇ ਹੁਣ ਵਾਸ਼ਿੰਗ ਮਸ਼ੀਨਾਂ ਆ ਗਈਆਂ ਉਹ ਯੂ ਨੋ ਜਿੰਨਾ ਕਹਿ ਲਓ ਕੰਫਰਟ ਆਪਣਾ ਵਧੀ ਜਾਂਦਾ ਵਾ ਓਨਾ ਹੀ ਆਪਣਾ ਕਹਿ ਲਓ ਸਕੈਲਟਨ ਮਸਲਾ ਜਿਹੜਾ ਉਹ ਵੀਕ ਹੋਈ ਜਾਂਦਾ ਰਾਈਟ ਆਪਣੀ ਬੋਨ ਡੈਂਸਿਟੀ ਘਟਣੀ ਆ ਜੇ ਆਪਾਂ ਬਾਡੀ ਨੂੰ ਸਟਿਮੂਲੇਟ ਨਹੀਂ ਕਰਦੇ ਵਿਦ ਫਿਜ਼ੀਕਲ ਐਕਟੀਵਿਟੀ ਔਰ ਮੂਵਮੈਂਟ ਦੇ ਨਾਲ ਆਪਣੀ ਬਾਡੀ ਸ਼ਟ ਡਾਊਨ ਹੋ ਜਾਂਦੀ ਲਾਈਕ ਮਾਈ ਵਾਈਫ she lifts and she lifts pretty good according to me right which is a valid thing and skeleton muscle ਉਹਦਾ strong ਆ so we can talk on the same level she understands ਹਾਂ ਮੈਂ ਹੁਣ ਜੇ ਕੰਪੇਅਰ ਕਰਾਂ ਅਰਾਊਂਡ ਦੂਜੇ ਜਿਨ੍ਹਾਂ ਨੂੰ ਮੈਂ ਜਾਣਦਾ ਹਾਂਜੀ there's a difference ਕਿਉਂਕਿ ਜੋ ਤੁਹਾਡਾ skeleton muscle strong ਨਾ ਹੋਵੇ you feel weak all the time you feel tired lazy tired ਜੀ ਨਹੀਂ ਕਰਦਾ you just want to order something for Uber Eats TikTok ਉਹ ਜਿਹੜੇ ਲੋਕਾਂ ਦੇ skeleton muscle weak ਹੁੰਦੇ ਆ ਨਾ I feel like ਉਹੀ ਜ਼ਿਆਦਾ ਕੰਟਰੋਵਰਸੀਆਂ ਚ ਹੁੰਦੇ ਆ ਕਿਉਂਕਿ ਆਹ ਕਰਨ ਜ਼ਿਆਦਾ skeleton muscle ਨਹੀਂ ਚਾਹੀਦਾ ਆਹ ਕਰਨ ਦੇ ਲਈ skeleton muscle ਥੋੜਾ ਜ਼ਿਆਦਾ ਚਾਹੀਦਾ ਰਾਈਟ ਹਾਂ ਸੋ skeleton muscle ਜੋ ਤੁਹਾਡਾ strong ਹੋਣ ਲੱਗਦਾ ਵਾ ਉਹਨੇ ਤੁਹਾਨੂੰ ਵੀ ਹੈਲਪ ਕੀਤਾ ਤੁਹਾਡੀ ਰਿਕਵਰੀ ਦੇ ਲਈ a lot right big time ਹੁਣ ਡਾਕਟਰ ਇੱਥੇ ਨਾਰਮਲੀ ਕਹਿ ਵੀ ਦਿੰਦੇ ਆ ਕਿ ਜੇ ਤੁਸੀਂ ਕੈਨੇਡਾ 'ਚ ਰਹਿਣਾ ਤੁਸੀਂ ਵਰਕ ਕਰਨਾ ਬਾਅਦ ਤੁਹਾਨੂੰ ਜਿਮ ਜਾਣਾ ਹੀ ਜਾਣਾ ਪੈਣਾ ਰਾਈਟ ਹੁਣ ਇੱਕ ਐਕਚੁਅਲ ਸਟੈਟ ਉਦੋਂ ਅੰਡਰਗ੍ਰੈਡ ਸੀਗਾ ਹੁਣ ਮੇਬੀ ਥੋੜਾ ਚੇਂਜ ਹੋ ਗਿਆ ਬਟ ਆਈ ਥਿੰਕ 84% ਜਿਹੜੀ ਕੈਨੇਡੀਅਨ ਪੋਪੂਲੇਸ਼ਨ ਆ ਆਪਣਾ almost 180 ਮਿੰਟ 150 ਮਿੰਟ 180 ਵੀ ਨਹੀਂ 2.5 hours exercise ਦੇ ਉਹ ਵੀ ਨਹੀਂ ਮਿਨੀਮਮ ਕਰਦੀ ਵੀਕ ਦੇ ਵਿੱਚ I can 84% I have clients, I know people, right? ਜਿਨ੍ਹਾਂ ਦਾ ਜ਼ਿਆਦਾ ਫੋਕਸ ਆ money ਜਿੰਨੀ ਵੱਧ ਤੋਂ ਵੱਧ ਡੀਲ like I have clients they will skip their workouts and cardios right like ਅਸੀਂ ਕੰਮ ਕਰਦੇ ਪਏ ਸੀਗੇ we are busy and they glorify it so much I was like yeah but ਤੁਸੀਂ ਜਿਹੜੀ ਮਨੀ ਬਣਾਦੇ ਹੋ ਜਦੋਂ ਇੱਕ ਵਾਰ ਤੁਹਾਡੀ ਸਿਹਤ ਚਲੀ ਗਈ what are you going to do ਉਹ ਮਨੀ ਦਾ ਤੁਸੀਂ ਕੀ ਕਰੋਗੇ ਉਹਦਾ ਕੀ ਫਾਇਦਾ right ਕਿਉਂਕਿ money is paper ਅੱਜ ਮੇਰੇ ਅਕਾਊਂਟ 'ਚ ਕੱਲ ਤੇਰੇ ਅਕਾਊਂਟ 'ਚ ਆ ਜਾਂ ਪਾਸੋਂ ਕਿਸੇ ਹੋਰ ਕਿਉਂਕਿ they are printing money every day they are not printing time ਨਹੀਂ and your health is not going to be regenerated right so ਜਦੋਂ ਤੁਸੀਂ ਇੱਕ certain age ਦੇ ਵਿੱਚ ਹੁੰਨੇ ਹੋ ਤੁਹਾਡੀ body function differently ਕਰਦੀ ਆ it starts changing ਜਦੋਂ ਤੁਸੀਂ 20 to 30 ਹੁੰਨੇ ਹੋ ਜਾਂ 15 to like 25 30 ਤੱਕ ਹੁੰਨੇ ਹੋ ਤੁਹਾਡੀ ਰਿਕਵਰੀ ਰੇਟ ਫਾਸਟ ਹੁੰਦਾ ਕੋਈ ਇੰਜਰੀ ਵੀ ਹੋਈ ਹੋਵੇ ਉਹ ਛੇਤੀ ਰਿਕਵਰ ਹੁੰਦੀ ਆ ਜੇ ਤੁਸੀਂ ਡਾਈਟਿੰਗ ਵੀ ਕਰਨੀ ਸ਼ੁਰੂ ਕਰਦੇ ਹੋ ਤੁਹਾਡੀ body ਛੇਤੀ ਹੁੰਦੀ ਆ ਹੁਣ ਕਈ ਜਵਾਕਾਂ ਨੂੰ ਜਦੋਂ ਮੈਂ ਭੰਗੜਾ ਸਿਖਾਉਂਦਾ ਹੁੰਦਾ ਸੀਗਾ they were small but ਹੁਣ 10-12 ਸਾਲ ਬਾਅਦ ਜਦੋਂ ਮਿਲਦਾ they look older than me right because things have changed because ਉਹਨਾਂ ਨੂੰ ਲੱਗਦਾ ਹੁੰਦਾ ਕਿਉਂਕਿ ਜਦੋਂ ਯੰਗ ਏਜ ਆ ਤੁਹਾਡੀ ਜਿਹੜੀ ਬਾਡੀ ਜਿਹੜੀ ਆ ਉਹਨਾਂ ਨੂੰ ਲੱਗਦਾ ਹੁੰਦਾ ਕਿ ਬਾਡੀ ਹਮੇਸ਼ਾ ਹੀ ਇਦਾਂ ਰਹਿਣੀ ਆ it changes ਹਾਂ ਵਰਕਆਊਟ ਕਰਨ ਦੀ ਲੋੜ ਨਹੀਂ ਹੈਗੀ ਜਾਂ ਕੁਝ ਹੋਰ
it change and it change fast. Very quick. Body ਨੇ ਹੁਣ ਤੱਕ ਦੇਖ ਲਓ. There's even ਹੁਣ ਆਪਾਂ ਜੇ I think what it is ਹੁਣ ਜੇ ਆਪਾਂ ਬੰਦਾ sick ਹੋ ਜਾਂਦਾ even ਜੇ ਇੱਕ week ਵੀ ਹੁੰਦਾ gym ਨਹੀਂ ਗਏ ਖਾਦਾ ਨਹੀਂ ਚੱਜਣਾ how much weaker you are when you go back to the gym, how much weight you lose. And then but actual statistically in like even science based like there's studies that ਜੇ ਆਪਾਂ 2 week ਲਾ ਲਓ ਆਪਣੇ muscle glycogen starts going down. 10 week even cardio gains start going down. So when ਤੁਸੀਂ active ਆ ਤਾਂ 2 month ਤੁਸੀਂ take off ਕਰ ਲੈਂਦੇ ਆ you're gonna have a big deterioration in your gains. ਤਾਂ ਹੁਣ ਇਹ ਆਪਣੇ ਕਿ ਵੀ realize ਨਹੀਂ ਕਰਦੇ. So that consistency kind of working hard even ਜੇ ਆਪਾਂ ਥੋੜਾ ਜਿਹਾ ਵੀ everyday stimulate ਕਰਦੇ ਰਹਿੰਦੇ ਆਪਣੀ body ਨੂੰ ਇੱਕ ਤਾਂ ਆਪਣਾ baseline ਵੱਧਦਾ ਰਹਿੰਦਾ and we're able to grow. We don't deteriorate which is big. ਤੁਹਾਡੇ ਕੋਲ ਕਲਾਇੰਟ ਆਉਂਦੇ ਹੋਣੇ ਆ ਜਿਨ੍ਹਾਂ ਨੂੰ ਮੋਸਟਲੀ ਜੁਆਇੰਟ ਪੇਨਸ ਹੁੰਦੀਆਂ ਨੇ a lot right I'm one of them you're one of them ਤੇ I have my reason ਕਿਉਂ ਹੁੰਦੀਆਂ ਨੇ right but I want to have your take on it ਕਿ ਤੁਹਾਨੂੰ ਕਿਉਂ ਲੱਗਦੀਆਂ ਨੇ ਉਹ ਕਿਉਂ ਹੁੰਦੀਆਂ ਨੇ no absolutely ਹੁਣ majority of the time back pain ਗੋਡੇ ਦੁਖਦੇ ਆ ਮੋਢਾ ਦੁਖਦਾ neck tight are very common. Those are the most common. I would go into the first one. If the aim ਚਾਹੁੰਦਾ ਸਾਦਾ ਕਿ ਜੇ ਖੜਾ ਹੋਵੇ right ਨਹੀਂ ਚਲ ਜਿੰਨਾ ਵੀ ਆਉਂਦਾ ਹੋਇਆ ਠੀਕ ਆ ਉਹਨੂੰ ਉੱਥੇ that's okay. So you were telling me ਕਿ there's a certain way and you fixed my posture too ਕਿ ਆਪਾਂ mostly ਜਦੋਂ ਖੜੇ ਹੁੰਨੇ ਆ ਸਿੱਧਾ right ਤਾਂ ਆਪਣਾ ਕਹਿ ਲਓ posture ਆ ਉਹ ਆਪਾਂ lower back ਤੇ pressure ਜ਼ਿਆਦਾ ਪੈਂਦੇ ਆ ਆਪਾਂ abdominal ਨੂੰ ਤਾਂ engage ਕਰਦੇ ਨਹੀਂ ਹੈਗੇ. Can you show me like so basically ਹੁਣ ਤਾਂ ਮੈਂ ਮਾੜਾ ਜਿਹਾ ਖੜਦਾ basically ਸਾਰੇ ਜਣੇ ਆਪਾਂ ਖੜਦੇ ਆ ਆਪਾਂ just look from the side ਆਪਣਾ back ਇਦਾਂ ਹੁੰਦੀ ਹੈ ਇਹਦਾ pelvic tilt ਹੋ ਜਾਂਦਾ ਉਹਦੇ ਨਾਲ ਆਪਣੇ ਜਿਹੜੇ back ਦੇ muscle ਸਾਰੇ compress ਹੋ ਜਾਂਦੇ ਆ ਇਦਾਂ ਨੂੰ angle ਕਰਕੇ pelvic tilt ਕਰ so if I'm here like ਜੇ pelvic tilt ਆਪਣਾ ਇਦਾਂ ਹੋ ਜਾਂਦਾ so ਇੱਥੇ ਆਪਣੇ back ਵਾਲੇ muscle ਉਹ ਸਾਰੇ tight ਹੋ ਜਾਂਦੇ ਆ front ਵਾਲੇ ਖੋਲ ਜਾਂਦੇ ਆ and ਫਿਰ ਆਪਾਂ ਤੁਰਦੇ ਫਿਰਦੇ ਆ over time ਉਹ ਸਾਰਾ tight ਹੋ ਜਾਂਦਾ ਖੜਨਾ ਕਿੱਦਾਂ ਚਾਹੀਦਾ ਖੜਨਾ what you want to do is ਇਹਨੂੰ ਥੋੜਾ ਜਿਹਾ in ਕਰਕੇ abdominal nu basically you want to engage your abdominal section and your lower the core ਜਿਹੜੀ ਆਪਣੀ ਆਲੇ ਦੁਆਲੇ core oftentimes ਸਾਰੇ ਜਣੇ core ਸੋਚਦੇ abs ਆ abs crunches ਕਰ ਲੈ sit ups ਕਰ ਲੈ ਉਹਨਾਂ ਨਹੀਂ abs ਹੁੰਦੇ you actually need to work on the deeper muscles ਤਾਂ ਉਹਦੇ ਲਈ ਹੁਣ a lot of people don't know how to ਤਾਂ ਫਿਰ ਜਦੋਂ ਕੋਈ treatment ਲਈ ਆਉਂਦਾ mostly normally you would do planks and basic ones right but there's a right way of doing plank too, right the plank ਵੀ ਆਪਣਾ ਕਰਨਾ plank ਵੀ proper ਕਰਨਾ ਚਾਹੀਦਾ so oftentimes ਸਾਰੇ ਜਣੇ ਵੀਡੀਓ ਦੇਖ ਲੈਂਦੇ ਆ ਕਹਿੰਦੇ ਇਹਨੇ ਕਿਹਾ ਇਦਾਂ ਕਰਕੇ ਸਾਰਾ ਕੁਝ ਹੀ ਜਦੋਂ ਅਸੀਂ ਗੱਲ ਕਰਦੇ ਸੀ ਸੋਸ਼ਲ ਮੀਡੀਆ ਤੇ ਦੱਸਦਾ ਵੀਡੀਓ 'ਚ ਵੀ ਇਦਾਂ ਬਹੁਤ ਚੱਕਰ ਪੈਂਦਾ there's a right way of doing planks there's a right way of doing every exercise right but ਜਦੋਂ ਤੁਸੀਂ ਕਿਸੇ ਵੀ ਇੱਕ ਵੀਡੀਓ ਦੇਖਦੇ ਆ ਤਾਂ ਸਾਰੇ same ਕਹੀ ਜਾਂਦੇ ਆ ਹੁਣ ਜੇ ਮੈਂ ਵਿਊ ਜ਼ਿਆਦਾ ਲੈਣੇ ਆ ਮੈਂ ਕੋਈ ਪੁੱਠੀ ਗੱਲ ਉਹ ਚ ਪਾ ਦੂੰਗਾ controversy right ਕਿ ਹਾਂ ਇਹ ਠੀਕ ਆ ਬਟ ਇਹ ਇਦਾਂ ਜ਼ਿਆਦਾ ਇਫੈਕਟਿਵ ਆ ਮਸਾਲਾ ਲਾ ਕੇ ਲੋਕੀ ਉਹਦੇ ਵੱਲ ਪੈ ਜਾਂਦੇ ਫਿਰ ਉੱਥੇ ਲੋਕੀ ਕਨਫਿਊਜ਼ ਹੋ ਜਾਂਦੇ ਆ ਕਿ ਆ ਠੀਕ ਕਿਵੇਂ ਹੋ ਸਕਦੀ ਹੈ ਇਹਦੇ ਵਿਊ 30,000 ਆ ਇਹਦਾ 2 ਮਿਲੀਅਨ ਵਿਊ ਆ ਇਹਨੇ ਕੁਝ ਵਧੀਆ ਦੱਸਿਆ ਹੋਣਾ 2 ਮਿਲੀਅਨ ਵਿਊ ਸੋ ਵੀ ਸਟਾਰਟ ਗੋਇੰਗ ਇਨਟੂ ਵਿਊਜ਼ ਟੂ ਗਿਵ them ਕਿ ਹਾਂ ਇਹ ਬੰਦਾ ਰਾਈਟ ਆ ਕਿਉਂਕਿ ਇਹਦੇ ਵਿਊ ਜ਼ਿਆਦਾ ਵਾ ਇਹ ਬੰਦਾ ਗਲਤ ਆ ਕ੍ਰੈਡੀਬਿਲਿਟੀ ਨਹੀਂ ਹੈਗੀ ਹਾਂ ਬਟ ਨੈਗੇਟਿਵਿਟੀ ਹਮੇਸ਼ਾ ਉੱਤੇ ਹੁੰਦੀ ਆ ਪੋਜ਼ਿਟਿਵਿਟੀ ਹਮੇਸ਼ਾ ਥੱਲੇ ਹੁੰਦੀ ਆ ਰਾਈਟ ਯੂ ਹੈਵ ਟੂ ਡੂ ਯੋਰ ਓਨ ਸਟੱਡੀਜ਼ ਕਿ ਕਿੱਦਾਂ ਤੁਸੀਂ ਮਸਲ ਨੂੰ ਇੰਗੇਜ ਕਰ ਸਕਦੇ ਹੋ ਬਿਕਾਜ਼ ਬਟ ਆਈ ਥਿੰਕ ਜਿਹੜੀ ਜੁਆਇੰਟ ਪੇਨਸ ਹੁੰਦੀਆਂ ਨੇ ਉਹ ਹੁੰਦੀਆਂ ਨੇ ਜਦੋਂ ਤੁਸੀਂ ਮਸਲ ਨੂੰ ਆਪਣੇ ਨੂੰ ਯੂਜ਼ ਨਹੀਂ ਕਰਦੇ ਰਾਈਟ ਲਾਈਕ ਜਦੋਂ ਤੁਸੀਂ ਝਟਕਾ ਮਾਰੀ ਜਾਣਾ ਨਜਾਇਜ਼ ਹੀ ਯਾਨੀ ਕਿ ਹਾਈ ਸਕੂਲ ਚ ਜਵਾਕ ਜਿਹੜੇ ਹੁੰਦੇ ਆ ਜਾਂ ਕਈ ਕਿ ਮੈਂ ਯਾਨੀ ਕਿ ਦੱਸਣਾ ਕਿ ਉਹ ਵਾਟਸ ਯੋਰ ਬੈਂਚ ਉਹ ਮੇਰੀ ਇੰਨੀ ਆ ਉਹ ਮੈਂ ਇੰਨੀ ਲਾਦੀ ਰਾਈਟ ਤੇਰੀ ਸਕੁਆਡ ਕਿੰਨੀ ਆ ਮੇਰੀ ਮੈਂ ਇੰਨੀ ਲਾਦੀ ਰਾਈਟ comparison right too much of that negativity so ਉਹ ਚੀਜ਼ ਜਿਹੜੀ ਆ ਉਹ ਮਸਲ ਇੰਜਰੀਜ਼ ਬਹੁਤ ਕਰਦੀਆਂ ਨੇ ਰਾਈਟ ਐਂਡ ਆਈ ਫੀਲ ਲਾਈਕ ਜੋ ਤੁਸੀਂ ਰਿਪੀਟ ਇੱਕ repetitive strain ਹੋ ਜਾਂਦੇ ਹਾਂ ਜਿਵੇਂ ਮੇਰੇ ਹੁੰਦੀ ਆ ਫੋਰਆਰਮ ਤੇ ਹੋ ਜਾਂਦੀ ਆ ਰਾਈਟ ਸੋ what would you suggest ਕਿ ਕਿਹੜੀ ਇੱਕ ਚੀਜ਼ ਆ ਜਾਂ couple of things we can do in day to day life for people who are watching it ਕਿ ਉਹਦੇ ਨਾਲ ਆਪਾਂ ਮਸਲ ਟਾਈਟਨੈਸ ਨੂੰ ਅਵੋਇਡ ਕਰ ਸਕਦੇ ਆ before it gets worst okay off the top simple you got ਸਭ ਤੋਂ ਪਹਿਲਾਂ like ਜੇ ਆਪਾਂ move ਨਹੀਂ ਕਰਦੇ ਦਿਨ ਚ start moving body ਦਾ blood flow move ਹੋਵੇ pump ਹੋਵੇ that's going to help heal things what do you mean by moving
go for a walk. Go for a walk. 20 minutes. ਪਰ ਲੋਕੀ ਕਹਿੰਦੇ ਸੀ ਕੰਮ ਤੇ walk ਬੜੀ ਕਰਦੇ ਆ. But that's the problem. ਹੁਣ ਜਿਹੜਾ ਇਦਾਂ ਹੁੰਦੀ ਆ, ਜਿਹੜਾ ਉਹ ਆਪਣਾ stimulus ਆ, technically ਉਹ ਜਦੋਂ ਤੁਸੀਂ ਕੰਮ ਸ਼ੁਰੂ ਕੀਤਾ ਸੀਗਾ 15-20 ਸਾਲ ਪਹਿਲਾਂ, ਉਹ ਤਾਂ ਸੀਗੀ walk, ਉਹ ਜੋ ਉਹਨੇ walk ਨੇ ਕਰਨਾ ਸੀ body ਤੇ effect, ਉਹ ਹੋ ਗਿਆ. ਉਹ ਹੁਣ ਜੇ ਤੁਸੀਂ 15,000 20,000 steps ਕੰਮ ਤੇ ਕਰਦੇ ਆ, ਉਹਨੇ ਕੁਛ ਨਹੀਂ ਕਰਨਾ. ਪਰ ਉਹਦੇ ਤੋਂ ਇਲਾਵਾ ਜਿਹੜੇ ਐਕਸਟਰਾ ਤੁਸੀਂ 5,000 ਕਰ ਲਓ steps, 10,000 ਕਰ ਲਓ, even 2,000. ਹੁਣ ਜੇ 10-15 ਮਿੰਟ ਤੁਸੀਂ ਐਕਸਟਰਾ ਲਾ ਲਏ, that's going to have a positive effect. How? Because ਹੁਣ ਉਹੀ ਜਿਹੜਾ ਆਪਣਾ stimulus ਆ, ਉਹਨੇ ਆਪਣੀ ਬਾਡੀ ਨੇ ਅਡੈਪਟ ਕਰਨਾ ਪੈਣਾ ਉਹਨੂੰ. ਹੁਣ ਜੇ ਆਪਾਂ ਰੋਜ਼ ਦੇ ਲਾ ਲਓ, ਆਪਾਂ ਜਿਮ 'ਚ ਜੇ ਆਪਾਂ 10 ਪਾਉਂਡ ਦੇ ਬਾਈਸੈਪ ਕਰਲ ਲਾਈ ਜਾਈਏ 20 years, ਡੋਲ ਨੇ ਤਾਂ ਵੱਡਾ ਨਹੀਂ ਹੋਣਾ, ਰਾਈਟ? ਪਰ ਜੇ ਉਹੀ ਆਪਾਂ 10 ਨੂੰ 15 ਕਰਤਾ, ਮੋਰ ਸਟ੍ਰੇਨ, ਉਹ ਮੈਟਾਬੋਲਿਕਲੀ ਜਿਹੜੀ ਚੇਂਜਸ ਹੋਣੀਆਂ, ਬਿਕੋਜ਼ ਉਹ ਤੁਸੀਂ weight increase ਕੀਤਾ, lactic acid produce ਹੋਣਾ, ਉਹਦੇ ਨਾਲ ਤਾਂ ਐਕਚੁਅਲੀ ਅਡੈਪਟੇਸ਼ਨਸ ਹੁੰਦੇ ਆ. Environment ਵੀ ਚੇਂਜ ਹੋਊਗਾ. Exactly. ਕਿਉਂਕਿ ਜੇ ਤੁਸੀਂ ਕੰਮ ਤੇ ਹੋ ਤਾਂ ਉੱਥੇ ਡਿਪੈਂਡਿੰਗ ਔਨ ਕਿੱਥੇ ਤੁਸੀਂ ਕੰਮ ਕਰਦੇ ਹੋ, ਸੇਮ ਚੀਜ਼ ਆ, ਤੁਹਾਡੀ ਬਾਡੀ ਯੂਜ਼ ਟੂ ਹੋ ਜਾਂਦੀ ਆ. Exactly. When you go a little bit more outside of work, ਇੱਕ ਤਾਂ ਤੁਹਾਡਾ ਮਾਈਂਡ ਕਲੈਰਿਟੀ ਵੱਧਦੀ ਆ. Exactly. And your mind knows, because I personally feel that a mind muscle connection ਹੁੰਦਾ. The walk you do outside of work, your brain knows ਕਿ ਹਾਂ ਇਹ ਮੈਂ ਆਪਣੀ ਹੈਲਥ ਲਈ ਕਰ ਰਿਹਾ. Exactly. Right. ਤਾਂ ਉਹੀ ਜੇ ਮੈਂ ਪਹਿਲਾਂ ਪੁਆਇੰਟ ਕਹਿੰਦਾ ਸੀ, 84% ਪਾਪੂਲੇਸ਼ਨ ਜਿਹੜੀ ਐਕਸਰਸਾਈਜ਼ ਨਹੀਂ ਕਰਦੀ, ਉਹ ਜਿਹੜੇ 150 ਮਿੰਟ ਆ, ਉਹ ਕੰਮ ਦੇ ਵਾਲੀ ਐਕਸਰਸਾਈਜ਼ ਨਹੀਂ ਆ. ਉਹ ਦੈਟਸ ਜਸਟ ਕੰਮ ਤਾਂ ਹੈਗਾ 8 ਘੰਟੇ ਦਾ, 10 ਘੰਟੇ ਦਾ, 12 ਦਾ, ਉਹ ਕੰਮ ਆ. ਜੇ ਤੁਸੀਂ ਐਕਚੁਅਲੀ ਟਾਈਮਸ ਕੱਢ ਕੇ ਐਕਸਰਸਾਈਜ਼ ਕਰਦੇ ਹੋ, ਫੋਕਸ ਕਰਦੇ ਆ, ਬਾਡੀ ਨੂੰ ਦੱਸਦੇ ਓਕੇ ਨਾਓ ਆਮ ਗੋਇੰਗ ਟੂ ਐਕਸਰਸਾਈਜ਼, ਮੈਂ ਫੋਕਸ ਕਰਨਾ. ਤੁਸੀਂ ਕਹਿੰਦੇ ਮੈਂਟਲ ਕਲੈਰਿਟੀ, ਉਹ ਵਾਕ ਦੇ ਵਿੱਚ ਤੁਹਾਡੀ ਕਲੈਰਿਟੀ ਬਣਦੀ ਆ, ਬੈਨੀਫਿਟ, ਸਟ੍ਰੈਸ ਘਟਦਾ, ਯੂ ਮੂਵਿੰਗ ਯੂਰ ਬਾਡੀ, ਹਾਰਟ ਫੀਲਸ ਬੈਟਰ, ਸ਼ੂਗਰ ਨਹੀਂ ਹੁੰਦੀ, ਆਲ ਥੀਸ ਲਿਟਲ ਥਿੰਗਸ, ਉਹ ਆਪਣੇ ਰਿਸਕ ਘਟ ਜਾਂਦੇ ਆ, ਐਂਡ ਵੀ ਐਕਚੁਅਲੀ ਬਿਕਮ ਬੈਟਰ. But I was saying, like ਜੇ ਕਿਸੇ ਟੈਨਿਸ ਐਲਬੋ ਹੋ ਰਹੀ ਆ, ਲੋਅਰ ਬੈਕ ਪੇਨ ਹੋ ਰਹੀ ਆ, ਉਹ ਵੀ ਵਾਕ ਨਾਲ ਠੀਕ ਹੋ ਜੂ? ਸੋ ਉਹ ਨਹੀਂ, ਉਹ ਆਪਾਂ ਹੁਣ ਜੇ ਕਿਸੇ ਦੀ ਟੈਨਿਸ ਐਲਬੋ ਹੋਈ, ਜੇ ਮਸਲ ਵੀਕਨੈਸ ਦੇ ਨਾਲ ਆ, ਲੋਡ ਜ਼ਿਆਦਾ ਪੈਂਦਾ, you can try strengthening exercises. Stretch ਕਰ ਸਕਦੇ ਹਾਂ, ਪਰ stretch ਤੋਂ ਬਿਨਾਂ strengthening exercise try ਕਰ ਲਓ. Ultimately ਕਈ ਵਾਰੀ ਆਪਾਂ ਨੂੰ ਪਤਾ ਨਹੀਂ ਹੁੰਦਾ ਕਿਹੜੀ ਹੁੰਦੀ ਹੈ strength. So it's hard. So best thing is also, ਤੁਸੀਂ ਹੁਣ ਕੋਚ ਆ, I'm a coach but also RMT. ਜੇ ਆਪਣੇ ਤੁਹਾਡੇ ਕੋਲ ਟ੍ਰੇਨਰ ਹੈਗਾ, ਟ੍ਰੇਨਰ ਨੂੰ ਪੁੱਛ ਲਓ. ਜੇ ਟ੍ਰੇਨਰ ਨੂੰ ਨਹੀਂ ਪਤਾ, then find a therapist. Just throw a couple of exercises. ਹੁਣ ਜਿੱਦਾਂ tennis elbow, doing wrist curls, wrist extensions, ਡੰਬਲ ਦੇ ਨਾਲ, ਜਾਂ ਆਪਾਂ ਜੇ ਬਾਲਟੀ ਭਰ ਕੇ ਤੋੜੀਆਂ ਨੂੰ ਚੋੜੀ ਜਾਓ, ਉਹਦੇ ਨਾਲ ਐਕਸਰਸਾਈਜ਼ ਹੋਣੀ ਆ. That's going to help strengthen the wrist. Okay. But at the end of the day, ਹੁਣ ਜੇ ਤੁਸੀਂ ਕੰਮ ਤੇ ਵੀ ਜ਼ੋਰ ਲਾਈ ਜਾਂਦੇ, ਉਹ ਤੇ ਲੋਡ ਪਾਈ ਜਾਂਦੇ, no matter what, something's going to hurt. I think you should not wait ਕਿ ਅੱਗ ਲੱਗੇ ਫਿਰ ਖੂਹ ਪਟਣਾ ਸ਼ੁਰੂ ਕਰੀਏ. Exactly. ਅੱਗ ਤੋਂ ਪਹਿਲਾਂ get help. Yeah. Right. Like you should. I'm a big fan of massage gun. He's not. Right. Use the ਜਿਹੜੀ ਮੋਟੀ ਜੀ ball ਨਾਲ ਆਉਂਦੀ ਹੈ massage gun ਦੇ, like try to put it on the meaty areas, right? On the forearm, right? Anytime you want to use the gun, make sure you pick a area ਜਿੱਥੇ meat ਕਾਫੀ ਆ, never on the bone. ਹੱਡੀਆਂ ਤੇ right? ਹੱਡੀਆਂ ਤੇ ਨਹੀਂ. Yeah. So massage gun use ਕਰ ਸਕਦੇ ਹੋ. You can use a ball. Mostly tennis elbow ਜਦੋਂ ਹੁੰਦੀ ਹੈ, ਮੈਂ ਕੱਲ ਹੀ ਸ਼ਾਇਦ ਕੰਮ ਤੇ ਨੂੰ ਦੱਸਦਾ ਪਿਆ ਸੀਗਾ ਕਿ one point is a forearm, then it goes to bicep, then tricep. Different muscles. Yeah. Then depending on ਕਿੱਡੀ severe ਆ, shoulder ਤੇ trap ਤੱਕ ਵੀ ਚਲੀ ਜਾਂਦੀ ਹੈ. Right? It can travel. Pain can travel. Yeah. ਉਹ ਯਾਨੀ ਕਾਫੀ ਅੱਗੇ ਤੱਕ ਚਲੀ ਜਾਂਦੀ ਹੈ. So the best one is for me, ਜੇ ਠੰਡੇ ਪਾਣੀ 'ਚ ਤੁਸੀਂ ਵੀਕ 'ਚ 2 ਵਾਰੀ ਬਹਿ ਸਕਦੇ ਹੋ, ਟੋਟਲ ਦਾ ਕਹਿ ਲਓ 10 ਮਿੰਟ, 5 ਮਿੰਟ ਇੱਕ ਵਾਰੀ ਬਹਿ ਗਏ, 5 ਮਿੰਟ ਇੱਕ ਵਾਰੀ ਬਹਿ ਗਏ. ਟੱਬ ਠੰਡੇ ਪਾਣੀ ਨਾਲ ਭਰ ਕੇ, ਕੋਈ ਆਈਸ ਨਹੀਂ ਪਾਉਣੀ. ਸ਼ਹਿਰਾਂ ਜਿਹੜਾ ਪਾਣੀ ਹੁੰਦਾ ਬਹੁਤ ਠੰਡਾ ਹੁੰਦਾ, ਉਹ ਸਾਡੇ ਪਿੰਡਾਂ 'ਚ ਹਜੇ ਇੰਨਾ ਠੰਡਾ ਨਹੀਂ ਹੁੰਦਾ ਪਾਣੀ. ਜੇ ਤੁਸੀਂ ਕੋਲਡ ਟੱਬ ਕਰਦੇ ਹੋ 10 ਮਿੰਟ, ਤਾਂ ਹੈਲਪਸ ਯੂ ਵਿਦ ਯੋਰ ਮਾਈਂਡ ਮਸਲ. ਆਪਾਂ ਨਾ ਬਾਹਲਾ ਹੀ ਗਾਹਾਂ ਨਿਕਲੀ ਜਾਂਦੇ ਆ. I wanted to talk about so many things, but I think time ਇੰਨਾ ਹੈ ਨਹੀਂਗਾ. That's okay. We'll do a part 2 if Yeah, we'll do part 2 some other time. So ਮੈਨੂੰ ਲਿਟਰਲੀ ਅੱਜ ਸੱਚੀ ਬਹੁਤ ਚੰਗਾ ਲੱਗਿਆ ਗੱਲ ਕਰਕੇ ਤੁਹਾਡੇ ਨਾਲ, ਰਾਈਟ? ਨੈਚੁਰਲ ਜਿਹਾ ਸੀਗਾ ਸਟੱਫ. ਐਂਡ ਪੋਡਕਾਸਟ ਦਾ ਆਪਣਾ ਰੀਜ਼ਨ ਵੀ ਇਹੀ ਆ, ਆਪਾਂ ਡੇਲੀ ਲਾਈਫ ਹੀਰੋ ਕੱਢ ਕੇ ਆਈਏ. ਫॉर ਮੀ ਯੂ ਆਰ ਅ ਹੀਰੋ, ਕਿਉਂਕਿ ਯੂ ਫਾਟ ਥਰੂ ਥਿੰਗਸ ਜਿਹੜੀਆਂ ਈਜ਼ੀ ਨਹੀਂ ਹੈਗੀਆਂ. ਇੱਕ ਚੀਜ਼ ਸੱਚ ਹੈਗੀ ਮੈਂ ਪੁੱਛਣ ਵਾਲੀ. ਪੁੱਛੋ ਜੀ. ਸੋ the mindset you have or had when you were 20, how was your childhood? Childhood, honestly, my entire childhood, I was always playing sports, always active. I feel like, no, I want to know about your family. Like, cause I feel like ਜਿਹੜਾ mindset ਹੁੰਦਾ ਨਾ ਬੱਚੇ ਦੇ ਵਿੱਚ, ਉੱਥੋਂ ਬਣਦਾ, right? ਉਹ family ਚੋਂ ਬਣਦਾ. I would say my
as a child, I was always motivated to do my best. And for example, ਛੋਟਾ ਹੁੰਦਾ let's say ਸਕੂਲ ਦੀਆਂ ਗੱਲਾਂ ਲਾ ਲਓ ਮੈਨੂੰ ਸਾਰੇ ਟੀਚਰ ਵੀ ਕਹਿੰਦੇ ਸੀ ਪੇਰੈਂਟਸ ਕਹਿੰਦੇ ਤੇਰਾ ਦਿਮਾਗ ਹੈਗਾ ਪਰ ਤੂੰ ਲਾਉਂਦਾ ਨਹੀਂ ਜਿੰਨਾ ਕੁ ਕਰ ਸਕਦਾ ਫਿਰ ਬਾਅਦ ਚ ਖੇਡਣ ਵੱਲ ਨੂੰ ਚੱਲਦਾ ਸੀ which even I knew I was like I don't care ਜਿੰਨਾ ਕੁ ਮੈਂ ਕਰਨਾ ਮੈਂ ਉਹਨਾਂ ਕਰਨਾ which wasn't good but then as I grew older I saw my parents working hard I saw all these things I'm like okay you know what ਜੇ ਮੈਂ ਮਿਹਨਤ ਆਪਣੀ actually try my best I give it my 110% I can actually become something so when it became ਕੋਈ activity ਕਰਦਾ ਸੀ ਕੰਮ ਕਰਦਾ ਸੀ I started putting that effort and all around like when the parents ਹੋ ਗਏ cousins ਹੋ ਗਏ ਤਾਏ I want to know more about your parents yeah because I personally feel ਜਿਵੇਂ ਮੇਰੇ ਤੇ ਮੇਰੇ ਦਾਦਾ ਜੀ ਦੀ ਬਹੁਤ ਇਨਫਲੂਐਂਸ ਆ okay right ਮੇਰੇ ਤੇ ਮੇਰੇ ਮਾਮਾ ਜੀ ਦੀ ਬਹੁਤ ਇਨਫਲੂਐਂਸ ਆ right ਕਿਉਂਕਿ ਮੈਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਉਹਨਾਂ ਤੋਂ ਤੇ ਜਿਹੜੇ ਬੰਦੇ ਤੁਹਾਡੀ ਛੋਟੇ ਹੁੰਦੇ ਆਈ ਫੀਲ ਹਰੇਕ ਬੱਚੇ ਦਾ ਕੋਈ ਨਾ ਕੋਈ ਹੀਰੋ ਜ਼ਰੂਰ ਹੁੰਦਾ ਮੇਰੇ ਉਹ ਹੀਰੋ ਸੀਗੇ ਰਾਈਟ ਤੇ ਮੈਂ ਉਹਨਾਂ ਤੋਂ ਬਹੁਤ ਕੁਝ ਸਿੱਖਿਆ ਤੇ ਚਲੋ ਬੁੱਕਾਂ ਜਦੋਂ ਪੜ੍ਹਨ ਲੱਗੇ ਉਦੋਂ ਗੱਲਾਂ ਹੋਰ ਬਟ ਤੁਹਾਡਾ ਕੌਣ ਹੀਰੋ ਸੀਗਾ ਜਾਂ ਫਿਰ ਕਿਹੜੇ ਬੰਦੇ ਨੇ ਤੁਹਾਨੂੰ ਇਨਫਲੂਐਂਸ ਇੰਨਾ ਕੀਤਾ ਕਿ ਤੁਹਾਡਾ ਮਾਈਂਡ ਸੈਟ ਇੱਦਾਂ ਦਾ ਬਣਿਆ ਕਿ ਹਾਂ ਗਿਵ ਅਪ ਨਹੀਂ ਕਰਨਾ I would say that the main person is probably honestly my family I look at it like my mom and dad my taya chacha like everybody but mainly I would say even more so was my mom that honestly she's always had this mindset that no matter what happens it's okay we'll get through it and whether it be like for example like I'd say like my dad is a transplant patient one of the kidney chains so genetically one of the just damage and when it came to his transplant whatever the case is both of them were like kuch nahi hunda and unfortunately mummy di match kar gayi so mom gave her kidney to dad and recovery then I'll be there how they recovered from that they're like it's okay everything got better that explains everything that one thing you said that explains everything ਜਦੋਂ ਤੁਸੀਂ ਦੇਖਦੇ ਹੋ ਕਿ ਮਾਂ ਪਿਓ ਆਪਣੇ ਦੂਜੇ ਦੇ ਲਈ ਕਿੰਨਾ ਕਰਦੇ ਆ right then it makes a big difference I know they're big, right? Yeah. So I was in grade 6 when they had their surgery, and I was a young kid. I was scared because I'm like, I don't know what's gonna happen, right? And I remember going to see my dad in the hospital when he was on the bed. He was perfectly fine. He got his transplant. And I got started crying because I'd never seen my dad in that situation. And he's like, "Why are you crying?" He's like, "I'm perfectly fine." Yeah. And then it clicked to me. I'm like, "Yeah, you are fine. Yeah. Why am I crying?" Yeah. And I was always an emotional kid. Yeah. Always just like. Cry easy. Just always felt things more. And so that moment when I saw them, like, no, he's right. He's perfectly fine. And then when I came home, I saw my mom. Even she was actually in more pain. And because she got her kidney removed, and she was like, it was fine. Moving around, she's like, well, I'm fine. Whatever, she's in pain. But she's like, that's life. And she just kept moving forward. And even throughout their life, so whether my mom has a headache, migraine, whatever the case is, she gets up, still does what she has to do. She pushes herself, and I see that, and I see them work hard with their careers, and I'm like, if I'm their son, the least I could do is show them, hey, like I see what you're doing, and be strong and push myself as well. And now where I am today, the way I do that is when I have my clients, patients, is like, okay, you know what, you're coming to me for help. Let me do whatever I can to help you feel better and guide you to feeling better and living better. Yeah. Jo tusi kiya, I feel the same for my mom. Yeah. Because she used to take care of us ਤਿੰਨ ਭਾਈਆਂ ਸੀ right like she used to ਕਢਾਈ ਸਿਲਾਈ ਦਾ ਕੰਮ ਕਰਦੇ ਸੀਗੇ financially ਅਸੀਂ ਇੰਨੇ ਤਗੜੇ ਨਹੀਂ ਸੀਗੇ ਬੱਚੇ right and she used to do all the laundry not like laundry like actually ਥਾਪੀਆਂ ਦੇ ਨਾਲ ਕੱਪੜੇ ਧੋਣੇ right ਮੁੜ ਕੇ ਤੀਜੀ ਮੰਜ਼ਿਲ ਤੇ ਉੱਤੇ ਪਾ ਕੇ ਆਉਣੇ right ਬਾਅਦ ਚ ਸਾਡਾ ਫੂਡ ਵੀ ਬਣਾਉਣਾ ਕੁੜੀਆਂ ਜੋ ਆਉਣਾ ਉਹਨਾਂ ਨੂੰ ਕਢਾਈ ਸਿਲਾਈ ਸਿਖਾਉਣੀ ਆਪ ਕਢਾਈ ਸਿਲਾਈ ਕਰਕੇ ਲੋਕਾਂ ਦੇ ਸੂਟ ਸਾਟ ਬਣਾਉਣੇ right and my dad wasn't there for 7 years right and she took care of us. She did. And even now, like I see her mind is so strong. ਕਿ ਕਿੱਦਾਂ ਇਕੱਠੇ ਰੱਖਣਾ ਸਾਰਿਆਂ ਨੂੰ right the glue right like she's not the one ਕਿ ਖਿੱਚ ਕੇ ਕਿਸੇ ਨੂੰ no she was like ਇਹ ਥੋੜਾ ਤੱਤਾ ਚੱਲਦਾ ਪਿਆ ਇਹਨੂੰ ਥੋੜਾ ਠੰਡਾ ਰੱਖੋ right the balance balance ਕਿੱਦਾਂ ਬਣਾ ਕੇ ਰੱਖਣਾ I feel ਕੋ ਸਿੱਧੂ ਦੇ ਗਾਣੇ ਵਾਂਗੂ ਕਿ ਮੈਂ ਤੇਰੇ ਵੱਲ ਗਾਵਾਂ right so I feel that a lot. No I agree I would say the exact same thing. I just as you said, like whatever my mom has taught me, whatever I've seen her do throughout her life, even though like whether it's like I've
like for example, like if I feel like she's done a lot of hardships or whatever the case is, like I can't compare it to ਤੁਸੀਂ ਕਹਿੰਦੇ ਸੀਗੇ, but ਜਿੱਦਾਂ ਵੀ ਉਹਨਾਂ ਦੀ story, like how she's built herself up and where they are now, the sacrifices she did to make sure that we had food, we got to practices on time, school day time na ਪਹੁੰਚ ਗਏ, or are successful in our lives, all the things that she put her time into, I value that a lot, and that's I feel what's made me what I am now. ਕਹਿੰਦੇ ਹੁੰਦੇ ਨਾ, a woman can make you or break you. Yeah. I feel like the first one was in my life, ਜਿਹੜੇ ਉਹ ਸੀਗੀ ਮੇਰੀ mom, ਹੈਗੇ ਆ. Yeah. Then my wife. Yeah. Now my daughter. Yeah. Right? All three different generations. All three, right? Yeah. Because my wife has the same thing ਜਿੱਦਾਂ ਮੇਰੀ mom ਦੇ ਆ. Yeah. Right? ਬਹੁਤ ਸ਼ਾਂਤ ਆ, ਬਹੁਤ I'm the one ਜਿਹੜਾ ਕਿ ਥੋੜਾ ਟਾਈਮ ਮੈਂ ਕਰਦਾ ਹੋਊਗਾ, right? ਥੋੜੀ ਈਗੋ ਆਕੜ ਦੇ ਨਾਲ, but she's and ਇਹ ਜ਼ਰੂਰੀ ਚਾਹੀਦਾ ਵਾ, ਬੈਲੈਂਸ ਹੁੰਦਾ ਇਦਾਂ ਵਾ, ਰਾਈਟ? ਤੇ ਬੱਚੇ ਸਿੱਖਦੇ ਅੱਗੇ ਇਦਾਂ, ਤੁਸੀਂ ਸਿੱਖਿਆ, ਮੈਂ ਸਿੱਖਿਆ, ਸੋ ਹੋਪਫੁਲੀ ਸਾਡੇ ਜਵਾਕ ਵੀ ਅੱਗੇ ਸਿੱਖਣ, pass it forward, right? ਸੋ ਇੱਥੇ ਸਾਡਾ ਅੱਜ ਦਾ ਟਾਈਮ ਖਤਮ ਹੁੰਦਾ, ਬਟ if somebody wants to book an appointment with you, you do this is your gym, personal training, ਥੋੜਾ ਨਹੀਂ ਕੀਤਾ ਹੈ, personal training, and you do acupuncture and massage therapy, ਯਾਨੀ ਕਿ ਬੰਦਿਆਂ ਦੀ ਸਾਰੀ ਡੈਂਟਿੰਗ ਪੇਂਟਿੰਗ ਤੁਸੀਂ ਕਰ ਲੈਂਦੇ ਹੋ, take care of everything, basically. So how somebody can reach you if they want to book an appointment? So best way, Instagram page ਤਾਂ ਆਪਣੇ ਹੈਗਾ, ਉਹਦੇ ਉੱਤੇ ਤੁਸੀਂ either link tree ਦਾ link ਆ, online ਜਾ ਕੇ ਤੁਸੀਂ appointment ਦੇਖ ਸਕਦੇ ਜੇ book ਕਰਨੀ ਆ, ਜੇ ਉੱਥੇ ਤੁਹਾਨੂੰ ਨਾ availability ਦੱਸੀ, you can always message me on Instagram, ਜਾਂ ਮੇਰਾ phone number ਵੀ ਹੈਗਾ, ਤੁਸੀਂ ਮੈਨੂੰ call ਕਰ ਸਕਦੇ, and ਜੇ by chance ਤੁਹਾਡਾ phone ਨਹੀਂ ਚੱਕਿਆ, leave a message, I always get back. He will get back to you because he always get back to me. It was great talking to you today, and hopefully ਆਪਾਂ part 2 ਬਣਾਈਏ, ਕੋਈ ਗੱਲਾਂ ਹੋਰ ਕਈ ਸੀਗੀਆਂ ਕਰਨ ਵਾਲੀਆਂ, ਅੱਜ ਦੇ ਇੱਕ ਸੈਸ਼ਨ 'ਚ ਆਪਣੀਆਂ ਨਹੀਂ ਹੋਈਆਂ ਹੈਗੀਆਂ. Thank you for this time, and for a gym and everything. Baba sanu bhi te ਤੁਹਾਨੂੰ ਵੀ ਚੜ੍ਹਦੀ ਕਲਾ ਚ. No, thank you. No, it was a pleasure to be here, and all the listeners, I hope you got some value. And value ਬਹੁਤ ਦਿੱਤੀ ਆਪਾਂ, value ਵਾਲਾ ਤਾਂ ਫੱਟੇ ਸਕਦੇ. We'll do whatever we can. We'll try to do a next one soon. Most definitely. No, thank you. Yep, so like ਹੁਣ ਮੈਂ ਤਾਂ ਚੇਤਾ ਸੀਗਾ ਜਦੋਂ ਮੈਂ ਟ੍ਰੀਟਮੈਂਟ ਕਰਾਉਂਦਾ ਸੀਗਾ, ਇੱਕ ਦਿਨ ਮੈਨੂੰ ਮਿਲਿਆ ਸੀਗਾ ਬਜ਼ੁਰਗ ਜਿਹਾ, and I think maybe 70 years old ਸੀਗੇ, ਤਾਂ ਮੈਨੂੰ ਕਹਿੰਦੇ like ਤੂੰ ਇੱਥੇ ਹੀ ਕਰਦਾ, and ਮੈਂ ਸੀਗਾ like Guyanese Trinity ਦਾ ਭਾਈ ਸੀਗਾ, very nice guy, ਤਾਂ ਕਹਿੰਦਾ ਤੂੰ ਇੱਥੇ ਹੀ ਕਰਦਾ, ਮੈਂ ਕਿਹਾ honestly ਉਹਨੂੰ ਦੱਸਿਆ ਮੈਂ ਇੱਦਾਂ ਹੋਇਆ what not, but ਮੈਂ ਕਿਹਾ it's okay, like I'm going to be done soon. ਤਾਂ ਉਹਨੇ right ਮੈਨੂੰ ਕਹਿੰਦਾ, he's like that's one of the, ਕਹਿੰਦਾ you're the first person I met in a long time ਜਿਹਨੇ ਕਿਹਾ that it's okay, I'm almost done, it'll be better. ਕਹਿੰਦਾ ਬਾਕੀ ਸਾਰੇ ਜਾਣੇ ਮੇਰੀ ਏਜ ਦੇ ਇੱਥੇ ਹੈਗੇ ਸਾਰੇ, ਕਹਿੰਦੇ ਸਾਰੇ ਦੁਖੀ ਹੋਏ ਫਿਰਦੇ ਆ, ਪਰ ਉਹਨਾਂ ਨੂੰ ਪਤਾ that no, there's nothing to look forward to. ਤਾਂ ਉਹਨੇ ਮੈਨੂੰ ਕਿਹਾ ਸੀਗਾ ਤੂੰ in your future, in your life, try reading books. He said practice building your mindset and growing strong mentally, and he's like everything else follows. I'm telling you, books ਜਿਹੜੀਆਂ ਨੇ ਤੁਹਾਡੀ ਪਰਸਨੈਲਿਟੀ ਨੂੰ ਇੰਨਾ ਕੁ ਜ਼ਿਆਦਾ ਚੇਂਜ ਕਰਦੀਆਂ ਨੇ, ਕਿਉਂਕਿ ਲਾਸਟ 2 ਸਾਲਾਂ 'ਚ ਮੈਂ ਪੜ੍ਹੀਆਂ. I'm not saying read books to make money, ਕਿਉਂਕਿ ਮਨੀ ਦੇ ਨਾਲ ਤੁਸੀਂ ਪੀਸ ਨਹੀਂ ਖਰੀਦ ਸਕਦੇ. You won't get peace, right? ਪੈਸੇ ਨਾਲ ਕੁਝ ਨਹੀਂ ਮਿਲਦਾ. ਪੀਸ ਜਦੋਂ ਤੁਸੀਂ ਐਜੂਕੇਟ ਕਰਦੇ ਹੋ ਆਪਣੇ ਦਿਮਾਗ ਨੂੰ, ਰਾਈਟ? ਜਦੋਂ ਤੁਸੀਂ ਜਿਹੜੇ ਬੁੱਧੀਜੀਵੀ ਲੋਕਾਂ ਨੇ ਚੀਜ਼ਾਂ ਕੀਤੀਆਂ ਹੋਈਆਂ ਉਹਨਾਂ ਨੂੰ ਸੁਣਦੇ ਹੋ, ਉਹਨਾਂ ਬਾਰੇ ਪੜ੍ਹਦੇ ਹੋ, ਜਾਂ ਫਿਰ ਜਿਹੜੇ ਲੋਕ ਐਕਚੁਅਲ 'ਚ ਚੰਗਾ ਕਰਦੇ ਪਏ ਆ ਉਹਨਾਂ ਨੂੰ ਦੇਖਦੇ ਹੋ, ਤਾਂ ਤੁਹਾਨੂੰ ਪਤਾ ਲੱਗਦਾ ਕਿ ਦੁਨੀਆ ਬਹੁਤ ਵੱਡੀ ਪਈ ਆ. ਆਪਾਂ ਕਈ ਵਾਰੀ ਨਿੱਕੀ ਜਿਹੀ ਕੰਟਰੋਵਰਸੀ ਲੈ ਕੇ ਉਹ ਤੇ ਪੋਸਟਾਂ ਛੱਕੀ ਜਾਵਾਂਗੇ, ਇਹ ਕਰ ਦਾਂਗੇ, ਰਾਈਟ? ਜਿਵੇਂ ਬਾਬਾ ਜੀ ਨੇ ਕਿਹਾ ਸੀ ਧਰਤੀ ਹੋਰ ਪਰੇ ਹੋਰ, ਦੁਨੀਆ ਬਹੁਤ ਵੱਡੀ ਆ ਤੇ ਵਿਸ਼ਾਲ ਆ, ਆਪਾਂ ਕੱਖ ਨਹੀਂ ਹੈਗੇ. ਹੁਣ ਮੈਂ ਕਿਉਂ ਕਹਿੰਦਾ, ਕਿਉਂਕਿ ਮੈਂ ਬੁੱਕਾਂ ਪੜ੍ਹਦਾ, ਰਾਈਟ? ਮੈਂ ਸੁਣਦਾ, ਸੱਚ ਮੈਨੂੰ ਪੜ੍ਹਨ ਦਾ ਨਹੀਂ ਟਾਈਮ ਮਿਲਦਾ, ਰਾਈਟ? ਮੈਂ ਕਥਾ ਸੁਣਦਾ, ਰਾਈਟ? ਮੈਨੂੰ ਬਹੁਤ ਆਨੰਦ ਆਉਂਦਾ ਸੁਣ ਕੇ, ਰਾਈਟ? ਤੇ ਮੈਨੂੰ ਕਦੇ ਵੀ ਏਦਾਂ ਲਾਲਸਾ ਹੀ ਨਹੀਂ ਹੁੰਦੀ ਕਿ ਪੈਸੇ ਬਹੁਤ ਆਉਣ ਜਾਂ ਫਿਰ ਹੋਰ ਚੀਜ਼ਾਂ ਬਹੁਤ ਆਉਣ, ਕਿਉਂਕਿ ਸਕਸੈਸ ਆ ਜਿਹੜੀ ਉਹ ਪੀਸ ਆਫ ਮਾਈਂਡ ਆ, ਸੈਟਿਸਫੈਕਸ਼ਨ, ਰਾਈਟ? ਬੀਇੰਗ ਸੈਟਿਸਫਾਈਡ ਵਿਦ ਸੈਟਿਸਫੈਕਸ਼ਨ ਆ ਜਿਹੜੀ ਤੁਹਾਡੀ, ਉਹ ਸਾਰਿਆਂ ਨਾਲੋਂ ਵੱਡੀ ਚੀਜ਼ ਆ. ਕਈ ਲੋਕ ਉਹ ਸੈਟਿਸਫੈਕਸ਼ਨ ਨੂੰ ਇੱਕ ਕੈਪ ਕਰ ਲੈਂਦੇ ਆ ਕਿ ਜਦੋਂ ਆਪਾਂ ਇਸ ਸਰਟਨ ਚੀਜ਼ ਤੇ ਪਹੁੰਚਾਂਗੇ ਉੱਥੇ ਜਾ ਕੇ ਸੈਟਿਸਫੈਕਸ਼ਨ ਮਿਲੂਗੀ, ਉੱਥੇ ਹੈਪੀਨੈਸ ਮਿਲਦੀ. ਹਾਂ, ਹੈਪੀਨੈਸ ਮੇਰੀ ਆ ਨਹੀਂ ਹੈਗੀ ਜਿੱਥੇ ਮੈਂ ਹੁਣ ਬੈਠਾ, ਉੱਥੇ ਜਾ ਕੇ ਹਾਂ, ਉਹ ਜੇ ਮੈਂ ਹੁਣ ਵੱਡਾ ਜਿਮ ਬਣਾ ਲਿਆ ਜੇ ਮੈਂ, ਤਾਂ ਮੇਰੀ ਉੱਥੇ ਜਾ ਕੇ ਸੈਟਿਸਫੈਕਸ਼ਨ, ਰਾਈਟ? ਸੈਟਿਸਫਾਈਡ ਤੁਸੀਂ ਹੋ ਸਕਦੇ ਹੋ ਐਵਰੀ ਡੇ ਜਿੱਥੇ ਤੁਸੀਂ ਬੈਠੇ. ਮੈਂ ਇੱਥੇ ਬੈਠਾ ਇਸ ਸਮੇਂ
ਰੱਬ ਜਾਣਦਾ ਮੈਂ ਸੈਟਿਸਫਾਈਡ ਹਾਂ ਸ਼ਾਂਤੀ ਚ ਰਾਈਟ ਕਿਉਂਕਿ ਮੈਨੂੰ ਪਤਾ ਮੈਂ ਕੰਟਰੋਵਰਸੀ ਨਹੀਂ ਕਰਦਾ ਹੈਗਾ ਜ਼ਿਆਦਾ ਰਾਈਟ ਕੰਟਰੋਵਰਸੀ ਵਾਲੀ ਚੀਜ਼ ਹੁੰਦੀ ਹੈ ਮੈਂ ਛੱਡ ਦਿੰਦਾ ਰਾਈਟ ਕਦੇ ਕਦੇ ਮਾੜਾ ਮੋਟਾ ਗੁੱਸਾ ਆ ਜੇ ਰਾਈਟ ਬਟ ਮੈਨੂੰ ਪਤਾ ਕਿ ਮੇਰੀ ਔਕਾਤ ਦਾਣੇ ਤੋਂ ਵੀ ਬਹੁਤ ਥੱਲੇ ਆ ਉਹ ਆਪਣੇ ਆਪ ਨੂੰ ਪਤਾ ਦਾ ਓਕੇ ਜੇ ਮੈਂ ਇਹਦੇ ਵਿੱਚ ਇਨਵੈਸਟ ਕੀਤਾ ਮੈਂ ਆਪਣੇ ਆਪ ਨੂੰ ਹੋਰ ਟਰਬਲ ਕਰੂੰਗਾ ਇਹ 'ਚ ਕੋਈ ਬੈਨੀਫਿਟ ਨਹੀਂ ਹੈਗਾ ਆਪਣੇ ਆਪ ਨੂੰ ਐਂਡ ਐਟ ਦ ਐਂਡ ਆਫ ਦ ਡੇ ਹੁਣ ਜੇ ਆਪਾਂ ਹੋਰ ਕਿਸੇ ਵੱਲ ਦੇਖਦੇ ਹਾਂ ਇਹਨੇ ਜਿਮ ਇੱਡੀ ਖੋਲਦੀ ਇਹਨੇ ਇੱਦਾਂ ਕਰ ਲਿਆ good for them but ਮੈਂ ਜਿੱਥੇ ਹੈਗਾ I'm happy with it because I feel ਕਿ ਹਰੇਕ ਬੰਦਾ every person born with a talent right ਆਪਾਂ ਉਹ ਡਿਸਕਵਰ ਨਹੀਂ ਕਰਦੇ ਆਪਾਂ ਮੈਂ ਕੋਟ ਸੀਗਾ ਇੱਕ ਮੇਰੇ ਹਿਸਾਬ ਨਾਲ I don't know ਲੈਸ ਬਰਾਊਨ ਦਾ ਸੀ ਪਤਾ ਨਹੀਂ ਕਿਹਦਾ ਸੀਗਾ ਉਹਦੇ ਵਿੱਚ ਉਹ ਕਹਿੰਦਾ the wealthiest place on the earth is graveyard ਸਿਵਿਆਂ 'ਚ ਕਿਉਂਕਿ ਲੋਕੀ ਉੱਥੇ ਤੁਸੀਂ ਦੇਖੋਗੇ ਟੈਲੈਂਟ ਜਿਹੜੇ ਲੋਕੀ ਨਾਲ ਲੈ ਕੇ ਆਏ ਤੇ ਕਦੇ ਡਿਸਕਵਰ ਨਹੀਂ ਕੀਤੇ ਉਹਨਾਂ ਨੂੰ ਨਾਲ ਹੀ ਲੈ ਗਏ ਵਾਪਸ ਰਾਈਟ ਆਪਾਂ ਭੇਡ ਚਾਲ 'ਚ ਬਹੁਤ ਪੈਂਦੇ ਆ ਰਾਈਟ ਕਿ ਓਕੇ ਆਮ ਨਾਟ ਸੇਇੰਗ ਕੋਈ ਪ੍ਰੋਫੈਸ਼ਨ ਮਾੜਾ ਵਾ ਜਾਂ ਚੰਗਾ ਵਾ ਕਿ ਰੀਅਲ ਸਟੇਟ 'ਚ ਬਹੁਤ ਪੈਸੇ ਆ ਚਲੋ ਜੀ ਮਾਰਗੇਜ 'ਚ ਬਹੁਤ ਪੈਸੇ ਆ ਸਾਰੇ ਜੀ ਮਾਰਗੇਜ ਦੇ ਵਿੱਚ ਇੰਸ਼ੋਰੈਂਸ ਵਾਲੇ ਬਹੁਤ ਕਮਾਉਂਦੇ ਆ ਚਲੋ ਜੀ ਸਾਰੇ ਇੰਸ਼ੋਰੈਂਸ ਦੇ ਵਿੱਚ ਬਟ ਆਈ ਫੀਲ ਕਿ ਹਰੇਕ ਬੰਦੇ ਨੂੰ ਰੱਬ ਇੱਕ ਡਿਫਰੈਂਟ ਤੇ ਯੂਨੀਕ ਟੈਲੈਂਟ ਦੇ ਕੇ ਭੇਜਦਾ ਰਾਈਟ ਇਟਸ ਅਪ ਟੂ ਯੂ if you want to discover it and find it or you just want to quote your happiness to the money to wealth materialistic things ਮੈਂ ਉਹਦੀ ਹੰਬਲ ਦਾ ਪੋਇਟ ਆ ਜਿਹੜਾ ਉਹਨੇ ਬੁੱਕ ਦੇ ਵਿੱਚ ਲਿਖਿਆ ਸੀਗਾ ਉਹਦੀ ਬੁੱਕ ਦੇ ਵਿੱਚ ਕਹਿੰਦਾ ਬੁੱਕ 'ਚ ਸੀ ਪਤਾ ਨਹੀਂ ਪੋਡਕਾਸਟ ਸੀਗਾ ਕਹਿੰਦਾ there is a new religion ਕਹਿੰਦਾ ਬਾਕੀ ਰਿਲੀਜਨ ਤਾਂ ਚੱਲਦੇ ਆ ਆਪਣੇ ਰਾਈਟ ਕਹਿੰਦਾ there is a new religion it's called buy things and be happy you Amazon ਤੋਂ ਕਿੰਨੀਆਂ ਚੀਜ਼ਾਂ ਬਾਏ ਕਰਦੇ ਆ everyday ਕੋਈ ਡੱਬਾ ਆਇਆ you will find something ਕਿ ਹਾਂ ਵਧੀਆ ਹੁਣ ਅਗਲਾ ਕੀ ਬਾਏ ਕਰੀਏ ਹੁਣ ਅਗਲਾ ਕੀ ਬਾਏ ਕਰੀਏ ਰਾਈਟ ਡੋਪਾਮਾਈਨ ਰਿਲੀਜ਼ ਹੋਈ ਡੋਪਾਮਾਈਨ ਰਿਲੀਜ਼ ਹੁੰਦੀ ਹੈ ਜਦੋਂ ਕੋਈ ਨਵੀਂ ਚੀਜ਼ ਆਉਂਦੀ ਹੈ ਰਾਈਟ ਦੈਨ ਬਟ ਜਦੋਂ ਤੁਸੀਂ ਨੈਚੁਰਲੀ ਕੋਈ ਬੁੱਕਾਂ ਪੜ੍ਹਦੇ ਹੋ ਕੋਲਡ ਸ਼ਾਵਰ ਲੈਂਦੇ ਹੋ ਰਾਈਟ ਵਰਕਆਊਟ ਕਰਦੇ ਹੋ ਉਹ ਜਿਹੜੀ ਡੋਪਾਮਾਈਨ ਰਿਲੀਜ਼ ਹੁੰਦੀ ਹੈ ਨਾ ਉਹਦੇ ਵਿੱਚ ਤੁਹਾਨੂੰ ਬੋਡੀ ਘਮਾਉਣੀ ਪੈਂਦੀ ਹੈ ਜ਼ਿਆਦਾ ਜ਼ੋਰ ਲਾਉਣਾ ਪੈਂਦਾ ਵਾ ਐਫਰਟ ਲਾਉਣਾ ਪੈਂਦਾ ਐਫਰਟ ਲਾ ਕੇ ਆਪਣੇ majority of ਬੰਦੇ ਰਾਜੀ ਨਹੀਂ ਹੈਗੇ ਉਹਨਾਂ ਨੂੰ ਇਦਾਂ ਹੁੰਦਾ ਖਾਣ ਨੂੰ ਦੇ ਦਿਓ ਕੁਛ ਅਸੀਂ ਸੈੱਟ ਹੋ ਜਾਈਏ no it's true it's simple ਕਿਹੜੀ ਗੋਲ ਮੈਨੂੰ ਕੰਮ ਤੇ ਇੱਕ ਅੰਕਲ ਹੈਗੇ ਮੇਰੇ ਨਾਲ ਉਹ ਕਹਿੰਦੇ ਪੱਟ ਬਣਾਉਣੇ ਆ ਪੱਟ ਮੈਂ ਕਹਿੰਦਾ ਪੱਟ ਬਣਾਉਣੇ ਆ ਮੈਂ ਦੱਸ ਕੀ ਖਾਈਏ ਤਾਂ ਪੱਟ ਬਣ ਜਾਣ ਮੈਂ ਕਿਹਾ ਜੀ ਮੈਨੂੰ ਨਹੀਂ ਲੱਭਿਆ ਹਜੇ ਤੱਕ ਹਾਲੇ ਕੀ ਖਾਈਏ ਤੇ ਪੱਟ ਬਣ ਜਾਣ ਬਈ ਏਦਾਂ ਹੀ ਕਈ ਮਿਲ ਭਾਜੀ ਢਿੱਡ ਨਹੀਂ ਘਟਦਾ ਕਿਹੜਾ ਸਪਲੀਮੈਂਟ ਲਈਏ ਢਿੱਡ ਹਾਂ ਕਿਹੜੀ ਗੋਲੀ ਖਾਈਏ ਹਾਂ ਤੇ ਲੋਕੀ ਸੋਸ਼ਲ ਮੀਡੀਆ ਤੇ ਆ ਚੀਜ਼ ਵੇਚਦੇ ਆ ਈਜ਼ੀ ਮੈਂ ਹੁਣ ਸ਼ਿਲਾਜੀਤ ਪ੍ਰਮੋਟ ਕਰਦਾ ਮੈਂ ਕਹਾਂ ਸ਼ਿਲਾਜੀਤ ਲੋ ਤੁਹਾਡੇ ਪੱਟ ਬਣ ਜਾਣਗੇ ਯੂ ਕੈਨ ਜੋ ਮਰਜ਼ੀ ਕਰ ਸ਼ਿਲਾਜੀਤ ਲੋ ਦੇਖੋ ਹੁਣ ਮੈਂ ਜਦੋਂ ਕਟਿੰਗ ਕਰਨੀ ਸ਼ੁਰੂ ਕਰਨੀ ਹੈ ਜਦੋਂ ਮੇਰੇ ਮਾੜੇ ਮੋਟੇ ਜਿਹੇ ਐਬਸ ਨਿਕਲ ਦੇਖੋ ਸ਼ਿਲਾਜੀਤ ਲਈ ਮੇਰੇ ਐਬਸ ਨਿਕਲੇ ਹੈ ਲੋਕੀ ਮੰਨਦੇ ਆ ਦੇ ਗੋਇੰ ਟੂ ਸੀ ਇਟ ਰਾਈਟ ਉਹਦੇ ਵਿੱਚ ਪੈ ਜਾਂਦੇ ਆ ਈਜ਼ੀ ਟ੍ਰੈਪ ਕੋਈ ਵੀ ਚੀਜ਼ ਤੁਸੀਂ ਮੈਂ ਹੁਣ 36 ਚੀਜ਼ਾਂ ਹੋਰ ਕਰਕੇ ਮੈਂ ਆਪਣੀ ਸ਼ੇਪ 'ਚ ਆਇਆ ਹਾਂ ਕੋਈ ਮੈਂ ਇੱਕ ਚੀਜ਼ ਕਾਫੀ ਚੱਕ ਕੇ ਕਹਾਂ ਜੀ ਟਿਮ ਹਾਰਟਨ ਦੀ ਕਾਫੀ ਪੀਓ ਤੇ ਐਬਸ ਕੱਢੋ ਚੱਕੋ ਲੋਕਾਂ ਨੇ ਕਹਿਣਾ ਟਿਮ ਹਾਰਟਨ ਦੀ ਕਿਹੜਾ ਆਰਡਰ ਕਿਹੜਾ ਆਦਾ ਡਾਰਕ ਰੋਸਟ ਪੀਂਦਾ ਕਿਹੜੀ ਪੀਂਦਾ ਰਾਈਟ ਸੋ ਲਾਈਕ ਮੇਨ ਤਾਂ ਜਿਹੜੀ ਉਹਨੂੰ ਤੁਸੀਂ ਕਦੇ ਵੀ ਕਿਸੇ ਪਿਲ ਦੇ ਨਾਲ ਜਾਂ ਗੋਲੀ ਜਾਂ ਪਾਊਡਰ ਦੇ ਨਾਲ ਰਿਪਲੇਸ ਨਹੀਂ ਕਰ ਸਕਦੇ ਉਹੀ ਜਿਹੜਾ ਅੰਦਰੋਂ ਮਾਈਂਡ ਸੈਟ ਬਣਦਾ ਮਿਹਨਤ ਦੇ ਨਾਲ ਫਿਜ਼ੀਕੈਲਿਟੀ ਬੰਦਾ ਸਟਰੋਂਗ ਹੁੰਦਾ ਰੀਡਿੰਗ ਬੁੱਕਸ ਕੋਲਡ ਸ਼ਾਵਰ ਤੁਸੀਂ ਕਹਿੰਦੇ ਸੀ ਕਰਕੇ ਜਿਮ 'ਚ ਜ਼ੋਰ ਲਾਉਣਾ ਉਹ ਤੁਸੀਂ ਇੱਕ ਗੋਲੀ ਤੋਂ ਨਹੀਂ ਮਿਲ ਸਕਦਾ ਗੋਲੀ ਨਾਲ ਤੁਸੀਂ ਚੀਜ਼ਾਂ ਇਨਹੈਂਸ ਕਰ ਸਕਦੇ ਆ ਪਰ ਉਹਦੇ ਨਾਲ ਤੁਹਾਨੂੰ ਬੈਨੀਫਿਟ ਉਨੀ ਤੱਕ ਨਹੀਂ ਮਿਲਦਾ ਜੇ ਤੁਸੀਂ ਐਫਰਟ ਨਹੀਂ ਪਾਉਂਦੇ ਐਨੀ ਟਾਈਮ ਜਦੋਂ ਵੀ ਤੁਸੀਂ ਕਿਸੇ ਅਨਕੰਫਰਟੇਬਲ ਚੀਜ਼ ਤੋਂ ਨਿਕਲਦੇ ਹੋ ਉੱਥੇ ਗਰੋ ਰਾਈਟ ਗਰੋਥ ਉੱਥੇ ਹੀ ਆ ਜਿਵੇਂ ਕਹਿੰਦੇ ਆ ਨਾ ਬੀਜ ਨੂੰ ਵੀ ਫਟਣਾ ਪੈਂਦਾ ਫਿਰ ਉਹ 'ਚ ਬੂਟਾ ਨਿਕਲਦਾ ਵੈਰੀ ਕੁਛ ਬਣਨਾ ਰਾਈਟ ਜਿੰਨਾ ਚਿਰ ਤੁਸੀਂ ਫੇਲ ਨਹੀਂ ਹੁੰਦੇ ਕਿਸੇ ਚੀਜ਼ 'ਚ ਤੁਸੀਂ ਗਰੋ ਨਹੀਂ ਕਰ ਸਕਦੇ ਬੰਦਾ ਉਹੀ ਫੇਲ ਹੁੰਦਾ ਜਿਹਨੇ ਟਰਾਈ ਕੀਤੀ ਹੋਵੇ ਜਿਹੜੇ ਬੰਦੇ ਨੇ ਕਦੇ ਫੇਲੀਅਰ ਨਹੀਂ ਨਾ ਫੇਸ ਕੀਤਾ ਉਹਨੇ ਕਦੇ ਕੁਛ ਟਰਾਈ ਨਹੀਂ ਕੀਤੀ they don't know right they're comfortable with being mediocre so ਹਰੇਕ ਬੰਦੇ ਦਾ ਕਹਿ ਲਓ ਆਪਣਾ ਟੈਲੈਂਟ ਹੁੰਦਾ ਵਾ ਪਰ ਉਹ ਟੈਲੈਂਟ ਡਿਸਕਵਰ ਕਰਨ ਦੇ ਲਈ ਤੁਹਾਨੂੰ ਬ੍ਰੇਨ ਟ੍ਰੇਨ ਕਰਨਾ ਪੈਂਦਾ ਪਹਿਲਾਂ and you have to train ਵੀ ਤੁਹਾਨੂੰ ਉਹ ਤੁਸੀਂ ਕਹਿੰਦੇ ਤਾਂ ਕਿਸੇ ਚੀਜ਼ ਨੂੰ ਗਰੋ ਉਹਨੂੰ ਪਹਿਲਾਂ ਫਟਣਾ ਪੈਂਦਾ ਸੀਟ ਲਾ ਲਓ that ਉਹ ਹਰੇਕ ਇੰਡੀਵਿਜੂਅਲ ਨੂੰ ਵੀ ਇਦਾਂ ਹੀ ਹੋਣਾ ਚਾਹੀਦਾ that you have to be put into a situation ਜਿਹਦੇ ਵਿੱਚ ਤੁਹਾਨੂੰ ਉਹ ਜੋ ਵੀ ਤੁਸੀਂ ਸਿੱਖਿਆ ਸਕਿੱਲਸ ਲਰਨ ਕੀਤੇ whatever you did to overcome it ਉਹ ਤੁਸੀਂ ਕਿੱਦਾਂ ਉਹਨੂੰ ਐਡਵਾਂਸ ਕਰਕੇ ਫਿਊਚਰ 'ਚ ਗਰੋ ਕਰ ਸਕਦੇ ਹੋ
Yeah, right? that's true. So you start listening to books. I try. मैं कई बार आप पढ़ के भी देख लेना. Try whenever I have time. और कई दिन लंबे दिन का काम है लंबा चल हो जाता. Go home, do a bit more work. और खा लेना. But if I can even read 5 pages a day, that's better than nothing. How about that 70 hard challenge? 70 hard challenge? I think 75 hard challenge. Yeah. ਉਹਦੇ ਵਿੱਚ ਹੁੰਦਾ ਕਿ book ਤੁਸੀਂ ਪੜ੍ਹਨੀ ਆ, cold shower ਲੈਣਾ, you're doing 2 workouts, one out, right? Because I listened to that guy who invented that challenge. I forget his name now, right? I know, but I've been there. A lot of people do it. Yeah, because he has another big challenge. I think that's like 70 hard life or something. Okay. ਉਹਦੇ ਵਿੱਚ you are taking 5-minute cold shower every day. Oh yeah. And they are like, it's like the step up from 70 it's hard. Advancement, right? Yeah, advancement. And people, they actually see big changes. Yeah. ਹੁਣ ਉਹਨੂੰ ਭਾਵੇਂ ਤੁਸੀਂ ਸੋਸ਼ਲ ਮੀਡੀਆ ਕਹਿ ਲਓ ਕਿ ਸੋਸ਼ਲ ਮੀਡੀਆ ਤੇ ਤੁਹਾਨੂੰ ਪਬਲਿਸਿਟੀ ਉਹਨਾਂ ਜ਼ਿਆਦਾ ਮਿਲੀ ਹੈ ਉਹਦੇ ਕਰਕੇ ਤੁਸੀਂ you kind of more motivated. ਹੁਣ ਸੋਸ਼ਲ ਮੀਡੀਆ ਵੀ ਡੋਪਾਮਾਈਨ ਰਿਲੀਜ਼ ਕਰਦਾ ਬਹੁਤ ਜ਼ਿਆਦਾ instantly. ਹੁਣ TikTok ਦੇਖ ਲਓ, you just keep scrolling, you feel good. Yeah, you feel good. And ਜਦੋਂ ਹੁਣ ਮੇਰੇ ਅੱਗੇ ਦੇ ਲਾਈਕ ਚਾਹ ਆਏ ਹੁਣ ਮੈਨੂੰ ਵੀ ਵਧੀਆ ਲੱਗਦਾ ਕਿ ਮੇਰੇ ਲਾਈਕ ਆਏ ਹੋਏ ਆ. I have so many views, ਲੋਕੀ ਮੈਨੂੰ ਦੇਖਦੇ ਪਏ ਆ, ਮੈਂ ਕੁਝ ਚੰਗਾ ਕਰਦਾ ਪਿਆ ਵਾਂ. ਸੋ ਪਰ ਚੰਗੀਆਂ ਚੀਜ਼ਾਂ ਪ੍ਰਮੋਟ ਹੋਣੀਆਂ ਚਾਹੀਦੀਆਂ ਸੋਸ਼ਲ ਮੀਡੀਆ ਤੇ, ਰਾਈਟ? ਹੁਣ ਜਿਵੇਂ ਆਪਾਂ ਪੋਡਕਾਸਟ ਕਰਦੇ ਪਏ ਆ, ਕੋਈ ਕੰਟਰੋਵਰਸੀ ਨਹੀਂ ਹੈਗੀ, ਇਹਦੇ ਇੰਨੇ ਵਿਊ ਨਹੀਂ ਹੋਣੇ. that's okay, right? ਕਿਉਂਕਿ ਮੈਨੂੰ ਪਤਾ ਕਿ ਮੈਂ ਜਦੋਂ ਰਾਤੀ ਸੌਣਾ ਮੈਂ ਕੁਝ ਚੰਗਾ ਕੀਤਾ. value ਵਾਲੀ ਚੀਜ਼ ਕੱਢੀ ਹੈ ਜਿਹੜਾ ਕੋਈ ਇੱਕ ਵੀ ਸੁਣ ਲੇ. he's gonna learn something. If I want to make it controversial, I can compare you with the therapist ਜਿੰਨਾ ਕੋ ਮੈਂ ਪਹਿਲਾਂ ਹੀ ਆਂਦਾ ਹੁੰਦਾ ਸੀਗਾ. I can compare them like ਇਦਾਂ ਕਰਦਾ. And there are things I can talk about ਕਿ ਭਾਈ ਉਹਨਾਂ ਨੇ ਇਦਾਂ ਕੀਤਾ ਸੀਗਾ ਪਰ you did it differently. ਤੂੰ ਮੈਨੂੰ ਇਦਾਂ ਠੀਕ ਕਰਤਾ, ਉਹ ਫਲਾਣੇ ਬੰਦੇ ਨੇ ਕੀਤਾ ਨਹੀਂ ਆ. but what's the point of that? ਹਰੇਕ ਜੇ ਮੈਂ ਸੋਚਦਾ ਜਦੋਂ ਤੁਸੀਂ ਜ਼ਿੰਦਗੀ 'ਚ ਕਿਸੇ ਮਾੜੇ ਟਾਈਮ 'ਚੋਂ ਨਿਕਲਦੇ ਹੋ ਤੁਸੀਂ ਚੰਗੇ ਟਾਈਮ ਨੂੰ ਉਹਨਾਂ ਐਪਰੀਸ਼ੀਏਟ ਕਰਦੇ ਹੋ. You value little things, right? ਜਦੋਂ ਤੁਸੀਂ ਹਮੇਸ਼ਾ ਹੀ ਚੰਗੇ ਟਾਈਮ 'ਚੋਂ ਨਿਕਲ ਜਾਓ, ਜਿਹੜੇ ਜਵਾਕਾਂ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਈਜ਼ੀ ਲਾਈਫ ਮਿਲੇ, ਵਿਗੜਦੇ ਉਹ ਹੁੰਦੇ ਆ. No, it's true. ਜਿਹੜੇ ਮਾੜੇ ਹਾਲਾਤਾਂ ਚੋਂ ਨਿਕਲੇ ਹੋਣ ਉਹਨਾਂ ਨੂੰ ਹਰੇਕ ਚੀਜ਼ ਦੀ ਵੈਲਿਊ ਹੁੰਦੀ ਆ, ਰਾਈਟ? ਸੋ ਮੈਂ ਮੋਸਟਲੀ ਕਹਿੰਦਾ ਹੁਣ ਨਾ ਇੱਕ ਥੱਪੜ ਯਾਦ ਰਹਿੰਦਾ, ਸ਼ਾਬਾਸ਼ੀ ਨਹੀਂ ਕਦੇ ਯਾਦ ਰਹਿੰਦੀ ਹੁੰਦੀ. ਹੁਣ ਸਾਡੇ ਟੀਚਰਾਂ ਨੇ ਛੋਟੇ ਹੁੰਦਿਆਂ ਨੂੰ ਜਿੰਨੇ ਥੱਪੜ ਮਾਰੇ ਮੈਨੂੰ ਕੱਲੇ ਟੀਚਰ ਦਾ ਨਾਂ ਪਤਾ ਚੇਤਾ ਹੈ, ਰਾਈਟ? ਤੇ ਹਜੇ ਵੀ ਜਦੋਂ ਅਸੀਂ ਜਾਵਾਂਗੇ ਅਸੀਂ ਪੈਰੀ ਹੱਥ ਲਾਉਂਦੇ ਹਾਂ ਉਹਨਾਂ ਦੇ. The respect is right. It's not ਕਿ I hate them because ਮੈਨੂੰ ਪਤਾ ਉਹ ਥੱਪੜ ਨੇ ਮੇਰੀ ਜ਼ਿੰਦਗੀ 'ਚ ਕੀ ਇਫੈਕਟ ਕੀਤਾ. ਥੱਪੜ ਦਾ ਵੈਲਿਊ ਕੀ ਸੀ. yeah. So anytime ਜਦੋਂ ਤੁਸੀਂ ਵੀ ਜਿਹੜੇ ਹਾਰਡ ਟਾਈਮ 'ਚੋਂ ਨਿਕਲਦੇ ਹੋ it makes you a better person. And right? I view like that. I went through my cancer at a young age. And all the things ਜਿਹੜੀ ਮੈਂ within ਆਪਣੇ ਆਪ ਬਾਰੇ learn ਕੀਤਾ, I learned about society, all the experiences and things I learned during that time, that almost like 8 to 9 month span, all ਲੈ ਕੇ is why I've been able to become who I am today. ਉਹ experience ਨੇ kind of mold ਕੀਤਾ ਮੈਨੂੰ into the mindset I have now. ਹੁਣ ਜਿੱਦਾਂ ਹੁਣ gym ਦੇ ਵਿੱਚ personal training ਕਰਦਾ client ਨੂੰ listen ਕਰਦੇ ਆ their problems, guiding them with certain things, training their mindset along with their body. It's a big thing. And because my experience kita I understand kada what somebody feels on emotional level, spiritual, physical, all these different aspects. And ਉਹਦੇ ਨਾਲ ਫਿਰ ਮੈਂ better help ਕਰ ਸਕਦਾ. And ਤੁਸੀਂ ਵੀ ਐਸੀ ਤੁਹਾਡਾ ਮੋਢਾ ਹੋਇਆ ਸੀ. Because I know what it feels like when you're not happy with where you are and you feel stuck. I know how you feel, so I'm going to do whatever I can to make you feel better. Same thing ਜਦੋਂ ਮੇਰੇ ਕੋਲ ਵੀ client ਆਉਂਦੇ ਆ, right? And they are going through stuff. ਕਿਉਂਕਿ ਜਦੋਂ ਤੁਸੀਂ ਕਹਿੰਦੇ ਹੋ ਕਿ ਡਾਈਟ ਘਟਾਓ, oh I feel lightheaded. The things change. ਹਾਂ ਮੈਨੂੰ ਥੋੜਾ ਜਿਹਾ ਕੁਝ ਖਾਣ ਨੂੰ ਹੋਰ ਦੇ ਦੇ, ਮੈਂ ਥੋੜਾ ਜਿਹਾ ਆਹ ਖਾ ਲਾਂ, ਮੈਂ ਥੋੜਾ ਜਿਹਾ I can relate. I've been through it. Right? You do on an everyday basis. Like ਜਦੋਂ ਕਾਰਡੀਓ ਵਧਾਉਣ ਨੂੰ ਕਹਿੰਦਾ ਮੇਰੀ ਲੱਤਾਂ ਬਹੁਤ ਦੁਖਦੀਆਂ ਨੇ, I was like, do you do stretching? No. Okay. ਮੇਰੇ ਕ੍ਰੈਂਪ ਬਹੁਤ ਪੈਂਦੇ ਆ, ਪਾਣੀ 4 ਲੀਟਰ ਪੀਂਦੇ ਹੋ? ਨਹੀਂ, ਰਾਈਟ? ਸੋ ਲਾਈਕ ਜਦੋਂ ਤੁਸੀਂ ਆਪ ਪੇਨ ਚੋਂ ਨਿਕਲੇ ਹੋਵੇਂ, ਪ੍ਰੋਸੈਸ ਚੋਂ ਨਿਕਲੇ ਹੋਣ ਨਾ, ਇੱਕ ਹੁੰਦਾ ਕਿ ਤੁਸੀਂ ਬੁੱਕਾਂ ਪੜ੍ਹ ਕੇ ਕੁਝ ਕੀਤਾ, ਇੱਕ ਹੁੰਦਾ ਕਿ ਤੁਸੀਂ ਹੱਡੀ ਚੀਜ਼ਾਂ ਹਟਾਈਆਂ ਹੋਈਆਂ, ਐਕਸਪੀਰੀਅੰਸ, ਰਾਈਟ? ਐਕਸਪੀਰੀਅੰਸ ਐਕਚੁਅਲੀ ਲਿਵ ਕੀਤਾ ਉਹਦੇ ਵਿੱਚ, ਹਾਂ, ਫਿਰ ਤੁਸੀਂ ਰਿਲੇਟ ਜ਼ਿਆਦਾ ਕਰਦੇ ਹੋ. ਐਂਡ ਐਕਸ਼ਨ ਸਪੀਕਸ ਲਾਊਡਰ ਦੈਨ ਵਰਡਸ, ਰਾਈਟ? ਤੇ ਲੋਕੀ ਜੋ ਦੇਖਦੇ ਆ, when I saw you, ਜਦੋਂ ਮੈਂ ਪਹਿਲੀ ਵਾਰੀ ਆਇਆ ਸੀਗਾ, you examine me ਕਿ assessment ਸਾਰਾ ਕੁਝ ਕੀਤਾ, right? And then even though it's not ਕਿ ਹਾਂ ਪਹਿਲੀ ਵਾਰੀ ਕਰ ਲਿਆ, assessment ਦੀ ਫੀਸ ਸੀਗੀ, all even when I come see you, every time you assess ਕਿ ਇੱਦਾਂ ਨਹੀਂ ਇੱਦਾਂ ਨਹੀਂ ਆਹ ਤੁਹਾਡੀ ਮੋਬਿਲਿਟੀ ਇੰਨੀ ਨਹੀਂ ਹੈਗੀ ਆ, ਇੰਨੀ ਨਹੀਂ ਹੈਗੀ, ਨਾ ਕੁਐਸਚਨ ਵੀ ਉਸ ਸਾਹਮਣੇ ਹੁਣ ਜੇ ਇੱਕ ਦਿਨ ਤੁਹਾਡਾ ਮੋਢਾ ਮੂਵ ਪ੍ਰੋਪਰਲੀ ਕਰਦਾ, ਅਗਲੀ ਦਿਨ ਇਸ ਨਾਲ ਮੂਵਿੰਗ ਪ੍ਰੋਪਰਲੀ, ਮੈਂ ਤੁਹਾਨੂੰ ਪੁੱਛਣਾ ਤੁਸੀਂ ਕੀ ਡਿਫਰੈਂਟ ਕੀਤਾ, then ਸਾਨੂੰ restriction ਦੱਸਦੀ ਆ. So anytime ਕਹਿ ਲਓ ਜਿਹੜਾ ਵੀ ਬੰਦਾ ਕਿਸੇ ਚੀਜ਼ ਚੋਂ ਨਿਕਲਿਆ ਹੋਵੇ ਨਾ, ਉਹ ਤੁਹਾਨੂੰ ਵਧੀਆ ਸਲਾਹ ਦਊਗਾ rather than ਜਿਹੜੇ ਬੰਦੇ ਨੇ ਇਕੱਲੀਆਂ ਬੁੱਕਾਂ ਪੜ੍ਹ ਕੇ, ਡਿਗਰੀ ਕਹਿ ਲਓ, ਪੇਪਰ ਦਾ, it's just paper, right?
ਪਰ ਜੇ ਤੁਹਾਨੂੰ ਐਕਚੁਅਲ 'ਚ ਨਹੀਂ ਪਤਾ ਕਿ ਚੀਜ਼ ਕਰਨੀ ਕਿੱਦਾਂ ਤੇ ਤੁਸੀਂ ਉਹਨੂੰ ਇੰਪਰੂਵ ਕਿੱਦਾਂ ਕਰ ਸਕਦੇ ਹੋ ਰਾਈਟ ਉਹਦੀ ਵੈਲਿਊ ਐਜੂਕੇਸ਼ਨ ਦੀ ਉਦੋਂ ਪਤਾ ਲੱਗਦੀ ਜੇ ਤੁਸੀਂ ਜੋ ਬੁੱਕ ਤੇ ਪੜ੍ਹਿਆ ਉਹਨੂੰ ਅਪਲਾਈ ਕਰ ਸਕਦੇ ਉਹਦੀ ਐਪਲੀਕੇਸ਼ਨ ਤਾਂ ਉਹਦੇ ਨਾਲ ਰਿਜ਼ਲਟ ਪ੍ਰੋਵਾਈਡ ਕਰ ਸਕਦੇ so you're cancer free now you don't have to do any treatment so ਜਦੋਂ ਤੁਸੀਂ ਹੁਣ ਫਿਟਨੈਸ ਦੇ ਵਿੱਚ ਆਉਣ ਲੱਗੇ ਰਾਈਟ ਫੈਮਿਲੀ ਨੇ ਨਹੀਂ ਕਿਹਾ ਕਿ ਕੋਈ ਬਹਿ ਕੇ ਕਰਨ ਵਾਲਾ ਕੰਮ ਕਰਦੇ you've been through cancer right it can come back because I feel like ਜੜ ਉੱਥੇ ਹੁੰਦੀ ਆ I feel like ਜੜ ਉੱਥੇ ਹੁੰਦੀ ਆ ਕਦੇ ਵੀ ਵਾਪਸ ਆ ਸਕਦੀ ਆ technically I've been told that ਹੁਣ ਇਦਾਂ ਹੁੰਦਾ ਹੁਣ 5 ਸਾਲ ਦਾ usually ਦਿੰਦੇ ਹੁੰਦੇ every year after first initially every 6 months ਕਰ ਦਿੰਦੇ test blood work to make sure nothing comes back because the risk of getting cancer again is a lot higher and ਉਹ test ਕਰਦੇ ਰਹੇ everything but ਡਾਕਟਰ ਹੁਣ ਜਦੋਂ ਮੈਂ ਰੇਡੀਏਸ਼ਨ ਵੀ ਕਰਦਾ ਸੀ ਡਾਕਟਰ ਤੇ ਮੈਨੂੰ ਕਹਿੰਦੇ ਸੀਗੇ ਤੂੰ ਟੇਕ ਇਟ ਈਜ਼ੀ ਕਰ ਮੈਨੂੰ ਆਈ ਫੈਲਟ ਫਰੀ ਅਗੇਨ ਆਈ ਫੈਲਟ ਲਾਈਕ ਆਈ ਕੈਨ ਲਿਵ ਮਾਈ ਲਾਈਫ ਮੈਂ ਆਪਣੇ ਆਪ ਨੂੰ ਫੇਰ ਗਰੋ ਕਰ ਸਕਦਾ ਗੈਟ ਮਾਈ ਲਾਈਫ ਔਨ ਟਰੈਕ ਸੋ ਐਜ਼ ਆਈ ਵਾਸ ਗੋਇੰਗ ਥਰੂ ਐਵਰੀਥਿੰਗ ਆਈ ਸਟਾਰਟਡ ਗੋਇੰਗ ਟੂ ਜਿਮ ਇਵਨ ਹਾਰਡਰ ਸਟਾਰਟਡ ਈਟਿੰਗ ਮੋਰ ਅਗੇਨ ਐਂਡ ਵਿਦਿਨ ਅ ਮੰਥ ਆਈ put on 20 pounds not a muscle just I put on 20 pounds again that I lost ਇੱਕ ਬੁੱਕ ਮੈਂ ਰੀਡ ਕਰਦਾ ਪਿਆ ਸੀਗਾ ਮੈਂ ਸਾਰੀ ਨਹੀਂ ਪੜ੍ਹੀ ਹੈਗੀ ਉਹਦੇ ਵਿੱਚ ਉਹ ਕਹਿੰਦੇ ਸੀ ਕਿ ਸਕੈਲਟਨ ਮਸਲ ਆ ਜਿੰਨਾ ਤੁਹਾਡਾ ਸਕੈਲਟਨ ਮਸਲ ਸਟਰੋਂਗ ਹੋਊਗਾ ਤੁਹਾਡੇ ਸਿਸਟਮ ਲਈ ਤੁਹਾਡੀ ਲੌਂਗਜੈਵਿਟੀ ਦੇ ਲਈ ਤੁਹਾਡੀ ਲਾਈਫ ਦੇ ਲਈ ਉਹ ਵਧੀਆ ਹੁੰਦਾ ਉਹ ਕੱਲਾ ਲੇਡੀਜ਼ ਲਈ ਨਹੀਂ ਹੋ ਸਕਦਾ ਤੇ ਉਹ ਕੱਲਾ ਮੈਨਸ ਲਈ ਨਹੀਂ ਦੋਹਾਂ ਦੇ ਸਟਰੋਂਗ ਹੋਣੇ ਚਾਹੀਦੇ ਆ everyone needs to be strong ਸਾਰਿਆਂ ਦੀ ਫਾਊਂਡੇਸ਼ਨ ਜਿਹੜੀ ਆ that needs to be strong ਹੁਣ ਇੱਥੇ ਕਈ ਜਾਣੇ ਕਹਿੰਦੇ ਲੇਡੀਜ਼ ਨੂੰ ਵਰਕਆਊਟ ਨਹੀਂ ਕਰਨਾ ਚਾਹੀਦਾ ਜਾਂ ਕੁਛ ਇਦਾਂ ਦਾ ਸਿਸਟਮ ਰਾਈਟ I was thinking about it one time then I was like why my mom is so fit right then I just start going back in time she used to do more than 100 or 200 squats every day there you go but it was an actual squat ਹੁਣ ਉਹਨਾਂ ਨੇ ਥੱਲੇ ਬਹਿ ਕੇ ਪਹਿਲਾਂ ਸਵੇਰੇ ਥਾਪੀ ਦੇ ਨਾਲ ਉਹ ਧੋਣੇ ਕੱਪੜੇ and as she's doing the ਕੱਪੜੇ she's getting up sitting down then ਬਾਅਦ ਚੋਂ ਉਹ ਬਾਲਟੀ ਗਿੱਲੇ ਕੱਪੜਿਆਂ ਵਾਲੀ ਭਰ ਕੇ ਉਹਨਾਂ ਨੇ ਤੀਜੀ ਮੰਜ਼ਿਲ ਦੇ ਉੱਤੇ ਜਾ ਕੇ ਸੁੱਕਣੇ ਪਾਉਣੇ ਰਾਈਟ ਤੇ ਵਿੱਚ ਜੇ ਮੇਰੇ ਵੀ 2-3 ਲਾ ਦੇਣੀਆਂ ਕਿਉਂਕਿ ਮੈਂ ਪੈਸੇ ਮੰਗੇ ਜਾਣੇ ਮੰਮੀ 5 ਰੁਪਏ ਦੇ 10 ਰੁਪਏ ਦੇ ਤੇ ਉਹ ਜਿਹੜੀ ਗਿੱਲੀ ਜੁੱਤੀ ਹੁੰਦੀ ਸੀਗੀ ਜਿਹੜੀ ਵਾਸ਼ਰੂਮ 'ਚ ਜਾਣੀ ਜਾਂ ਉਹੀ ਗਿੱਲੀ ਜੁੱਤੀ ਪਲਾਸਟਿਕ ਵਾਲੀ ਮੇਰੇ ਮੂੰਹ ਤੇ ਪੈਂਦੀ ਹੁੰਦੀ ਸੀਗੀ ਸੋ she used to do a lot of work sit down get up ਆਹ ਸਮਾਨ ਚੱਕ ਕੇ ਉੱਤੇ ਲੈ ਕੇ ਗਏ ਆਹ ਸਮਾਨ ਚੱਕ ਕੇ ਥੱਲੇ ਲੈ ਗਏ so she was using her muscle everything her whole physically she was active ਹਾਂ ਹੁਣ ਜਿੰਨੀਆਂ ਆਪਣੀਆਂ ਫੈਸਿਲਿਟੀਆਂ ਵੱਧ ਗਈਆਂ ਨੇ ਹੁਣ ਵਾਸ਼ਿੰਗ ਮਸ਼ੀਨਾਂ ਆ ਗਈਆਂ ਉਹ ਯੂ ਨੋ ਜਿੰਨਾ ਕਹਿ ਲਓ ਕੰਫਰਟ ਆਪਣਾ ਵਧੀ ਜਾਂਦਾ ਵਾ ਓਨਾ ਹੀ ਆਪਣਾ ਕਹਿ ਲਓ ਸਕੈਲਟਨ ਮਸਲਾ ਜਿਹੜਾ ਉਹ ਵੀਕ ਹੋਈ ਜਾਂਦਾ ਰਾਈਟ ਆਪਣੀ ਬੋਨ ਡੈਂਸਿਟੀ ਘਟਣੀ ਆ ਜੇ ਆਪਾਂ ਬਾਡੀ ਨੂੰ ਸਟਿਮੂਲੇਟ ਨਹੀਂ ਕਰਦੇ ਵਿਦ ਫਿਜ਼ੀਕਲ ਐਕਟੀਵਿਟੀ ਔਰ ਮੂਵਮੈਂਟ ਦੇ ਨਾਲ ਆਪਣੀ ਬਾਡੀ ਸ਼ਟ ਡਾਊਨ ਹੋ ਜਾਂਦੀ ਲਾਈਕ ਮਾਈ ਵਾਈਫ she lifts and she lifts pretty good according to me right which is a valid thing and skeleton muscle ਉਹਦਾ strong ਆ so we can talk on the same level she understands ਹਾਂ ਮੈਂ ਹੁਣ ਜੇ ਕੰਪੇਅਰ ਕਰਾਂ ਅਰਾਊਂਡ ਦੂਜੇ ਜਿਨ੍ਹਾਂ ਨੂੰ ਮੈਂ ਜਾਣਦਾ ਹਾਂਜੀ there's a difference ਕਿਉਂਕਿ ਜੋ ਤੁਹਾਡਾ skeleton muscle strong ਨਾ ਹੋਵੇ you feel weak all the time you feel tired lazy tired ਜੀ ਨਹੀਂ ਕਰਦਾ you just want to order something for Uber Eats just TikTok ਉਹ ਜਿਹੜੇ ਲੋਕਾਂ ਦੇ skeleton muscle weak ਹੁੰਦੇ ਆ ਨਾ I feel like ਉਹੀ ਜ਼ਿਆਦਾ ਕੰਟਰੋਵਰਸੀਆਂ ਚ ਹੁੰਦੇ ਆ ਕਿਉਂਕਿ ਆਹ ਕਰਨ ਜ਼ਿਆਦਾ skeleton muscle ਨਹੀਂ ਚਾਹੀਦਾ ਆਹ ਕਰਨ ਦੇ ਲਈ skeleton muscle ਥੋੜਾ ਜ਼ਿਆਦਾ ਚਾਹੀਦਾ ਰਾਈਟ ਹਾਂ ਸੋ skeleton muscle ਜੋ ਤੁਹਾਡਾ strong ਹੋਣ ਲੱਗਦਾ ਵਾ ਉਹਨੇ ਤੁਹਾਨੂੰ ਵੀ ਹੈਲਪ ਕੀਤਾ ਤੁਹਾਡੀ ਰਿਕਵਰੀ ਦੇ ਲਈ a lot right big time ਹੁਣ ਡਾਕਟਰ ਇੱਥੇ ਨਾਰਮਲੀ ਕਹਿ ਵੀ ਦਿੰਦੇ ਆ ਕਿ ਜੇ ਤੁਸੀਂ ਕੈਨੇਡਾ 'ਚ ਰਹਿਣਾ ਤੁਸੀਂ ਵਰਕ ਕਰਨਾ ਬਸ ਤੁਹਾਨੂੰ ਜਿਮ ਜਾਣਾ ਹੀ ਜਾਣਾ ਪੈਣਾ ਰਾਈਟ ਹੁਣ ਇੱਕ ਦਿਨ ਐਕਚੁਅਲ ਸਟੈਟ ਉਦੋਂ ਅੰਡਰਗ੍ਰੈਡ ਸੀਗਾ ਹੁਣ ਮੇਬੀ ਥੋੜਾ ਚੇਂਜ ਹੋ ਗਿਆ ਬਟ ਆਈ ਥਿੰਕ 84% ਜਿਹੜੀ ਕੈਨੇਡੀਅਨ ਪੋਪੂਲੇਸ਼ਨ ਆ ਆਪਣਾ ਆਲਮੋਸਟ 180 ਮਿੰਟ 150 ਮਿੰਟ 180 ਮਿੰਟ 2.5 hours ਐਕਸਰਸਾਈਜ਼ ਦੇ ਉਹ ਵੀ ਨਹੀਂ ਮਿਨੀਮਮ ਕਰਦੀ ਵੀਕ ਦੇ ਵਿੱਚ I can 84% I have clients, I know people, right? ਜਿਨ੍ਹਾਂ ਦਾ ਜ਼ਿਆਦਾ ਫੋਕਸ ਆ money ਜਿੰਨੀ ਵੱਧ ਤੋਂ ਵੱਧ ਡੀਲ like I have clients they will skip their workouts and cardios right like ਅਸੀਂ ਕੰਮ ਕਰਦੇ ਪਏ ਸੀਗੇ we are busy and they glorify it so much I was like but ਤੁਸੀਂ ਜਿਹੜੀ ਮਨੀ ਬਣਾਦੇ ਹੋ ਜਦੋਂ ਇੱਕ ਵਾਰ ਤੁਹਾਡੀ ਸਿਹਤ ਚਲੀ ਗਈ what do you do ਉਹ ਮਨੀ ਤਾਂ ਤੁਸੀਂ ਕੀ ਕਰੋਗੇ ਉਹਦਾ ਕੀ ਫਾਇਦਾ right ਕਿਉਂਕਿ money is paper ਅੱਜ ਮੇਰੇ ਅਕਾਊਂਟ 'ਚ ਕੱਲ ਤੇਰੇ ਅਕਾਊਂਟ 'ਚ ਆ ਜਾਂ ਪਾਸੋਂ ਕਿਸੇ ਹੋਰ ਕਿਉਂਕਿ they are printing money every day they're not printing time
Time ਨਹੀਂ, and your health is not going to be regenerated. right? So ਜਦੋਂ ਤੁਸੀਂ ਇੱਕ certain age ਦੇ ਵਿੱਚ ਹੁੰਨੇ ਹੋ ਤੁਹਾਡੀ body function differently ਕਰਦੀ ਆ. It starts changing. ਜਦੋਂ ਤੁਸੀਂ 20 to 30 ਹੁੰਨੇ ਹੋ ਜਾਂ 15 to like 25 30 ਤੱਕ ਹੁੰਨੇ ਹੋ ਤੁਹਾਡੀ recovery rate fast ਹੁੰਦਾ. ਕੋਈ injury ਵੀ ਹੋਈ ਹੋਵੇ ਉਹ ਛੇਤੀ recover ਹੁੰਦੀ ਆ. ਜੇ ਤੁਸੀਂ dieting ਵੀ ਕਰਨੀ ਸ਼ੁਰੂ ਕਰਦੇ ਹੋ ਤੁਹਾਡੀ body ਛੇਤੀ ਹੁੰਦੀ ਆ. ਹੁਣ ਕਈ ਜਵਾਕਾਂ ਨੂੰ ਜਦੋਂ ਮੈਂ ਭੰਗੜਾ ਸਿਖਾਉਂਦਾ ਹੁੰਦਾ ਸੀਗਾ they were small, but ਹੁਣ 10-12 ਸਾਲ ਬਾਅਦ ਜਦੋਂ ਮਿਲਦਾ they look older than me, right? Because things have changed. Because ਉਹਨਾਂ ਨੂੰ ਲੱਗਦਾ ਹੁੰਦਾ ਕਿਉਂਕਿ ਜਦੋਂ young age ਆ ਤੁਹਾਡੀ ਜਿਹੜੀ body ਜਿਹੜੀ ਆ ਉਹਨਾਂ ਨੂੰ ਲੱਗਦਾ ਹੁੰਦਾ ਕਿ body ਹਮੇਸ਼ਾ ਹੀ ਇਦਾਂ ਰਹਿਣੀ ਆ. It changes. ਹਾਂ workout ਕਰਨ ਦੀ ਲੋੜ ਨਹੀਂ ਹੈਗੀ ਜਾਂ ਕੁਝ ਹੋਰ. It change and it change fast. Very quick. Body ਨੇ ਹੁਣ ਤੱਕ ਦੇਖ ਲਓ. There's even ਹੁਣ ਆਪਾਂ ਜੇ I think what it is ਹੁਣ ਜੇ ਆਪਾਂ ਬੰਦਾ sick ਹੋ ਜਾਂਦਾ even ਜੇ ਇੱਕ week ਵੀ ਹੁੰਦਾ gym ਨਹੀਂ ਗਏ ਖਾਦਾ ਨਹੀਂ ਚੱਜਣਾ how much weaker you are when you go back to the gym, how much weight you lose. And then but actual statistically in like even science based like there's studies that ਜੇ ਆਪਾਂ 2 week ਲਾ ਲਓ ਆਪਣੇ muscle glycogen starts going down. 10 week even cardio gains start going down. So when ਤੁਸੀਂ active ਆ ਤਾਂ 2 month ਤੁਸੀਂ take off ਕਰ ਲੈਂਦੇ ਆ you're going to have a big deterioration in your gains. ਤਾਂ ਹੁਣ ਇਹ ਆਪਣੇ ਕਿ realize ਨਹੀਂ ਕਰਦੇ. So that consistency kind of working hard even ਜੇ ਆਪਾਂ ਥੋੜਾ ਜਿਹਾ ਵੀ everyday stimulate ਕਰਦੇ ਰਹਿੰਦੇ ਆਪਣੀ body ਨੂੰ ਇੱਕ ਤਾਂ ਆਪਣਾ baseline ਵੱਧਦਾ ਰਹਿੰਦਾ and we're able to grow. We don't deteriorate, which is big. ਤੁਹਾਡੇ ਕੋਲ ਕਲਾਇੰਟ ਆਉਂਦੇ ਹੋਣੇ ਆ ਜਿਨ੍ਹਾਂ ਨੂੰ ਮੋਸਟਲੀ ਜੁਆਇੰਟ ਪੇਨਸ ਹੁੰਦੀਆਂ ਨੇ a lot, right? I'm one of them. You're one of them. ਤੇ I have my reason ਕਿਉਂ ਹੁੰਦੀਆਂ ਨੇ, right? But I want to have your take on it ਕਿ ਤੁਹਾਨੂੰ ਕਿਉਂ ਲੱਗਦੀਆਂ ਨੇ ਉਹ ਕਿਉਂ ਹੁੰਦੀਆਂ ਨੇ. No, absolutely. ਹੁਣ majority of the time back pain, ਗੋਡੇ ਦੁਖਦੇ ਆ, ਮੋਢਾ ਦੁਖਦਾ, neck tight are very common. Those are the most common. You were telling me ਕਿ there's a certain way and you fixed my posture too ਕਿ ਆਪਾਂ mostly ਜਦੋਂ ਖੜੇ ਹੁੰਨੇ ਆ ਸਿੱਧਾ right ਤਾਂ ਆਪਣਾ ਕਹਿ ਲਓ posture ਆ ਉਹ ਆਪਾਂ lower back ਤੇ pressure ਜ਼ਿਆਦਾ ਪੈਂਦੇ ਆ ਆਪਾਂ abdominal ਨੂੰ ਤਾਂ engage ਕਰਦੇ ਨਹੀਂ ਹੈਗੇ. Can you show me like so basically ਹੁਣ ਤਾਂ ਮੈਂ ਮਾੜਾ ਜਿਹਾ ਖੜਦਾ so if I'm here like ਜੇ pelvic tilt ਆਪਣਾ ਇਦਾਂ ਹੋ ਜਾਂਦਾ so ਇੱਥੇ ਆਪਣੇ back ਵਾਲੇ muscle ਉਹ ਸਾਰੇ tight ਹੋ ਜਾਂਦੇ ਆ front ਵਾਲੇ ਖੋਲ ਜਾਂਦੇ ਆ and ਫਿਰ ਆਪਾਂ ਤੋੜਦੇ ਫਿਰਦੇ ਆ over time ਉਹ ਸਾਰਾ tight ਹੋ ਜਾਂਦਾ. ਖੜਨਾ ਕਿੱਦਾਂ ਚਾਹੀਦਾ? ਖੜਨਾ what you want to do is ਇਹਨੂੰ ਥੋੜਾ ਜਿਹਾ in ਕਰਕੇ abdominal ਨੂੰ basically you want to engage your abdominal section and your lower the core ਜਿਹੜੀ ਆਪਣੀ ਆਲੇ ਦੁਆਲੇ core ਆ oftentimes ਸਾਰੇ ਜਣੇ core ਸੋਚਦੇ abs ਆ abs crunches ਕਰ ਲਏ sit ups ਕਰ ਲਏ ਉਹਨਾਂ ਨਹੀਂ abs ਹੁੰਦੇ you actually need to work on the deeper muscles ਤਾਂ ਉਹਦੇ ਲਈ ਹੁਣ a lot of people don't know how to ਤਾਂ ਫਿਰ ਜਦੋਂ ਕੋਈ treatment ਲਈ ਆਉਂਦਾ mostly normally you would do planks and basic ones right but there's a right way of doing plank too, right the plank ਵੀ ਆਪਣਾ ਕਰਨਾ plank ਵੀ proper ਕਰਨਾ ਚਾਹੀਦਾ so oftentimes ਸਾਰੇ ਜਣੇ ਵੀਡੀਓ ਦੇਖ ਲੈਂਦੇ ਆ ਕਹਿੰਦੇ ਇਹਨੇ ਕਿਹਾ ਇਦਾਂ ਕਰਕੇ ਸਾਰਾ ਕੁਝ ਹੀ ਜਿਵੇਂ ਅਸੀਂ ਗੱਲ ਕਰਦੇ ਸੀ ਸੋਸ਼ਲ ਮੀਡੀਆ ਤੇ ਦੱਸਦਾ ਵੀਡੀਓ 'ਚ ਵੀ ਇਦਾਂ ਬਹੁਤ ਚੱਕਰ ਪੈਂਦਾ. There's a right way of doing planks. There's a right way of doing every exercise, right? But ਜਦੋਂ ਤੁਸੀਂ ਕਿਸੇ ਵੀ ਇੱਕ ਵੀਡੀਓ ਦੇਖਦੇ ਆ ਤਾਂ ਸਾਰੇ same ਕਹੀ ਜਾਂਦੇ ਆ. ਹੁਣ ਜੇ ਮੈਂ ਵਿਊ ਜ਼ਿਆਦਾ ਲੈਣੇ ਆ ਮੈਂ ਕੋਈ ਪੁੱਠੀ ਗੱਲ ਉਹ ਚ ਪਾ ਦੂੰਗਾ ਕੰਟਰੋਵਰਸੀ right ਕਿ ਹਾਂ ਇਹ ਠੀਕ ਆ ਬਟ ਇਹ ਇਦਾਂ ਜ਼ਿਆਦਾ ਇਫੈਕਟਿਵ ਆ ਮਸਾਲਾ ਲਾ ਕੇ ਲੋਕੀ ਉਹਦੇ ਵੱਲ ਪੈ ਜਾਂਦੇ ਫਿਰ ਉੱਥੇ ਲੋਕੀ ਕਨਫਿਊਜ਼ ਹੋ ਜਾਂਦੇ ਆ ਕਿ ਆ ਠੀਕ ਕਿਵੇਂ ਹੋ ਸਕਦੀ ਇਹਦੇ ਵਿਊ 30,000 ਆ ਇਹਦਾ 2 ਮਿਲੀਅਨ ਵਿਊ ਆ ਇਹਨੇ ਕੁਝ ਵਧੀਆ ਦੱਸਿਆ ਹੋਣਾ 2 ਮਿਲੀਅਨ ਵਿਊ ਸੋ ਵੀ ਸਟਾਰਟ ਗੋਇੰਗ ਇਨਟੂ ਵਿਊਜ਼ ਟੂ ਗਿਵ them ਕਿ ਹਾਂ ਇਹ ਬੰਦਾ ਰਾਈਟ ਆ ਕਿਉਂਕਿ ਇਹਦੇ ਵਿਊ ਜ਼ਿਆਦਾ ਵਾ ਇਹ ਬੰਦਾ ਗਲਤ ਆ ਕ੍ਰੈਡੀਬਿਲਿਟੀ ਨਹੀਂ ਹੈਗੀ ਬਟ ਨੈਗੇਟਿਵਿਟੀ ਹਮੇਸ਼ਾ ਉੱਤੇ ਹੁੰਦੀ ਆ ਪੋਜ਼ਿਟਿਵਿਟੀ ਹਮੇਸ਼ਾ ਥੱਲੇ ਹੁੰਦੀ ਆ ਰਾਈਟ ਯੂ ਹੈਵ ਟੂ ਡੂ ਯੋਰ ਓਨ ਸਟੱਡੀਜ਼ ਕਿ ਕਿੱਦਾਂ ਤੁਸੀਂ ਮਸਲ ਨੂੰ ਇੰਗੇਜ ਕਰ ਸਕਦੇ ਹੋ ਬਿਕਾਜ਼ ਬਟ ਆਈ ਥਿੰਕ ਜਿਹੜੀ ਜੁਆਇੰਟ ਪੇਨਸ ਹੁੰਦੀਆਂ ਨੇ ਉਹ ਹੁੰਦੀਆਂ ਨੇ ਜਦੋਂ ਤੁਸੀਂ ਮਸਲ ਨੂੰ ਆਪਣੇ ਨੂੰ ਯੂਜ਼ ਨਹੀਂ ਕਰਦੇ ਰਾਈਟ ਲਾਈਕ ਜਦੋਂ ਤੁਸੀਂ ਝਟਕਾ ਮਾਰੀ ਜਾਣਾ ਅਲਾਟ ਆਫ ਨਜਾਇਜ਼ ਹੀ ਯਾਨੀ ਕਿ ਹਾਈ ਸਕੂਲ ਚ ਜਵਾਕ ਜਿਹੜੇ ਹੁੰਦੇ ਆ ਜਾਂ ਕਈ ਕਿ ਮੈਂ ਯਾਨੀ ਕਿ ਦੱਸਣਾ ਕਿ ਉਹ ਵਾਟਸ ਯੋਰ ਬੈਂਚ ਉਹ ਮੇਰੀ ਇੰਨੀ ਆ ਉਹ ਮੈਂ ਇੰਨੀ ਲਾਤੀ ਰਾਈਟ ਤੇਰੀ ਸਕੁਆਡ ਕਿੰਨੀ ਆ ਮੇਰੀ ਮੈਂ ਇੰਨੀ ਲਾਤੀ ਰਾਈਟ ਕੰਪੈਰੀਜ਼ਨ ਰਾਈਟ ਟੂ ਮਚ ਆਫ ਦੈਟ ਨੈਗੇਟਿਵਿਟੀ So ਉਹ ਚੀਜ਼ ਜਿਹੜੀ ਆ ਉਹ ਮਸਲ ਇੰਜਰੀਜ਼ ਬਹੁਤ ਕਰਦੀਆਂ ਨੇ ਰਾਈਟ ਐਂਡ ਆਈ ਫੀਲ ਲਾਈਕ ਜੋ ਤੁਸੀਂ ਰਿਪੀਟ ਇੱਕ ਚੀਜ਼ ਸਟ੍ਰੇਨ ਹੋ ਜਾਂਦੇ ਹਾਂ ਜਿਵੇਂ ਮੇਰੇ ਹੁੰਦੀ ਆ ਫੋਰ ਆਰਮ ਤੇ ਹੋ ਜਾਂਦੀ ਆ ਰਾਈਟ ਸੋ what would you suggest ਕਿ ਕਿਹੜੀ ਇੱਕ ਚੀਜ਼ ਆ ਜਾਂ couple of things we can do in day to day life for people who are watching it ਕਿ ਉਹਦੇ ਨਾਲ ਆਪਾਂ ਮਸਲ ਟਾਈਟਨੈਸ ਨੂੰ ਅਵੋਇਡ ਕਰ ਸਕਦੇ ਹਾਂ before it gets
worst. Okay. Yeah. Off the top, simple you got ਸਭ ਤੋਂ ਪਹਿਲਾਂ like ਜੇ ਆਪਾਂ move ਨਹੀਂ ਕਰਦੇ ਦਿਨ ਚ start moving. Body ਦਾ blood flow move ਹੋਵੇ, pump ਹੋਵੇ. That's going to help heal things. What do you mean by moving? Go for a walk. Go for a walk. 20 minutes. ਪਰ ਲੋਕੀ ਕਹਿੰਦੇ ਸੀ ਕੰਮ ਤੇ walk ਬੜੀ ਕਰਦੇ ਆ. But that's a problem. ਹੁਣ ਜਿਹੜਾ ਇਦਾਂ ਹੁੰਦੀ ਆ ਜਿਹੜਾ ਉਹ ਆਪਣਾ stimulus ਆ technically ਉਹ ਜਦੋਂ ਤੁਸੀਂ ਕੰਮ ਸ਼ੁਰੂ ਕੀਤਾ ਸੀਗਾ 15-20 ਸਾਲ ਪਹਿਲਾਂ ਉਹ ਤਾਂ ਸੀਗੀ walk ਉਹ ਜੋ ਉਹਨੇ walk ਨੇ ਕਰਨਾ ਸੀ body ਤੇ effect ਉਹ ਹੋ ਗਿਆ ਉਹ ਹੁਣ ਜੇ ਤੁਸੀਂ 15,000 20,000 steps ਕੰਮ ਤੇ ਕਰਦੇ ਆ ਉਹਨੇ ਕੁਛ ਨਹੀਂ ਕਰਨਾ ਪਰ ਉਹਦੇ ਤੋਂ ਇਲਾਵਾ ਜਿਹੜੇ ਐਕਸਟਰਾ ਤੁਸੀਂ 5,000 ਕਰ ਲਓ steps 10,000 ਕਰ ਲਓ even 2,000 ਹੁਣ ਜੇ 10-15 ਮਿੰਟ ਤੁਸੀਂ ਐਕਸਟਰਾ ਲਾ ਲਏ that's going to have a positive effect. How? Because ਹੁਣ ਉਹੀ ਜਿਹੜਾ ਆਪਣਾ stimulus ਆ ਉਹਨੇ ਆਪਣੀ ਬਾਡੀ ਨੇ ਅਡੈਪਟ ਕਰਨਾ ਪੈਣਾ ਉਹਨੂੰ ਹੁਣ ਜੇ ਆਪਾਂ ਰੋਜ਼ ਦੇ ਲਾ ਲਓ ਆਪਾਂ ਜਿਮ 'ਚ ਜੇ ਆਪਾਂ 10 ਪਾਉਂਡ ਦੇ ਬਾਈਸੈਪ ਕਰਲ ਲਾਈ ਜਾਈਏ 20 years ਡਾਲਰ ਨੇ ਤਾਂ ਵੱਡਾ ਨਹੀਂ ਹੋਣਾ ਰਾਈਟ ਪਰ ਜੇ ਉਹੀ ਹੁਣ ਆਪਾਂ 10 ਨੂੰ 15 ਕਰਤਾ ਮੋਰ ਸਟ੍ਰੇਨ ਉਹ ਮੈਟਾਬੋਲਿਕਲੀ ਜਿਹੜੀ ਚੇਂਜਸ ਹੋਣੀਆਂ ਬਿਕੋਜ਼ ਉਹ ਤੁਸੀਂ weight increase ਕੀਤਾ lactic acid produce ਹੋਣਾ ਉਹਦੇ ਨਾਲ ਤਾਂ ਐਕਚੁਅਲੀ ਅਡੈਪਟੇਸ਼ਨਸ ਹੁੰਦੇ ਆ এনवायरमेंट ਵੀ ਚੇਂਜ ਹੋਊਗਾ ਕਿਉਂਕਿ ਜੇ ਤੁਸੀਂ ਕੰਮ ਤੇ ਹੋ ਤਾਂ ਉੱਥੇ ਡਿਪੈਂਡਿੰਗ ਔਨ ਕਿੱਥੇ ਤੁਸੀਂ ਕੰਮ ਕਰਦੇ ਹੋ ਸੇਮ ਚੀਜ਼ ਆ ਤੁਹਾਡੀ ਬਾਡੀ ਯੂਜ਼ਡ ਟੂ ਹੋ ਜਾਂਦੀ ਆ ਵੈਨ ਯੂ ਗੋ ਲਿਟਲ ਬਿਟ ਮੋਰ ਆਊਟਸਾਈਡ ਆਫ ਵਰਕ ਇੱਕ ਤਾਂ ਤੁਹਾਡਾ ਮਾਈਂਡ ਕਲੈਰਿਟੀ ਵੱਧਦੀ ਆ ਐਂਡ ਯੂਰ ਮਾਈਂਡ ਨੋਜ਼ because I personally feel that a mind muscle connection ਹੁੰਦਾ the walk you do outside of work your brain knows ਕਿ ਹਾਂ ਇਹ ਮੈਂ ਆਪਣੀ ਹੈਲਥ ਲਈ ਕਰ ਰਿਹਾ exactly ਤਾਂ ਉਹੀ ਜੇ ਮੈਂ ਪਹਿਲਾਂ ਪੁਆਇੰਟ ਕਹਿੰਦਾ ਸੀ 84% ਪਾਪੂਲੇਸ਼ਨ ਜਿਹੜੀ ਐਕਸਰਸਾਈਜ਼ ਨਹੀਂ ਕਰਦੀ ਉਹ ਜਿਹੜੇ 150 ਮਿੰਟ ਆ ਉਹ ਕੰਮ ਦੇ ਵਾਲੀ ਐਕਸਰਸਾਈਜ਼ ਨਹੀਂ ਆ ਉਹ that's just ਕੰਮ ਤਾਂ ਹੈਗਾ 8 ਘੰਟੇ ਦਾ 10 ਘੰਟੇ ਦਾ 12 ਦਾ ਉਹ ਕੰਮ ਆ ਜੇ ਤੁਸੀਂ ਐਕਚੁਅਲੀ ਟਾਈਮਸ ਕੱਢ ਕੇ ਐਕਸਰਸਾਈਜ਼ ਕਰਦੇ ਹੋ ਫੋਕਸ ਕਰਦੇ ਆ body ਨੂੰ ਦੱਸਦੇ okay now I'm going to exercise ਮੈਂ focus ਕਰਨਾ ਤੁਸੀਂ ਕਹਿੰਦੇ mental clarity ਉਹ walk ਦੇ ਵਿੱਚ ਤੁਹਾਡੀ clarity ਬਣਦੀ ਆ benefit stress ਘਟਦਾ you're moving your body heart feels better sugar ਨਹੀਂ ਹੁੰਦੀ all these little things ਉਹ ਆਪਣੇ risk ਘਟ ਜਾਂਦੇ ਆ and we actually become better but I was saying like ਜੇ ਕਿਸੇ tennis elbow ਹੋ ਰਹੀ ਆ lower back pain ਹੋ ਰਹੀ ਆ ਉਹ ਵੀ walk ਨਾਲ ਠੀਕ ਹੋ ਜੂ ਸੋ ਉਹ ਨਹੀਂ ਉਹ ਆਪਾਂ ਹੁਣ ਜੇ ਕਿਸੇ ਟੈਨਿਸ ਐਲਬੋ ਹੋਈ ਜੇ ਮਸਲ ਵੀਕਨੈਸ ਦੇ ਨਾਲ ਲੋਡ ਜ਼ਿਆਦਾ ਪੈਂਦਾ you can try strengthening exercises stretch ਕਰ ਸਕਦੇ ਹਾਂ ਪਰ stretch ਤੋਂ ਬਿਨਾਂ strengthening exercise try ਕਰ ਲਓ ultimately ਕਈ ਵਾਰੀ ਆਪਾਂ ਨੂੰ ਪਤਾ ਨਹੀਂ ਹੁੰਦਾ ਕਿਹੜੀ ਹੁੰਦੀ ਹੈ strength so it's hard so best thing is also ਤੁਸੀਂ ਹੁਣ ਕੋਚ ਆ I'm a coach but also RMT ਜੇ ਆਪਣੇ ਤੁਹਾਡੇ ਕੋਲ ਟ੍ਰੇਨਰ ਹੈਗਾ ਟ੍ਰੇਨਰ ਨੂੰ ਪੁੱਛ ਲਓ ਜੇ ਟ੍ਰੇਨਰ ਨੂੰ ਨਹੀਂ ਪਤਾ then find a therapist just throw a couple of exercises ਹੁਣ ਜਿੱਦਾਂ tennis elbow doing wrist curls wrist extensions ਡੰਬਲ ਦੇ ਨਾਲ ਜਾਂ ਆਪਾਂ ਜੇ ਬਾਲਟੀ ਭਰ ਕੇ ਤੋੜੀਆਂ ਨੂੰ ਚੋੜੀ ਜਾਓ ਉਹਦੇ ਨਾਲ ਐਕਸਰਸਾਈਜ਼ ਹੋਣੀ ਆ that's going to help strengthen the wrist okay but at the end of the day ਹੁਣ ਜੇ ਤੁਸੀਂ ਕੰਮ ਤੇ ਵੀ ਜ਼ੋਰ ਲਾਈ ਜਾਂਦੇ ਉਹ ਤੇ ਲੋਡ ਪਾਈ ਜਾਂਦੇ no matter what something's going to hurt I think you should not wait ਕਿ ਅੱਗ ਲੱਗੇ ਫਿਰ ਖੂਹ ਪਟਣਾ ਸ਼ੁਰੂ ਕਰੀਏ ਅੱਗ ਤੋਂ ਪਹਿਲਾਂ get help right like you should I'm a big fan of massage gun he's not right use the ਜਿਹੜੀ ਮੋਟੀ ਜੀ ਬਾਲ ਨਾਲ ਆਉਂਦੀ ਹੈ ਮਸਾਜ ਗਨ ਦੇ like try to put it on the meaty areas right on the forearm right anytime you want to use the gun make sure you pick a area ਜਿੱਥੇ meat ਕਾਫੀ ਆ never on the bone ਹੱਡੀਆਂ ਤੇ ਨਹੀਂ so massage gun use ਕਰ ਸਕਦੇ ਹੋ you can use a ball mostly tennis elbow ਜਦੋਂ ਹੁੰਦੀ ਹੈ ਮੈਂ ਕੱਲ ਹੀ ਸ਼ਾਇਦ ਕੰਮ ਤੇ ਨੂੰ ਦੱਸਦਾ ਪਿਆ ਸੀਗਾ ਕਿ one point is a forearm then it goes to bicep then tricep different muscle then depending on ਕਿੱਡੀ severe ਆ shoulder ਤੇ trap ਤੱਕ ਵੀ ਚਲੀ ਜਾਂਦੀ ਹੈ right it can travel pain can travel ਉਹ ਯਾਨੀ ਕਾਫੀ ਅੱਗੇ ਤੱਕ ਚਲੀ ਜਾਂਦੀ ਹੈ so the best one is for me ਜੇ ਠੰਡੇ ਪਾਣੀ 'ਚ ਤੁਸੀਂ ਵੀਕ 'ਚ 2 ਵਾਰੀ ਬਹਿ ਸਕਦੇ ਹੋ ਟੋਟਲ ਦਾ ਕਹਿ ਲਓ 10 ਮਿੰਟ 5 ਮਿੰਟ ਇੱਕ ਵਾਰੀ ਬਹਿ ਗਏ 5 ਮਿੰਟ ਇੱਕ ਵਾਰੀ ਬਹਿ ਗਏ ਟੱਬ ਠੰਡੇ ਪਾਣੀ ਨਾਲ ਭਰ ਕੇ ਕੋਈ ਆਈਸ ਨਹੀਂ ਪਾਉਣੀ ਸ਼ਾਇਦ ਜਿਹੜਾ ਪਾਣੀ ਹੁੰਦਾ ਬਹੁਤ ਠੰਡਾ ਹੁੰਦਾ ਉਹ ਸਾਡੇ ਪਿੰਡਾਂ 'ਚ ਹਜੇ ਇੰਨਾ ਠੰਡਾ ਨਹੀਂ ਹੁੰਦਾ ਪਾਣੀ ਜੇ ਤੁਸੀਂ ਕੋਲਡ ਟੱਬ ਕਰਦੇ ਹੋ 10 ਮਿੰਟ ਤਾਂ ਹੈਲਪਸ ਯੂ ਵਿਦ ਯੋਰ ਮਾਈਂਡ ਮਸਲ ਆਪਾਂ ਨਾ ਬਾਹਲਾ ਹੀ ਗਾਹਾਂ ਨਿਕਲੀ ਜਾਂਦੇ ਆ I wanted to talk about so many things but I think time ਇੰਨਾ ਹੈ ਨਹੀਂਗਾ that's okay we'll do a part 2 we'll do part 2 some other time so ਮੈਨੂੰ ਲਿਟਰਲੀ ਅੱਜ ਸੱਚੀ ਬਹੁਤ ਚੰਗਾ ਲੱਗਿਆ ਗੱਲ ਕਰਕੇ ਤੁਹਾਡੇ ਨਾਲ ਰਾਈਟ ਨੈਚੁਰਲ ਜਿਹਾ ਸੀਗਾ ਸਟਫ ਐਂਡ ਪੋਡਕਾਸਟ ਦਾ ਆਪਣਾ ਰੀਜ਼ਨ ਵੀ ਇਹੀ ਆ ਆਪਾਂ ਡੇਲੀ ਲਾਈਫ ਹੀਰੋ ਕੱਢ ਕੇ ਆਈਏ ਫॉर ਮੀ ਯੂ ਆਰ ਅ ਹੀਰੋ ਕਿਉਂਕਿ ਯੂ ਫਾਟ ਥਰੂ ਥਿੰਗਸ ਜਿਹੜੀਆਂ ਈਜ਼ੀ ਨਹੀਂ ਹੈਗੀਆਂ ਇੱਕ ਚੀਜ਼ ਸੱਚ ਰਹਿ ਗਈ ਮੈਂ ਪੁੱਛਣ ਵਾਲੀ ਪੁੱਛੋ ਜੀ ਸੋ the mindset you have or had when you were 20 how was your childhood honestly my entire childhood I was always playing sports always active
I feel like no, I want to know about your family. Family? Like, cause I feel like ਜਿਹੜਾ mindset ਹੁੰਦਾ ਨਾ ਬੱਚੇ ਦੇ ਵਿੱਚ ਉੱਥੋਂ ਬਣਦਾ, right? ਉਹ family ਚੋਂ ਬਣਦਾ. I would say as a child, I was always motivated to do my best. And for ਜਦੋਂ ਛੋਟਾ ਹੁੰਦਾ let's say ਸਕੂਲ ਦੀਆਂ ਗੱਲਾਂ ਲਾ ਲਓ, ਮੈਨੂੰ ਸਾਰੇ ਟੀਚਰ ਵੀ ਕਹਿੰਦੇ ਸੀ, ਪੇਰੈਂਟਸ ਕਹਿੰਦੇ ਤੇਰਾ ਦਿਮਾਗ ਹੈਗਾ ਪਰ ਤੂੰ ਲਾਉਂਦਾ ਨਹੀਂ, ਜਿੰਨਾ ਕੁ ਕਰ ਸਕਦਾ ਫਿਰ ਬਾਅਦ ਚ ਖੇਡਣ ਵੱਲ ਨੂੰ ਚੱਲਦਾ ਸੀ, which even I knew. I was like, I don't care, ਜਿੰਨਾ ਕੁ ਮੈਂ ਕਰਨਾ ਮੈਂ ਉਹਨਾਂ ਕਰਨਾ, which wasn't good. But then as I grew older, I saw my parents working hard. I saw all these things. I'm like, okay, you know what? ਜੇ ਮੈਂ ਮਿਹਨਤ ਆਪਣੀ actually try I give it my 110%, I can actually become something. So when it became ਕੋਈ activity ਕਰਦਾ ਸੀ, ਕੰਮ ਕਰਦਾ ਸੀ, I started putting that effort. And all around, like when the parents ਹੋ ਗਏ, cousins ਹੋ ਗਏ, ਤਾਏ ਚਾਚੇ, I want to know more about your parents. Parents, yeah. Because I personally feel ਜਿਵੇਂ ਮੇਰੇ ਤੇ ਮੇਰੇ ਦਾਦਾ ਜੀ ਦੀ ਬਹੁਤ ਇਨਫਲੂਐਂਸ ਆ. Okay. Right? ਮੇਰੇ ਤੇ ਮੇਰੇ ਮਾਮਾ ਜੀ ਦੀ ਬਹੁਤ ਇਨਫਲੂਐਂਸ ਆ. Okay. Right? ਕਿਉਂਕਿ ਮੈਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਉਹਨਾਂ ਤੋਂ. ਤੇ ਜਿਹੜੇ ਬੰਦੇ ਤੁਹਾਡੀ ਛੋਟੇ ਹੁੰਦੇ ਆਈ ਫੀਲ ਹਰੇਕ ਬੱਚੇ ਦਾ ਕੋਈ ਨਾ ਕੋਈ ਹੀਰੋ ਜ਼ਰੂਰ ਹੁੰਦਾ. ਮੇਰੇ ਉਹ ਹੀਰੋ ਸੀਗੇ, ਰਾਈਟ? ਤੇ ਮੈਂ ਉਹਨਾਂ ਤੋਂ ਬਹੁਤ ਕੁਝ ਸਿੱਖਿਆ. ਤੇ ਚਲੋ ਬੁੱਕਾਂ ਜਦੋਂ ਪੜ੍ਹਨ ਲੱਗੇ ਉਦੋਂ ਗੱਲਾਂ ਹੋਰ. ਬਟ ਤੁਹਾਡਾ ਕੌਣ ਹੀਰੋ ਸੀਗਾ, ਜਾਂ ਫਿਰ ਕਿਹੜੇ ਬੰਦੇ ਨੇ ਤੁਹਾਨੂੰ ਇਨਫਲੂਐਂਸ ਇੰਨਾ ਕੀਤਾ ਕਿ ਤੁਹਾਡਾ ਮਾਈਂਡਸੈਟ ਇੱਦਾਂ ਦਾ ਬਣਿਆ ਕਿ ਹਾਂ ਗਿਵ ਅਪ ਨਹੀਂ ਕਰਨਾ? I would say that the main person is probably honestly my family. I look at it like my mom and dad, my taya, chacha, like everybody. But mainly, I would say even more so was my mom. That honestly, she's always had this mindset that no matter what happens, it's okay. We'll get through it. And whether it be, like for example, like I'd say like my dad is a transplant patient. One of the kidney change was genetically one of the just damage. And when it came to his transplant, whatever the case is, both of them were like kuch nahi hunda. And unfortunately, mummy the match kar gayi. So mom gave her kidney to dad. And recovery, then I'll be there, how they recovered from that. They're like, it's okay. Everything got better. That explains everything. That one thing you said, that explains everything. ਜਦੋਂ ਤੁਸੀਂ ਦੇਖਦੇ ਹੋ ਕਿ ਮਾਂ ਪਿਓ ਆਪਣੇ ਦੂਜੇ ਦੇ ਲਈ ਕਿੰਨਾ ਕਰਦੇ ਆ, right? Then it makes a big difference. I know they're big, right? Yeah. So I was in grade 6 when they had their surgery, and I was a young kid. I was scared because I'm like, I don't know what's gonna happen, right? And I remember going to see my dad in the hospital when he was in the bed. He was perfectly fine. He got his transplant. And I started crying because I'd never seen my dad in that situation. And he's like, why are you crying? He's like, I'm perfectly fine. Yeah. And then it clicked to me. I'm like, yeah, you are fine. Yeah. Why am I crying? Yeah. And I was always an emotional kid. Yeah. Always just like cry easy. Yeah. Just always felt things more. Yeah. And so that moment when I saw them, I'm like, no, he's right. He's perfectly fine. And then when I came home, I saw my mom. Even she was actually in more pain. And because she got her kidney removed, and she was like, it was fine. Moving around, she's like, well, I'm fine. Whatever, she's in pain. But she's like, that's life. And she just kept moving forward. And even throughout their life, so whether my mom has a headache, migraine, whatever the case is, she gets up, still does what she has to do. She pushes herself. And I see that, and I see them work hard with their careers. And I'm like, if I'm their son, the least I could do is show them, hey, like, I see what you're doing, and be strong and push myself as well. And now where I am today, the way I do that is when I have my clients, patients, is like, okay, wait, you're coming to me for help. Let me do whatever I can to help you feel better and guide you to feeling better and living better. Yeah. Jo ਤੁਸੀਂ ਕਿਹਾ, I feel the same for my mom. Yeah. Because she used to take care of us. ਤਿੰਨ ਭਾਈਆਂ ਸੀ, right? Like she used to ਕਢਾਈ ਸਿਲਾਈ ਦਾ ਕੰਮ ਕਰਦੇ ਸੀਗੇ. Financially ਅਸੀਂ ਇੰਨੇ ਤਗੜੇ ਨਹੀਂ ਸੀਗੇ ਬੱਚੇ, right? And she used to do all the laundry. Not like laundry, like actually ਥਾਪੀਆਂ ਦੇ ਨਾਲ ਕੱਪੜੇ ਧੋਣੇ, right? ਮੁੜ ਕੇ ਤੀਜੀ ਮੰਜ਼ਿਲ ਤੇ ਉੱਤੇ ਪਾ ਕੇ ਆਉਣੇ, right? It's a lot of work. ਬਾਅਦ ਚ ਸਾਡਾ ਫੂਡ ਵੀ ਬਣਾਉਣਾ, ਕੁੜੀਆਂ ਜੋ ਆਉਣਾ ਉਹਨਾਂ ਨੂੰ ਕਢਾਈ ਸਿਲਾਈ ਸਿਖਾਉਣੀ, ਆਪ ਕਢਾਈ ਸਿਲਾਈ ਕਰਕੇ ਲੋਕਾਂ ਦੇ ਸੂਟ ਸਾਟ ਬਣਾਉਣੇ, right? And my dad wasn't there for 7 years, right? And she took care of us. She did. And even now, like I see her mind is so strong. ਕਿ ਕਿੱਦਾਂ ਇਕੱਠੇ ਰੱਖਣਾ ਸਾਰਿਆਂ ਨੂੰ, right? The glue, right? Yeah. Like she's not the one ਕਿ ਖਿੱਚ ਕੇ ਕਿਸੇ ਨੂੰ, no. She was like, ਇਹ ਥੋੜਾ ਤੱਤਾ ਚੱਲਦਾ ਪਿਆ, ਇਹਨੂੰ ਥੋੜਾ ਠੰਡਾ ਰੱਖੋ, right? The balance, right? Balance ਕਿੱਦਾਂ ਬਣਾ ਕੇ ਰੱਖਣਾ. I feel ਕੋ ਸਿੱਧੂ ਦੇ ਗਾਣੇ ਵਾਂਗੂ ਕਿ ਮੈਂ ਤੇਰੇ ਵੱਲ ਗਾਵਾਂ, right? So I feel that a lot. Yeah, no, I agree. Right? I would say the exact same thing. Just as you said, like whatever my mom has taught me, whatever I've seen her do throughout her life, even though like whether it's like I've
like for example, like if I feel like she's done a lot of hardships or whatever the case is, like I can't compare it to ਤੁਸੀਂ ਕਹਿੰਦੇ ਸੀਗੇ, but ਜਿੱਦਾਂ ਵੀ ਉਹਨਾਂ ਦੀ story, like how she's built herself up and where they are now, the sacrifices she did to make sure that we had food, we got to practices on time, school day time na ਪਹੁੰਚ ਗਏ, or are successful in our lives, all the things that she put her time into, I value that a lot, and that's I feel what's made me what I am now. Okay, and then a woman can make you or break you. Yeah. I feel like the first one was in my life, ਜਿਹੜੇ ਉਹ ਸੀਗੀ ਮੇਰੀ mom, ਹੈਗੇ ਆ. Yeah. Then my wife. Yeah. Now my daughter. Yeah. Right? All three different generations. All three, right? Yeah. Because my wife has the same thing ਜਿੱਦਾਂ ਮੇਰੀ mom ਦੇ ਆ. Yeah. Right? ਬਹੁਤ ਸ਼ਾਂਤ ਆ, ਬਹੁਤ I'm the one ਜਿਹੜਾ ਕਿ ਥੋੜਾ ਟਾਈਮ ਮੈਂ ਕਰਦਾ ਹੋਊਗਾ, right? ਥੋੜੀ ਈਗੋ ਆਕੜ ਦੇ ਨਾਲ, but she's and ਇਹ ਜ਼ਰੂਰੀ ਚਾਹੀਦਾ ਵਾ, ਬੈਲੈਂਸ ਹੁੰਦਾ ਇਦਾਂ ਵਾ, ਰਾਈਟ? ਤੇ ਬੱਚੇ ਸਿੱਖਦੇ ਅੱਗੇ ਇਦਾਂ, ਤੁਸੀਂ ਸਿੱਖਿਆ, ਮੈਂ ਸਿੱਖਿਆ, ਸੋ ਹੋਪਫੁਲੀ ਸਾਡੇ ਜਵਾਕ ਵੀ ਅੱਗੇ ਸਿੱਖਣ, pass it forward, right? So ਇੱਥੇ ਸਾਡਾ ਅੱਜ ਦਾ ਟਾਈਮ ਖਤਮ ਹੁੰਦਾ, but if somebody wants to book an appointment with you, you do this is your gym, ਜਿੱਥੇ ਥੋੜਾ ਨਹੀਂ ਇਹਦਾ ਕੀਤਾ ਹੈ, personal training, and you do acupuncture and massage therapy, ਯਾਨੀ ਕਿ ਬੰਦਿਆਂ ਦੀ ਸਾਰੀ ਡੈਂਟਿੰਗ ਪੇਂਟਿੰਗ ਤੁਸੀਂ ਕਰ ਲੈਂਦੇ ਹੋ, take care of everything, basically. So how somebody can reach you if they want to book an appointment? Oh, so best way, Instagram page ਤਾਂ ਆਪਣੇ ਹੈਗਾ, ਉਹਦੇ ਉੱਤੇ ਤੁਸੀਂ either link tree ਦਾ link ਆ, online ਜਾ ਕੇ ਤੁਸੀਂ appointment ਦੇਖ ਸਕਦੇ ਜੇ book ਕਰਨੀ ਆ, ਜੇ ਉੱਥੇ ਤੁਹਾਨੂੰ ਨਾ availability ਦਸੀ, ਤੁਸੀਂ can always message me on Instagram, ਜਾਂ ਮੇਰਾ phone number ਵੀ ਹੈਗਾ, ਤੁਸੀਂ ਮੈਨੂੰ call ਕਰ ਸਕਦੇ, and ਜੇ by chance ਆਪਦਾ phone ਨਹੀਂ ਚੱਕਿਆ, leave a message, I always get back. He will get back to you because he always get back to me. It was great talking to you today, and hopefully ਆਪਾਂ part 2 ਬਣਾਈਏ, ਕੋਈ ਗੱਲਾਂ ਹੋਰ ਕਈ ਸੀਆਂ ਕਰਨ ਵਾਲੀਆਂ ਅੱਜ ਦੇ ਇੱਕ ਸੈਸ਼ਨ 'ਚ ਆਪਣੀ ਨਹੀਂ ਹੋਈਆਂ ਹੈਗੀਆਂ.